ਸਾਧ ਸੰਗਤ ਜੀ, ਆਪਾਂ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੀ ਪਹਿਲੀ ਪ੍ਰਕਾਸ਼ ਸ਼ਤਾਬਦੀ ਮਨਾ ਰਹੇ ਹਾਂ। ਇੱਕ ਵਾਰੀ ਫਿਰ ਉਸ ਪਾਤਸ਼ਾਹ ਨੂੰ ਯਾਦ ਕਰ ਲਈਏ, ਇੱਕ ਵਾਰੀ ਫਿਰ ਆਖੀਏ ਧੰਨ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ। ਇੱਕ ਓਂਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ ਪਾਤਸ਼ਾਹ ਜੀ 12ਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰੰਗਤ ਗੁਰ ਤੇ ਅਮਰਦਾਸ ਰਾਮਦਾਸ ਹੋਇ ਸਹਾਇ। ਸ੍ਰੀ ਗੁਰੂ ਅਰਜਨ ਹਰਿ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਜੀ ਧਿਆਈਐ ਜਿਸ ਇੱਥੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨੂੰ ਨਿਦ ਆਵੈ ਧਾਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਣਾ ਜੀ ਸਹਾਇ। ਸਤਿਗੁਰੂ ਬਾਲਕ ਸਿੰਘ ਜੀ ਸਿਮਰਿਆ ਜਿਨ੍ਹਾਂ ਮਾਰਗ ਦੇ ਬਤਾਏ। ਅਕਾਲ ਪੁਰਖ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਜਿਨ੍ਹਾਂ ਜਮ ਤੋਂ ਲਿਆ ਛਡਾਏ ਜੋਤ ਕਾ ਜਾਮਾ। ਸ੍ਰੀ ਸਤਿਗੁਰੂ ਹਰੀ ਸਿੰਘ ਜੀ ਜਿਨ੍ਹਾਂ ਟੁੱਟੀ ਲਈ ਬੁਲਾਏ ਅਟਲ ਪ੍ਰਤਾਪੀ। ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਜੀ ਜਿਨ੍ਹਾਂ ਸੁਚ ਸੋਧ ਨਾਮ ਬਾਣੀ ਦਾ ਪ੍ਰਵਾਹ ਦਿੱਤਾ ਚਲਾਏ ਮਿਹਰਬਾਨ ਗਰੀਬ ਨਵਾਜ। ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਆਪ ਜੀ ਦੇ ਦਰਸ਼ਨ ਕੀਤਿਆਂ ਜਨਮ ਮਰਨ ਤੋਂ ਕੱਟੇ ਜਾਏ ਹਾਜ਼ਰਾ ਹਜੂਰ। ਸ੍ਰੀ ਸਤਿਗੁਰੂ ਉਦੇ ਸਿੰਘ ਜੀ ਸਭ ਥਾਈ ਹੋਣਾ ਜੀ ਸਹਾਇ। ਗੁਰਾਂ ਜੀ ਕੇ ਚਾਰ ਸਾਹਿਬਜ਼ਾਦੇ ਪੰਜ ਪਿਆਰੇ 40 ਮੁਕਤੇ ਅੱਸੀ ਸ਼ਹੀਦ ਬੇਅੰਤ ਸ਼ਹੀਦਾਂ ਦੀ ਕਮਾਈ ਵੱਲ ਧਿਆਨ ਧਰ ਕੇ ਆਪ ਜੀ ਦਾ ਪਵਿੱਤਰ ਨਾਮ ਚੇਤਾ ਆਏ। ਸਤਿਗੁਰੂ ਜੀ ਪਾਤਸ਼ਾਹ ਆਪ ਜੀ ਦੀ ਸਾਧ ਸੰਗਤ ਅਕਾਲ ਪੁਰਖ ਸਤਿਗੁਰੂ ਰਾਮ ਸਿੰਘ ਜੀ ਆਪ ਦੇ ਦਰਸ਼ਨਾਂ ਦੇ ਨਿਮਿਤ ਨਾਮ ਸਿਮਰਨ ਕਰਨ ਲੱਗੀ ਹੈ। ਸੱਚੇ ਪਾਤਸ਼ਾਹ ਆਪ ਦੇ ਦਰਸ਼ਨ ਮੇ ਦਰਸ਼ਨ ਦੀ ਦਾਤ ਬਖਸ਼ੋ। ਨਾਮ ਸਿਮਰਨ ਕਰਨ ਦਾ ਰਸ ਬਖਸ਼ੋ। ਨਾਮ ਸਿਮਰਨ ਕਰਨ ਦਾ ਬਲ ਬਖਸ਼ੋ। ਅਕਾਲ ਪੁਰਖ ਸਤਿਗੁਰੂ ਰਾਮ ਸਿੰਘ ਜੀ ਦਰਸ਼ਨਾਂ ਦੀ ਦਾਤ ਬਖਸ਼ੋ। ਨਾਮ ਵਿਸਰੋ ਨਾਮ ਸਾਰੋ ਰੱਖ ਲੋ ਬਖਸ਼ ਲੋ ਜੋਧਦਾਰ। ਸ੍ਰੀ ਸਤਿਗੁਰੂ ਰਾਮ ਸਿੰਘ ਜੀ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾਈ ਭਲਾ। ਪੂਜਾ ਕਰਨ ਲਈ ਸਰਬੱਤ ਕੋ ਤਨ ਸੀ ਸਤਿਗੁਰੂ ਪ੍ਰਤਾਪ ਸਿੰਘ ਜਿਨੀ ਉਹਨੂੰ ਧੰਨ ਕਰਿਆ ਇੰਜਾਮ ਨੇੜ ਨਾ ਆਇਆ। ਇਹਦੇ ਉੱਤੇ ਇੱਕ ਸਾਖੀ ਮੈਨੂੰ ਯਾਦ ਆ ਰਹੀ ਹੈ। ਸਾਖੀ ਇਸ ਤਰ੍ਹਾਂ ਦੀ ਨਹੀਂ ਵੀ ਕਿਸੇ ਪੁਰਾਣ ਵਿੱਚ ਲਿਖੀ ਹੈ ਜਾਂ 100 ਸਾਲ ਪਹਿਲਾਂ ਹੁੰਦੀ। ਉਹ ਬੰਦਾ ਅਜੇ ਜਿਉਂਦਾ ਹੈ ਜਿਹਦੇ ਨਾਲ ਇਹ ਵਾਰਤਾ ਹੋਈ। ਸਾਲ ਤੇ ਮੈਨੂੰ ਨਹੀਂ ਯਾਦ ਆਉਣਾ, ਸ਼ਾਇਦ 1958-59 ਇਹਨਾਂ ਸਾਲਾਂ ਦੀ ਗੱਲ ਹੋਵੇਗੀ। ਜਾਗਤ ਸਿੰਘ ਮਲੂਕ ਸਿੰਘ ਦਾ ਲੜਕਾ ਹੈ। ਮਲੂਕ ਸਿੰਘ ਜਾਗਤ ਸਿੰਘ ਦਾ ਲੜਕਾ ਸੰਤ ਨਗਰ ਰਹਿੰਦਾ ਤੇ ਪਾਕਿਸਤਾਨ ਤੋਂ ਆਏ ਨੇ। ਤੇ ਉਹਨੇ ਇੱਕ ਘੰਟਾ ਨਾਮ ਸਿਮਰਨ ਜਿਹੜਾ ਸੀ ਨਾ ਉਹ ਛੱਡ ਦਿੱਤਾ ਕਰਨਾ। ਐਸਾ ਸਮਾਂ ਆਇਆ ਉਹਨੂੰ ਬੁਖਾਰ ਹੋ ਗਿਆ, ਬਹੁਤ ਤੇਜ਼ ਬੁਖਾਰ ਹੋਣ ਕਰਕੇ ਉਹਦੀ ਹਾਲਤ ਬਹੁਤ ਖਰਾਬ ਹੋ ਗਈ। ਬੱਚੇ ਜਿਨ੍ਹਾਂ ਦੇ ਬੀਬੀ ਬੋਲਦੇ ਨੇ ਉਹਨਾਂ ਨੂੰ ਬਾਹਰ ਲੈ ਦਿੱਤਾ। ਬੁਖਾਰ ਦੇ ਵਿੱਚ ਬੇਹੋਸ਼ੀ ਉਸਨੂੰ ਹੋ ਗਈ। ਉਸ ਸਮੇਂ ਦੇ ਵਿੱਚ ਉਸਦੇ ਦੱਸਣ ਅਨੁਸਾਰ ਉਹਨੂੰ ਜਾਮਦੂਤ ਲੈਣ ਵਾਸਤੇ ਆ ਗਏ। ਉਹਦਾ ਸਰੀਰ ਤੇ ਜੀਵਾਤਮਾ ਚਲਾ ਗਿਆ। ਜਿਹੜੇ ਜਾਮਦੂਤ ਆਏ ਉਹਨਾਂ ਨੇ ਉਹਨੂੰ 2 ਡੰਡੇ ਮਾਰੇ। ਉਹਨੇ ਫਿਰ ਸਤਿਗੁਰੂ ਪ੍ਰਤਾਪ ਸਿੰਘ ਦਾ ਨਾਂ ਲਿਆ ਤੇ ਛੱਡ ਕੇ ਚਲੇ ਗਏ। ਜਿਹੜਾ ਤੁਹਾਨੂੰ ਕੀਤੀ ਜਿਹਨੇ ਜਿਹਨੂੰ ਧੰਨ ਕਹਿਆ ਪੰਜਾਂ ਜੇਠ ਨਾ ਆਇਆ ਉਹ ਛੱਡ ਕੇ ਚਲੇ ਗਏ। ਉਹ ਬੰਦਾ ਜਿਉਂਦਾ ਹੈ ਜਿਹਦੀ ਮਰਜ਼ੀ ਜਾ ਕੇ ਪੁੱਛ ਲਿਆ ਜੀ। ਉਹ ਜਿਹੜੇ ਛੱਡ ਕੇ ਚਲੇ ਗਏ ਤੇ ਉਹ ਇੱਕ ਡੂੰਘੇ ਜਿਹੇ ਥਾਂ ਦੇ ਵਿੱਚ ਟੋਏ ਪਿਆ। ਉੱਥੇ ਬੜਾ ਗੰਦਾ ਜਿਹਾ ਪਾਣੀ, ਉਹ ਭੂਤ ਪ੍ਰੇਤ ਜਿਹੜੇ ਦਾ ਉਹਨੂੰ ਆਖਣਗੇ ਵੀ ਤੁਸੀਂ ਪੀ ਪਾਣੀ, ਉਹਦਾ ਮੈਂ ਨਹੀਂ ਪੀਣਾ, ਤੁਸੀਂ ਪੀਤਾ ਜਾਂਦਾ। ਇਸ ਤਰ੍ਹਾਂ ਕਰਦਿਆਂ ਕਰਦਿਆਂ ਸੰਤ ਆਲਾ ਸਿੰਘ ਹੋਰੀ ਤੇ ਆ ਗਏ।
ਤੇ ਉਹ ਜਿਹੜੇ ਸਨ ਨਾ ਪੂਰੇ ਚੜੇਲਾ ਕੋਈ ਕਹਿੰਦਾ ਆਲੂ ਆ ਗਿਆ, ਕੋਈ ਕਹਿੰਦਾ ਆਲਾ ਸਿੰਘ ਆ ਗਿਆ, ਕੋਈ ਕਹਿੰਦਾ ਸੰਤ ਆ ਗਏ ਨੇ। ਇਹ ਆਖਦੇ ਉਹ ਸਾਰੇ ਭੱਜ ਗਏ। ਜਿਹੜੇ ਉਹ ਭੱਜ ਗਏ, ਸੰਤਾਂ ਨੇ ਉਹਨੂੰ ਆਖਿਆ ਵੀ ਤੂੰ ਬਾਹਰ ਨਿਕਲ। ਉਹਦਾ ਬੜਾ ਡੂੰਘਾ ਥਾਂ ਵਿੱਚ ਨਿਕਲਿਆ ਨਹੀਂ ਜਾਂਦਾ। ਸੰਤਾਂ ਨੇ ਆਖਿਆ ਬਾਹਰ ਫੜਾ ਤੇ ਤੁਹਾਡੇ ਵਿੱਚ ਪੈਰ ਰੱਖ ਕੇ ਤਾਂ ਨਿਕਲਿਆ। ਉਹ ਬਾਹਰ ਨਿਕਲਿਆ ਤੇ ਸੰਤ ਨੂੰ ਸੱਚੇ ਪਾਤਸ਼ਾਹ ਕੋਲ ਲੈ ਗਏ। ਉਹਨੂੰ ਦੱਸਿਆ ਕਿ ਸਤਿਗੁਰੂ ਗੁਰਦਾਸ ਜੀ ਦਰਖਤ ਦੇ ਥੱਲੇ ਬੈਠੇ ਨੇ, ਸੰਤ ਕਹਿੰਦਾ ਉਹ ਚੌੜੀ ਕਰਦੇ ਨੇ ਤੇ ਕੋਲੋਂ ਦੀ ਇੱਕ ਸੁੱਕਾ ਖਾਲ ਪਾਣੀ ਹੈ ਨਹੀਂ ਇਹਦੇ ਵਿੱਚ। ਬਾਜਾ ਨੇ ਤੂੰ ਕਿਸੇ ਆ ਗਏ ਇੱਥੇ। ਫਿਰ ਉਹਨੂੰ ਆਖਿਆ ਵੀ ਤੂੰ ਇੱਕ ਘੰਟਾ ਨਾਮ ਸਿੰਘ ਨੂੰ ਛੱਡ ਬੈਠਾ। ਕਹਿੰਦਾ ਮੈਨੂੰ ਤੇ ਬੜੀ ਲੱਗੀ, ਪਾਣੀ ਪਿਓ ਮੈਨੂੰ। ਕਹਿੰਦਾ ਉਸ ਖਾਲ ਵਿੱਚ ਪਾਣੀ ਆ ਗਿਆ। ਸਤਿਗੁਰੂ ਆਖਿਆ ਪਾਣੀ ਪੀ ਲੈ। ਪਾਣੀ ਪੀ ਕੇ ਫਿਰ ਉਹਨੂੰ ਸਾਰਾ ਕੁਝ ਦੱਸਿਆ ਕਿ ਮੈਂ ਐਸੇ ਤਰ੍ਹਾਂ ਇੱਥੇ ਪਹੁੰਚਿਆ। ਸਤਿਗੁਰੂ ਨੇ ਆਖਿਆ ਜਾ ਹੁਣ ਤੈਨੂੰ ਕੋਈ ਨਹੀਂ ਪੁੱਛਾਂਦਾ, ਵਾਪਸ ਚਲਾ ਜਾ। ਜਿਹੜੀ ਕਿ ਮੈਨੂੰ ਯਾਦ ਗੱਲ ਮੈਂ ਉਨੀ ਦੱਸਦਾ, ਹੋ ਸਕਦਾ ਇਹਨੂੰ ਜ਼ਿਆਦਾ ਵੀ ਉਹਨੂੰ ਯਾਦ ਹੋਵੇ ਜਿਹਦੇ ਨਾਲ ਬੀਤੀ ਵਿਚਾਰੇ ਨਾਲ। ਉਹ ਫਿਰ ਵਾਪਸ ਆਇਆ ਤੇ ਉਹਦੇ ਸਰੀਰ ਦੀ ਪ੍ਰਾਣ ਆ ਗਏ ਤੇ ਉਹਦੇ ਘਰ ਦੇ ਉਹਦੇ ਹੱਥ ਪੈਰ ਜਿਹੜੇ ਨੇ ਠੰਡੇ ਨੇ ਤੇ ਉਹਨੂੰ ਆਉਂਦੇ ਨੇ ਤੈਨੂੰ ਉਹਨੂੰ ਮਾਰੀ ਚੱਲਿਆ ਨਾ ਤੈਨੂੰ ਚੱਲ ਉੱਥੇ। ਉਹਦਾ ਮੈਂ ਜਦੋਂ ਜਾ ਕੇ ਮੱਥਾ ਟੇਕਿਆ ਨਾ ਸੱਚੇ ਪਾਤਸ਼ਾਹ ਨੂੰ, ਉੱਥੇ ਮੇਰਾ ਤਾਪ ਉੱਥੇ ਜਿਸ ਵੇਲੇ ਵਾਪਸ ਆਇਆ ਤੇ ਮੈਨੂੰ ਉਹਨੇ ਤੈਨੂੰ ਲੈ ਚਲੀਏ ਸਰਸੇ ਤੂੰ ਮਰ ਲਿਆ। ਤੈਨੂੰ ਤਾਪ ਚੜਿਆ, ਉਹਦਾ ਤਾਪ ਮੇਰਾ ਉੱਤਰ ਗਿਆ ਤੇ ਮਰਦਾ ਵੀ ਨਹੀਂ ਮੈਂ। ਪਰ ਉਹ ਜਿਹੜੇ ਡੰਡੇ ਦੋ ਪਏ ਸਨ ਨਾ, ਉਹਨਾਂ ਨੇ ਆਖਿਆ ਤੈਨੂੰ 2 ਮਹੀਨੇ ਦੇ ਬਾਅਦ ਕਰ ਚੱਲੇ। ਉਹਨੇ ਵਿਖਾਇਆ ਕਿ ਮੇਰੀ ਲੱਕ ਤੇ ਦੇਖੋ 2 ਨੀਲ ਪਏ ਉੱਤੇ ਵਿਖਾਏ। ਇਹਨੇ ਘਰਦਿਆਂ ਦੇ ਹੁੰਦਿਆਂ, ਰਿਸ਼ਤੇਦਾਰਾਂ ਦੇ ਸਾਰੇ ਸੰਬੰਧੀਆਂ ਦੇ ਹੁੰਦਿਆਂ ਕਿਸੇ ਨੂੰ ਨਹੀਂ ਪਤਾ ਲੱਗਾ। ਜਿਹੜਾ ਲਿਖਿਆ ਨਾ ਕਬਰ ਚਲਾਏ ਦੂਤ ਜਮ ਕਿਸੇ ਨੇ ਦੇ ਨਹੀਂ ਪਏ। ਉਹਨੂੰ 2 ਡੰਡੇ ਵੱਜੇ, ਨਾ ਕਿਸੇ ਨੇ ਖੜਕਾ ਸੁਣਿਆ, ਨਾ ਕੋਈ ਆਉਂਦੇ ਜਾਂਦੇ ਦੇਖੇ ਨੇ। ਉਹ ਸਤਿਗੁਰਾਂ ਨੇ ਉਹਨੂੰ ਇਸ ਗੱਲ ਤੋਂ ਛੁਡਾਇਆ, ਸਤਿਗੁਰਾਂ ਦਾ ਨਾਂ ਲੈਣ ਕਰਕੇ। ਉਹਨਾਂ ਸਤਿਗੁਰਾਂ ਦੇ ਉਪਦੇਸ਼ ਵੀ ਬਾਰ-ਬਾਰ ਸੁਣਦੇ ਹੋ, ਜਿਨ੍ਹਾਂ ਵਿੱਚ ਸਾਡੇ ਵਾਸਤੇ ਬਾਣੀ ਵਾਸਤੇ, ਨਾਮ ਦੇਣ ਵਾਸਤੇ ਆਖਿਆ। ਕਿ ਸਤਿਗੁਰਾਂ ਨੇ ਹੁਕਮ ਦਿੱਤਾ ਕਿ ਅੱਗੇ ਚੱਕੀ ਚੱਲੀ ਹੈ। ਜਦੋਂ ਪਾਕਿਸਤਾਨ ਬਣਿਆ ਨਾ, ਸਤਿਗੁਰਾਂ ਨੇ ਉਦੋਂ ਆ ਕੇ ਹੁੰਦਾ ਚੱਕੀ ਚੱਲੀਏ ਖਰਾਸ ਚੱਲਣਾ। ਇਹ ਦੇਖੋ ਚੱਕੀ ਦਾ ਖਰਾਸ ਦਾ ਬਹੁਤ ਫਰਕ ਹੁੰਦਾ। ਚੱਕੀ ਦੇ ਪੁਲ ਦੇ ਮਸਾਂ ਮੇਰੇ ਖਿਆਲ 2.5 ਫੁੱਟ ਹੋਣਗੇ ਤੇ ਖਰਾਸ ਦੇ ਪੁਲ ਜਿਹੜੇ ਨੇ ਉਹ 8-8, 10-10 ਫੁੱਟ ਹੁੰਦੇ ਨੇ। ਤੇ ਪਰ ਫਿਰ ਉਹਦੇ ਵਿੱਚ ਬਚਾਅ ਕਿਹਦਾ, ਉਹਦੇ ਵਿਚਕਾਰ ਇੱਕ ਕਿੱਲੀ ਲੱਗੀ ਹੁੰਦੀ ਹੈ ਜਿਹਦੇ ਦੁਆਲੇ ਪੁਲ ਘੁੰਮਦਾ। ਉਹਦੇ ਦੁਆਲੇ ਇੰਨਾ ਕੁ ਥਾਂ ਹੁੰਦਾ ਤੇ ਉਹਦੇ ਵਿੱਚ ਜਿਹੜੇ ਦਾਣੇ ਆ ਜਾਂਦੇ ਉਹ ਨਹੀਂ ਬਚਦੇ, ਉਹ ਨਹੀਂ ਮਰਦੇ, ਖਤਮ ਨਹੀਂ ਹੁੰਦੇ, ਪੀਸੇ ਨਹੀਂ ਜਾਂਦੇ। ਇਸੇ ਤਰ੍ਹਾਂ ਸਤਿਗੁਰਾਂ ਨੂੰ ਹੁੰਦਾ ਜਿਹੜੇ ਨਾਮ ਜਪਣਗੇ ਨਾ, ਉਹ ਕਿੱਲੀ ਦੇ ਦਾਣੇ ਨੂੰ ਉਹ ਪੀਸੇ ਦੇ ਵਿੱਚ ਬਚ ਜਾਣਗੇ, ਉਹਨਾਂ ਦੇ ਉਸ ਗੱਲ ਦਾ ਅਸਰ ਨਹੀਂ ਹੋਣਾ। ਤੇ ਉਹਨਾਂ ਸਤਿਗੁਰਾਂ ਦਾ ਹੁਕਮ ਹੈ ਜਿਨ੍ਹਾਂ ਦੇ ਤੁਹਾਨੂੰ ਮੈਂ ਹੁਣ ਵਚਨ ਸੁਣਾਇਆ ਕਿ ਉਸਨੂੰ ਜਮਾਂ ਨੇ ਛੱਡਿਆ ਉਹਨਾਂ ਦੇ ਨਾਮ ਲੈਣ ਨਾਲ। ਉਹਨਾਂ ਸਤਿਗੁਰਾਂ ਦਾ ਹੁਕਮ ਹੈ ਜਿਨ੍ਹਾਂ ਨੇ ਪਾਕਿਸਤਾਨ ਬਣਨ ਲਿਆ ਕਿ ਪਾਕਿਸਤਾਨ ਬਣਨਾ ਨਹੀਂ ਲਿਆ। ਤੇ ਜਿਹੜੇ ਮੰਨ ਕੇ ਆ ਗਏ ਸੌਖੇ ਰਹੇ, ਕੁਝ ਮਰ ਗਏ, ਕੁਝ ਜਿਹੜੇ ਆਏ ਉਹ ਬੜੇ ਦੁਖੀ ਹੋ ਕੇ ਆਏ। ਸਤਿਗੁਰਾਂ ਨੇ ਦਰਸ਼ਨ ਦੇ ਕੇ ਸਿੱਖਾਂ ਨੂੰ ਆਖਿਆ, ਫਿਰ ਉਸ ਤਰ੍ਹਾਂ ਆਖਿਆ। ਸੰਤ ਹਰਬੰਸ ਸਿੰਘ ਜੀ ਨੇ ਇੱਕ ਸੰਤ ਨਗਰ ਰਹਿੰਦੇ, ਉਹਨਾਂ ਨੂੰ ਮੈਂਬਰ ਕਰਕੇ ਆਉਂਦੇ ਨੇ ਤੇ ਉਹਨਾਂ ਨੇ ਦੱਸਿਆ ਕਿ ਜਿਸ ਵੇਲੇ ਪਾਕਿਸਤਾਨ ਬਣਿਆ ਪਹਿਲਾਂ ਸਤਿਗੁਰਾਂ ਨੇ ਦਿੱਤਾ ਸੀ ਤੇ ਮੈਂ ਨਾਮ ਮੰਨਿਆ ਮਿਲਿਆ ਨਾ। ਫਿਰ ਸੁਪਨੇ ਹੀ ਮੈਨੂੰ ਸਤਿਗੁਰਾਂ ਨੇ ਦਰਸ਼ਨ ਦਿੱਤਾ ਤੇ ਆਖਿਆ ਵੀ ਤੂੰ ਨਿਕਲੇ, ਕਿਉਂ ਨਹੀਂ ਨਿਕਲਿਆ? ਆਂਦਾ ਜਿਸ ਵੇਲੇ ਹੁਕਮ ਦਿੱਤਾ ਤੇ ਉਸ ਵੇਲੇ ਮੈਂ ਇਹ ਨਹੀਂ ਪੁੱਛਿਆ ਵੀ ਮੈਂ ਕਿਹੜੇ ਰਾਹ ਜਾਵਾਂ। ਨਿਕਲਿਆ ਉਸ ਵੇਲੇ ਗੋਲੀਆਂ ਚੱਲਦੀਆਂ, ਕਰਫਿਊ ਲੱਗੇ, ਬਹੁਤ ਭੀੜ ਸੀ ਉਸ ਵੇਲੇ ਇਸ ਗੱਲ ਤੇ। ਪਰ ਫਿਰ ਉਹ ਕਹਿੰਦੇ ਮੈਂ ਤਿਆਰ ਹੋ ਗਿਆ। ਇੱਕ ਰੋਗ ਸਿੰਘ ਤੇ ਇੱਕ ਸਿੰਘ ਹੋਰ ਸੀ ਨਾਲ, ਮੈਨੂੰ ਨਾਂ ਨਹੀਂ ਯਾਦ ਉਹਦਾ। ਤਿੰਨੇ ਜਾਣੇ ਉੱਥੋਂ ਤੁਰ ਪਏ। ਉੱਥੋਂ ਤੁਰੇ ਤੇ ਅਰਦਾਸ ਕਰਕੇ ਚੱਲੇ। ਰਾਹ ਜਿੱਥੇ ਜਾਣ ਉੱਥੇ ਬੜੀਆਂ ਗੋਲੀਆਂ ਤੇ ਤਲਵਾਰਾਂ ਤੇ ਮੁਸਲਮਾਨ ਸਾਰੇ 4 ਸਵੇਰੇ। ਤੇ ਪਰ ਇਸ ਤਰ੍ਹਾਂ ਹੁੰਦਾ ਰਿਹਾ ਵੀ ਇੱਕ ਵਾਰ ਉਹਨਾਂ ਨੂੰ ਨਾ ਟਾਂਗੇ ਦੇ ਬਿਠਾ ਕੇ ਲੈ ਗਏ। ਟਾਂਗੇ ਦੇ ਬਿਠਾ ਕੇ ਲੈ ਜਾਂਦੇ ਨੇ ਤੇ ਜਿਸ ਵੇਲੇ ਕੋਈ ਕਮਾਲ ਸੀ, ਪਤਾ ਨਹੀਂ ਕਿਹੜਾ ਥਾਂ ਸੀ, ਉੱਥੋਂ ਲੰਘਣ ਲੱਗੇ, ਕੋਈ ਲੁੱਕ ਸੀ ਉੱਥੇ। ਤੇ ਉਹਨਾਂ ਨੂੰ ਕੰਨ ਕਿਸੇ ਨੇ ਆਖਿਆ ਇਹ ਤੁਹਾਨੂੰ ਲਿਜਾ ਕੇ ਇਹਨਾਂ ਨੇ ਮਾਰ ਲਿਆ ਸੀ, ਕਿਹਦੇ ਨਾਲ ਤੁਰੇ ਜਾਂਦੇ ਸੀ। ਥੋੜ੍ਹੀ ਦੂਰ ਜਾ ਕੇ ਉਤਰ ਗਏ, ਉਹ ਕਮਾਲ 'ਚ ਵੜ ਗਏ, ਉਹ ਟਾਂਗਾ ਲੰਘ ਗਿਆ। ਫਿਰ ਉਹ ਵਾਪਸ ਫਿਰ ਤੁਰ ਪਏ, ਫਿਰ ਤੁਰੇ। ਫਿਰ ਉਹਨਾਂ ਨੂੰ ਇੱਕ ਜਗ੍ਹਾ ਐਸੀ ਆਈ ਜਿੱਥੇ ਉਹਨਾਂ ਨੂੰ ਫੜ ਕੇ ਜਿਹੜਾ ਬੰਦਾ ਆਗੂ ਸੀ ਮੁਸਲਮਾਨ ਉਹਦੇ ਕੋਲ ਲੈ ਗਏ।
ਉਹਦੇ ਕੋਲ ਲੈ ਗਏ ਤੇ ਉਹਨੇ ਆਖਿਆ ਇਹ ਤੇ ਇਹਨਾਂ ਨੂੰ ਦੋਨੇ ਤੇ ਮੈਂ ਜਾਣਨਾ, ਇਹਨਾਂ ਨੂੰ ਨਹੀਂ ਮਾਰਨਾ। ਉਹਨਾਂ ਨੂੰ ਨਾਲ ਘੋੜੀ ਦਿੱਤੀ, ਨਾਲ ਬੰਦਾ ਦਿੱਤਾ, ਆਪਣਾ ਮੁੰਡਾ ਦਿੱਤਾ। ਉਹਨੇ ਆਖਿਆ ਮੇਰੀ ਜੂਹ ਚੋਗਾੜੇ ਇੱਥੇ ਲੈ ਕੇ ਮਾਰੇ ਇਹਨਾਂ ਨੇ। ਉਹ ਫਿਰ ਉੱਥੋਂ ਉਹਨਾਂ ਨੂੰ ਅਗਾਂਹ ਕੀਤਾ, ਅਗਾਂਹ ਕਰਦਿਆਂ ਕਰਦਿਆਂ ਉਹ ਦਰਿਆ ਤੇ ਆ ਗਏ। ਦਰਿਆ ਦੇ ਉੱਤੇ ਜਿਹਨੇ ਬੇੜਾ ਪਾਉਣਾ ਸੀ ਉਹ ਮੁਸਲਮਾਨ ਇੱਕੋ ਸੀ, ਉਹ ਬੇੜਾ ਨਾ ਪਾਵੇ। ਫਿਰ ਅਰਦਾਸ ਕੀਤੀ, ਸਤਿਕਾਰ ਕਿਰਪਾ ਕੀਤੀ, ਉਹਨੇ ਬੇੜਾ ਪਾਇਆ ਤੇ ਇਹ ਦਰਿਆ ਪਾਰ ਹੋ ਗਏ, ਹਿੰਦੁਸਤਾਨ 'ਚ ਆ ਗਏ। ਤਾਂ ਮੇਰਾ ਸਿਰ ਕਹਿਣ ਦਾ ਮਤਲਬ ਹੈ ਇਹ ਉਹਨਾਂ ਸਭਨਾਂ ਨੂੰ ਹੁਕਮ ਹੈ ਜਿਨ੍ਹਾਂ ਦੇ ਹੁਕਮ ਨਾਲ ਸਾਰੇ ਭਾਣੇ ਵਰਤੇ ਨੇ ਕਿ ਨਾਮ ਜਪੋ ਤੇ ਉਹਦੇ ਤੋਂ ਬਚਾਅ ਹੋ ਸਕਦਾ। ਸੋ ਤੁਸੀਂ ਮੇਰਾ ਜੀ ਕਰਦਾ ਕਿ ਜਿਸ ਤਰ੍ਹਾਂ ਆਹ ਤੁਮ ਭੈਣੀ ਸਾਹਿਬ ਸਵੇਰੇ 100-200 ਸਰੀਰ ਉੱਠ ਕੇ ਨਾਮ ਜਪਣ ਜਾਂਦੇ ਨੇ 2 ਵਜੇ, ਤੁਸੀਂ ਵੀ ਇਹੋ ਜਿਹਾ ਪ੍ਰੋਗਰਾਮ ਬਣਾਓ। ਜੇ ਸਾਰੇ ਤੁਸੀਂ ਇੱਕ ਥਾਂ ਨਹੀਂ ਇਕੱਠੇ ਹੋ ਸਕਦੇ ਤੇ ਆਪੋ ਆਪਣੇ ਘਰਾਂ ਵਿੱਚ ਸ਼ੁਰੂ ਕਰ ਲਓ। ਲੁਧਿਆਣੇ ਵਿੱਚ ਵੀ ਇਸ ਤਰ੍ਹਾਂ ਹੀ 200 ਸਰੀਰ ਸਵੇਰੇ ਉੱਠ ਕੇ ਨਾਮ ਸਿਮਰਨ 2 ਵਜੇ ਤੋਂ ਕਰਦੇ ਨੇ 5-6 ਵਜੇ ਤੱਕ। ਤੇ ਜਿੱਦਾਂ ਐਤਵਾਰ ਹੁੰਦਾ ਉਦੋਂ ਗੁਰਦੁਆਰੇ ਆ ਕੇ ਇਕੱਠੇ ਕਰਦੇ ਨੇ। ਤੁਸੀਂ ਵੀ ਇਹੋ ਜਿਹਾ ਪ੍ਰੋਗਰਾਮ ਬਣਾਓ ਜਿਸ ਨਾਲ ਇੱਕ ਸਮਾਂ ਇਹੋ ਜਿਹਾ ਆਇਆ ਸੀ ਜਦੋਂ ਮੇਰਾ ਆਪਰੇਸ਼ਨ ਹੋਇਆ ਨਾ, ਉਦੋਂ ਸਾਧ ਸੰਗਤ ਨੇ ਬਹੁਤ ਭਜਨ ਬਾਣੀ ਕੀਤਾ। ਅਸਰ ਵੀ ਬੜਾ ਹੋਇਆ, ਬੜੀ ਛੇਤੀ ਰਿਕਵਰੀ ਹੋਈ ਹੈ। ਤੇ ਜਦੋਂ ਫਿਰ ਮੈਂ ਆਖਿਆ ਨਾ ਵੀ ਹੁਣ ਤੁਸੀਂ ਨਾਮ ਸਿਮਰਨ ਬੰਦ ਕਰ ਦਿਓ, ਸਤਿਗੁਰਾਂ ਨੇ ਕਿਰਪਾ ਕੀਤੀ, ਆਪਰੇਸ਼ਨ ਠੀਕ ਹੋ ਗਿਆ। ਤੇ ਫਿਰ ਮੈਂ ਜਦੋਂ ਟੈਲੀਫੋਨ ਤੇ ਕਿਸੇ ਮਾਂ ਦਾ ਹਾਲਤ ਆਉਂਦਾ ਹੁਣ ਕੀ ਕਰਿਆ ਕਰਾਂਗੇ। ਇਸ ਤਰ੍ਹਾਂ ਦੀ ਬਿਰਤੀ ਬਣ ਜਾਏ ਨਾ ਵੀ ਹੁਣ ਕੀ ਕਰਿਆ ਕਰਾਂਗੇ, ਤੁਹਾਨੂੰ ਕੰਮ ਨਹੀਂ ਨਾ ਮਿਲਦਾ ਫਿਰ ਤੁਸੀਂ ਤਾਂ ਕੀ ਕਰਿਆ ਕਰਾਂਗੇ। ਪਰ ਜੇ ਇਹ ਹਊਰ ਕਾਇਆ ਲਾਈ ਆ ਨਾਨਕ ਹਰਿ ਕੰਮ, ਇਸ ਤਰ੍ਹਾਂ ਦੀ ਬਿਰਤੀ ਬਣੇ। ਤੋ ਤੁਸੀਂ ਇੱਥੇ ਬਹਿ ਕੇ ਬਣਾਓ ਸਿਲਸਿਲਾ। ਤੁਸੀਂ ਘੜੇਬਾਜ਼ੀਆਂ ਵਿੱਚ ਪੈਂਦੇ ਹੋ ਤੇ ਉਹਦੇ ਵਿੱਚ ਬਹਿ ਕੇ ਆਪਣਾ ਵਕਤ ਖਰਾਬ ਕਰਦੇ ਹੋ। ਤੇ 2 ਹੀ ਚੀਜ਼ਾਂ ਨੇ ਜਿਹੜੀਆਂ ਸੰਸਾਰ ਦੇ ਉੱਤੇ ਨੇ, ਜਿਹੜੀਆਂ ਸਾਨੂੰ ਬਹੁਤ ਚੰਗੀਆਂ ਲੱਗਦੀਆਂ ਨੇ, ਉਸਤਤ ਤੇ ਨਿੰਦਾ। ਤੇ ਇਹ ਦੋਵੇਂ ਹੀ ਧਰਮ ਵਿੱਚ ਵੀ ਵਰਜਿਤ ਨੇ। ਉਸਤਤ ਨਿੰਦਾ 2 ਤਿਆਗ ਹੈ। ਉਹ ਦੋਵੇਂ ਤਿਆਗਣ ਵਾਲੀ ਚੀਜ਼ਾਂ ਨੇ ਜਿਹੜੀਆਂ ਅਸੀਂ ਕਰਦੇ ਹਾਂ। ਤਗੜੇ ਹੋ ਕੇ ਇਸ ਪਾਸੇ ਮੈਂ ਕੱਲ੍ਹ ਵੀ ਤੁਹਾਨੂੰ ਆਖਿਆ ਸੀ ਜਿਸ ਤਰ੍ਹਾਂ ਇਹ ਸਾਡੇ ਬੱਚੇ ਰਾਗ ਵਾਲੇ ਜਿਹੜੇ ਨੇ ਇਹਨਾਂ ਦੀ ਬਹੁਤ ਕਿਰਪਾ ਸਭਨਾਂ ਦੀ। ਇਹ ਅੱਗੇ ਬਹਿ ਜਾਏ, ਕੋਈ ਪਿੱਛੇ ਬਹਿ ਜਾਏ, ਜਿੱਥੇ ਵੀ ਬਹਿ ਜਾਏ ਉਹ ਆਪਣਾ ਕੀਰਤਨ ਨਾਲ ਕਰੀ ਜਾਂਦਾ। ਕਦੇ ਕਿਸੇ ਨੇ ਆਖਿਆ ਮੈਨੂੰ ਅੱਗੇ ਨਹੀਂ ਬਿਠਾਇਆ, ਮੈਨੂੰ ਵਾਰੀ ਨਹੀਂ ਦਿੱਤੀ, ਮੈਂ ਇਹਨਾਂ ਨੂੰ ਚੰਗਾ ਬੋਲਦਾ ਸਾਂ ਉਹ ਵੀ ਕਿਉਂ ਬੁਲਾਇਆ। ਕੋਈ ਇਹਨਾਂ ਦੇ ਦਿਲ 'ਚ ਗੱਲ ਨਹੀਂ। ਤੁਹਾਡੇ ਸਾਰਿਆਂ ਦੇ ਦਿਲ 'ਚ ਇਹ ਗੱਲ ਹੋਵੇ ਤੇ ਸਾਰੇ ਝਗੜੇ ਮੁੱਕ ਜਾਂਦੇ। ਇਹਨਾਂ ਤੋਂ ਸਿੱਖਿਆ ਲੈ ਲਓ ਜੇ ਤੁਹਾਨੂੰ ਨਹੀਂ ਪਤਾ ਲੱਗਦਾ। ਤੁਹਾਡੇ ਸਾਹਮਣੇ ਫਿਰਦੇ ਮੈਂ ਵੀ ਕਈ ਵਾਰ ਆਖਿਆ ਵੀ ਕਹਿੰਦੇ ਪ੍ਰਹਿਲਾਦ ਜਿਹੜਾ ਸੀ ਨਾ, ਉਹਨੂੰ ਜਿਸ ਵੇਲੇ ਥੰਮੇ ਨਾਲ ਆਖਿਆ ਜਪੀ ਬਾ, ਤੇ ਭਗਵਾਨ ਨੇ ਉਹਨੂੰ ਥੰਮੇ ਦੇ ਕੀੜੀ ਤੁਰਦੀ ਉਖਾੜ ਵੀ ਇਹ ਸਾਡੇ ਨੂੰ ਕਿੱਥੋਂ ਲੜਨਾ, ਉਹਨੇ ਜਾ ਜਪੀ ਬਾਈ। ਉਹ ਕੀੜੀ ਤੁਰਦੀ ਨੂੰ ਵੇਖ ਕੇ ਜਪੀ ਬਾਰੇ ਤੁਹਾਨੂੰ ਬੰਦੇ ਤੁਰਦੇ ਫਿਰਦੇ ਨੇ, ਫਿਰ ਦਿਸਦੇ ਨੇ, ਫਿਰ ਵੀ ਤੁਸੀਂ ਧਿਆਨ ਕਰਦੇ। ਤੇ ਇਸ ਪਾਸੇ ਈਰਖਾ ਵਕੀਲ ਤਗੜੇ ਹੋ ਕੇ ਬਚੋ, ਭਜਨ ਬਾਣੀ ਕਰੋ, ਆਪਣੇ ਮਨ ਨੂੰ ਇਸ ਪਾਸੇ ਲਾਓ, ਤਗੜੇ ਕਰਕੇ। ਤੇ ਇੱਥੇ ਤੁਸੀਂ ਨਾਮ ਸਿਮਰਨ ਕਰੋ ਤੇ ਜਿਹੜੇ ਬਾਹਰ ਲੈਣੇ ਤੁਹਾਨੂੰ ਵੇਖ ਕੇ ਉਹ ਵੀ ਨਾਮ ਸਿਮਰਨ ਕਰਨ ਲੱਗ ਪੈਣ। ਤੇ ਜੇ ਬਾਹਰ ਲੈ ਆਖਣਾ ਵੇਖੋ ਜੀ ਇਹ ਗੁਰੂ ਵਾਲੇ ਨੇ ਤੇ ਇਹ ਆਪ ਕੋਈ ਲੜਦੇ ਨੇ, ਚੰਗਾ ਲੱਗੇਗਾ। ਜੇ ਤੁਹਾਨੂੰ ਚੰਗਾ ਲੱਗਦਾ ਫਿਰ ਤੁਹਾਡੀ ਰਜਾ ਜਿਸ ਤਰ੍ਹਾਂ ਮਰਜ਼ੀ ਹੈ, ਪਰ ਇਸ ਤਰ੍ਹਾਂ ਨਾ ਕਰੋ। ਇਹ ਕਲਯੁਗ ਦੇ ਵਿੱਚ ਹਰੀ ਬਾਸ਼ਾ ਦਾ ਦੇਸ਼ ਦਾ ਤੁਹਾਨੂੰ ਕੋਈ ਨਾ ਸਬਰ ਹੁੰਦਾ ਹੈ ਕਿ ਜਿਹੜਾ ਜੁਗ ਜੁਗ ਆਪੋ ਆਪਣਾ ਧਰਮ ਹੈ। ਇਹਦੇ ਵਿੱਚ ਨਾਮ ਸਿਮਰਨ ਵਾਸਤੇ ਸਤਿਗੁਰੂ ਸਤ, ਚੇਤਾ ਚੰਗੀ, ਦੁਆਪਰ ਪੂਜਾ 4, तीनों जुग तीनों ਜਿਹੜੇ ਕਰ ਕੇਵਲ ਨਾਮ ਆਧਾਰ। ਸਤਿਗੁਰਾਂ ਨੇ ਬੜਾ ਸਸਤਾ ਸੌਦਾ ਕੀਤਾ ਹੈ। ਜੇ ਤੁਸੀਂ ਇਹ ਵੇਖੋ ਵੀ ਜਿਹਨਾਂ ਨੂੰ ਕਦਰ ਹੈ ਇਸ ਚੀਜ਼ ਦੀ, ਜਿਹਨਾਂ ਨੇ ਭਜਨ ਲੈਣਾ, ਮੈਂ ਅੱਗੇ ਵੀ ਸ਼ਾਇਦ ਇਹ ਗੱਲ ਸੁਣਾਈ ਹੋਵੇ ਕਿ ਸੰਤ ਰੁੰਦੂ ਸਿੰਘ ਹੋਰੀ ਹੋਏ ਨੇ, ਸਰੋੜੇ ਸਿੰਘ ਸਵਾਲਪੁਰ ਦੇ ਉਹਨਾਂ ਦੇ ਮਨ ਵਿੱਚ ਆਇਆ ਕਿ ਮੈਂ ਵੀ ਭਜਨ ਲਵਾਂ ਤੇ ਭਜਨ ਕਰਾਂ। ਉਹ ਸੰਤ ਜਗਜੀਤ ਸਿੰਘ ਔਰ ਗਿੱਲਾ ਵਾਲੇ ਕੋਲ ਗਏ ਤੇ ਉਹਨਾਂ ਨੇ ਜਾ ਕੇ ਆਖਿਆ ਕਿ ਮਹਾਰਾਜ ਮੈਨੂੰ ਭਜਨ ਦਿਓ। ਬੜੇ ਧਿਆਨ ਨਾਲ ਸੁਣਨ ਵਾਲੀ ਗੱਲ ਹੈ ਕਿ ਉਹਨਾਂ ਨੇ ਆਖਿਆ ਕਿ ਜਾ ਕੇ ਰੋਜ਼ ਇਸ਼ਨਾਨ ਕਰਕੇ ਸਣੀ ਗਏ ਸੀ ਬਹਿ ਜਾਏਗਾ, 1 ਸਾਲ ਬਾਅਦ ਰੋਜ਼ ਬੈਠ ਕੇ ਸੁਣੀ, ਫਿਰ ਮੈਨੂੰ ਭਜਨ ਪੜੇਗਾ। ਸਾਧ ਸੰਗਤ ਜੀ ਸਾਲ ਭਰ ਉਹ ਬਗੈਰ ਮਤਲਬ ਤੋਂ ਬੈਠਦਾ ਰਿਹਾ ਨਾਮ ਲੈਣ ਦੀ ਉਡੀਕ ਵਿੱਚ। ਅਸੀਂ ਵੀ ਬੈਠਦੇ ਹਾਂ, ਕਦੇ ਕਦੇ ਬਾਹਰ ਪਾੜੇ 'ਚ ਵੀ ਖਲੋਂਦੇ ਹਾਂ ਕਿ ਸਾਡੀ ਵਾਰੀ ਆ ਜਾਏਗੀ, ਸਾਨੂੰ ਇੱਥੇ ਕੰਮ ਮਿਲ ਜਾਏਗਾ। ਤੇ ਉਹਨਾਂ ਨੇ ਸਾਲ ਲਗਾਇਆ ਤੇ ਕੋਈ ਗੱਲ ਨਹੀਂ ਬਣੀ, ਫਿਰ ਨਹੀਂ ਛੱਡਿਆ ਹੌਸਲਾ, ਫਿਰ ਸੰਤਾਂ ਕੋਲ ਗਏ।
संता फिर आके 1 साल बाद होर बैठ, वो फिर साल भर बैठा, उन्होंने नाम नहीं मिलिया। साल तो बाद फिर संता को जाते रहे, संता फिर अर्जी की, संता ने फिर बैठ साल पर। तीसरे साल में जाके उन्होंने कुछ समय बाद उन्होंने बारी आ गई, संत उत्थे पहुंच गए जगजीत सिंह होरी, ते उन्होंने उन्हें आख्या कि हुण तेरा भांडा साफ होया, हुण तेन नाम मिलेगा। नाल सूई रागी तो पड़ी भांडा धोए बैठ धूप देवो तो दूधा क्यों जाओ जाओ। नाल उन्होंने आख्या भी तेन बहुत वधिया चीज दी है, हुण इह छड्डी ना, अभ्यास करते रहो। तुसां मिल्खा सिंह का नाम सुनिया, जिहड़ा जिन्होंने फलाइंग सिख भी आखदे सन, बड़ा दौड़दा सी। उन्हें आप मैंने सारी गल दसी कि किस तरह उन्हें अभ्यास किया। जो अभ्यास करता तो दौड़ता दौड़ता कहना मैं डिग पैंदा था, जो डिग पैंदा था उठ के फिर दौड़न लग जाता, फिर डिग पैंदा फिर उठ के दौड़न लग जाता था। इस तरह ही संतां ने भी अभ्यास किया। जो रात को नींद आनी किली नाल केस रस्सी नाल बन लैने, जो झटका वजना फिर जाग आई, फिर उठ के नाम सिमरन कर लग पैना, जो झटका वजना जाग आई फिर नाम सिमरन कर लग पैना। इस तरह मेरा सिर फ्रेंड लोग रहे सानू तो बड़ा सस्ता मिला, उन्होंने कितना महंगा लिया, कितना अभ्यास किया है चीज उत्ते। फिर बड़े साल हुए ने, उन्होंने पिंड विच एक बीमारी पैगी, जिस बंदे बीमारी हो भी बच जाए, जिस बीमारी हो भी बच जाए। एक भाई दौड़ी दौड़ी आई, हाँ जी मेरा बच्चा मर जाना, मेरे जाते कृपा करो मरे ना। अरे मेरा मुंडा नहीं मरदा, मेरा जवाई कंगी मर गया, कंग पिंड के उत्थे नेड़े, चुप करके आस्ता जवाई मर गया। वो जाके उठा जवाई मर गया तो मुंडा बच गया। और उन्होंने बहुत सारे वजन ने। फिर अखीर का समा जो आया तो मजे से बैठे अपने लड़के को आखिर मैंने सुरनी का पाठ सुना। पाठ सुनते सुनते जिस वे पाठ का अखीर होया तो देखा संतां को शरीर छुड़ाने बैठे बैठे उस शरीर छड़ गए। तो ये क्यों है? ये सगुरां दे हुक्म अनुसार जिहड़ा नाम जपया जांदा उहदे करके अपने आप नहीं। ਤੁਸੀਂ ਇਹ ਵੇਖਦੇ ਹੋ ਕਿ ਸਾਡੇ ਉੱਥੇ ਹਿੰਦੁਸਤਾਨ ਵਿੱਚ ਸੜਕਾਂ 'ਤੇ ਮਿੱਟੀ ਪਾਉਂਦੇ ਨੇ ਮਜ਼ਦੂਰ ਪੁੱਟ ਕੇ, ਉਹ ਜਿਹੜੀ ਮਿੱਟੀ ਪੁੱਟਦੇ ਨੇ ਉਹ ਗੁੱਡੇ ਬਣਾ ਦਿੰਦੇ ਨੇ, ਉਹਨਾਂ ਦਾ ਨਾਪ ਹੁੰਦਾ ਹੈ, ਉਹਦੇ ਮੁਤਾਬਕ ਉਹਨਾਂ ਨੂੰ ਪੈਸੇ ਮਿਲ ਜਾਂਦੇ ਨੇ। ਅਤੇ ਜਿਹੜਾ ਕੋਈ ਆਪਣੇ ਆਪ ਪੁੱਟਣ ਲੱਗ ਪਿਆ ਨਾ ਸੜਕ 'ਤੇ ਮਿੱਟੀ ਜਾ ਕੇ ਉਹਨੂੰ ਫੜ ਕੇ ਅੰਦਰ ਕਰ ਦਿੰਦੇ, ਤੂੰ ਸਾਡੇ ਹੱਥ ਤੋਂ ਮਿੱਟੀ ਪੁੱਟਦਾ। ਇਸ ਵਾਸਤੇ ਨਾਮ ਸਤਿਗੁਰਾਂ ਦੇ ਹੁਕਮ ਅਨੁਸਾਰ ਜਪਣ ਦਾ ਹੀ ਫਾਇਦਾ ਹੈ। ਅਤੇ ਤਗੜੇ ਹੋ ਕੇ ਉਦਮ ਕਰੋ, ਭਜਨ ਕਰਿਆ ਕਰੋ। ਆਪਣੇ ਆਪਣੇ ਸ਼ਹਿਰਾਂ ਵਿੱਚ ਇਹੋ ਜਿਹੇ ਝੜੇ ਬਣਾਓ ਜਿਹੜੇ ਭਜਨ ਕਰ ਆਪਸ ਲੜਨ, ਜਿਹੜੇ ਉਹੋ ਜਿਹੇ ਲੜੇ ਨਹੀਂ ਚਾਹੀਦੇ। ਭਜਨ ਕਰੋ, ਲੜਾਈ ਕਰਨੀ ਤੇ ਜਿਹੜੇ ਸਾਡੇ ਅੰਦਰ ਨੇ ਉਹਨਾਂ ਨਾਲ ਲੜਾਈ ਕਰੋ। ਕਿਉਂ ਲੀਜਾ ਗੜ ਬੰਕਾ ਭਾਈ, ਦੋਵਰ ਕੋਟ ਆਰ ਤੇਵਰ ਖਾਈ। काम केवारी सारी तुम्हें शायद ना याद हो। दुख सुख दरवानी पाप दरवाजा, क्रोध प्रधान महापाठ दुंदरता मन मावासी राजा। स्वार्थ ना टोप ममता को कुबुद्ध कमान चढ़ाई। तृष्णा तीर रहे घाट भीतर, यो गढ़ लियो न जाई। किसना लेना प्रेम पलीता, सुत हवाई गोला ज्ञान चलाया। ब्रह्म अगर सहजे पर जाली, एक है चोट सजाया। सत संतोख ले लड़ने लगा, तोरे दुए दरवाजा। साथ सरकार गुरकी कृपा ते पकड़े गढ़ को राजा। भगवत पीर सखत सिमरन की, कटी काल पैर फांसी। दास कबीर चढ़े हो गढ़ गढ़ ऊपर, राज लियो विनाशी। दुल्हा बादशाह बन गया, वो जो बन गया जिन्हें कुछ नहीं कर सकता, उसका राज नाश नहीं हो सकता। इधर गुरु तगड़े होके भजन करो, बाणी पढ़ो, इन्हां तुखां दा विचार करो, आपस में बैठ के करा करो कि मैं जिहड़ा ये शब्द है ये मुताबिक मैं किथे गा। जे तैनूं कोई पता लगदा तूं दस दे मैं इस सुगा किवें जा सकदा। ये भी बैठ के विचार करके इस पासे चलदे हो सको। बड़ी कृपा सतगुरां दी, तुसीं इस देश विच आके सिद्धियां पग्गां, कई सारे कपड़े भी सिद्धे पाउंदे ने, सोध रखदे ने, पानी बाहरों लिया के उसदे नाल ज़्यादा पकाउंदे ने। बहुत कृपा सतगुरां दी। पर जी बाकी जी रही वो भी तगड़े हो गए उद्यम करो। अपने बच्चों कई बार ऐसा हो जाता है, जो बुजुर्ग ने ना वो घर च बह के बड़िया गलत गल्लां करते हैं।
ਸਾਧ ਦੇ ਖਿਲਾਫ, ਉਹ ਤੇ ਮੁੜ ਕੇ ਵਾਪਸ ਆ ਜਾਂਦੇ ਨੇ। ਜਿਹੜੇ ਬੱਚੇ ਨੇ ਉਹ ਫਿਰ ਟੁਰ ਜਾਂਦੇ ਨੇ, ਉਹ ਨਹੀਂ ਵਾਪਸ ਆਉਂਦੇ। ਉਹ ਆਪਣੇ ਬੱਚਿਆਂ ਨੂੰ ਸੱਚ ਕਰੋ ਇਸ ਗੱਲ ਦਾ। ਉਹਨਾਂ ਨੇ ਵੀ ਸਤਿਗੁਰਾਂ ਦੇ ਹਾਜ਼ਰ ਹੋਣਾ, ਇੱਥੋਂ ਜਾਣਾ ਹੈ, ਤੇ ਜਾਂਦਿਆਂ ਨੂੰ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ। ਇਸ ਵਾਸਤੇ ਭਜਨ ਕਰਨ ਵਾਸਤੇ, ਬਾਣੀ ਪੜ੍ਹਨ ਵਾਸਤੇ ਜਿਹੜੇ ਬੱਚੇ ਸ਼ਬਦ ਪੜ੍ਹਦੇ ਨੇ ਉਹਨਾਂ ਨੂੰ ਬਾਣੀ ਕੰਠ ਕਰਾਇਆ ਕਰੋ, ਤੇ ਸ਼ੁੱਧ ਬਾਣੀ ਕੰਠ ਕਰਾਇਆ ਕਰੋ। ਸ਼ੁੱਧ ਬਾਣੀ ਪੜ੍ਹਨ ਦੇ ਮੁਕਾਬਲੇ ਬਣਾਓ। ਇੱਥੇ ਹੋਰ ਕਈ ਮੁਕਾਬਲੇ ਤੁਹਾਡੇ ਕੋਲ ਹੁੰਦੇ ਨੇ, ਸਕੂਲਾਂ ਦੇ, ਕਾਲਜਾਂ ਦੇ, ਉਹ ਆਪਣੇ ਆਪਣੇ ਮੁਕਾਬਲੇ ਕਰਦੇ। ਤੁਸੀਂ ਆਪਣੇ ਮੁਕਾਬਲੇ ਭਜਨ ਬਾਣੀ ਦੇ ਕਰੋ। ਕਿੰਨੇ ਸਰੀਰ ਕਿਹੜੇ ਸ਼ਹਿਰ ਵਿੱਚ ਬੈਠਦੇ ਨੇ, ਘਰੀ ਕਿੰਨੇ ਬੈਠ ਕੇ ਨਿਤਨੇਮ ਕਰਦੇ ਨੇ, ਤੇ ਇਹ ਅੰਕੜੇ ਕੱਢਦੇ ਹੋ ਵੀ ਮੇਰੇ ਸ਼ਹਿਰ ਦੇ ਵਿੱਚ ਇੰਨੇ ਬੰਦੇ ਰਹਿੰਦੇ ਨੇ ਤੇ ਉਹਨਾਂ ਨੂੰ ਇੰਨਾ ਦੁੱਧ ਮਿਲਦਾ, ਇੱਕ ਬੰਦੇ ਪ੍ਰਤੀ ਇੰਨਾ ਦੁੱਧ ਹੁੰਦਾ। ਇਹ ਅੰਕੜੇ ਕੱਢਿਆ ਕਰੋ। ਮੇਰੇ ਪਰਿਵਾਰ ਦੇ 10 ਜੀ ਨੇ, ਤੇ ਉਹ ਇੱਕ ਘੰਟਾ ਨਾਮ ਸੁਣਨ ਕਰਕੇ 10 ਘੰਟੇ ਮੇਰੇ ਘਰ 'ਚ ਰੋਜ਼ ਨਾਮ ਸੁਣਨ ਹੁੰਦਾ ਹੈ। ਜਿਹੜੇ ਬੱਚੇ ਨੇ ਉਹਨਾਂ ਦਾ ਬਜ਼ੁਰਗ ਜਿਹੜੇ ਨੇ ਉਹ ਕਰਨਾ ਸ਼ੁਰੂ ਕਰਨ, ਜਦੋਂ ਵੱਡੇ ਹੋ ਜਾਣ ਫਿਰ ਉਹਨਾਂ ਨੂੰ ਆਖਦੇ ਤੁਹਾਡੇ ਚਾਹੀਦੇ ਕਰ ਦਿੱਤੇ ਨੇ, ਹੁਣ ਤੁਸੀਂ ਆਪਣੇ ਕਰਨੇ। ਇਹ ਸਤਿਗੁਰਾਂ ਦੇ ਹੁਕਮ ਨੇ, ਜਿਨ੍ਹਾਂ ਤੇ ਅਸੀਂ ਜਿੰਨਾ ਚੱਲਾਂਗੇ ਉਹਨਾਂ ਸਾਡੇ ਲਈ ਲਾਇਕ ਦੀ ਗੱਲ ਹੈ। ਜਿੰਨਾ ਅਸੀਂ ਭੁੱਲਦੇ ਹਾਂ ਇਸ ਪਾਸਿਓਂ, ਉਹਨਾਂ ਸਾਡੇ ਵਾਸਤੇ ਫਿਰ ਇਹਦਾ ਨਿੰਦਿਆ, ਚੁਗਲੀ, ਈਰਖਾ ਦਾ ਖਾਣਾ ਉਸ ਪਾਸੇ ਸਾਡੇ ਲੱਗ ਜਾ ਹੀ। ਇਸ ਦੇ ਬਹਿ ਕੇ ਵਿਚਾਰ ਕਰਿਆ ਕਰੋ। ਸਤਿਗੁਰਾਂ ਦਾ, ਗੁਰੂ ਰਾਮ ਸਿੰਘ ਦਾ ਰਹਿਤਨਾਮਾ, ਕਿ ਜਿੰਨੇ ਤੁਸੀਂ ਨਾਮਧਾਰੀ ਹੋ ਸਾਰੇ ਪੜ੍ਹਿਆ ਕਰੋ। ਉਹਦੇ ਤੋਂ ਤੁਹਾਨੂੰ ਕੁਝ ਪਤਾ ਲੱਗੇਗਾ, ਉਹਦੇ 'ਤੇ ਵਿਚਾਰ ਕਰਿਆ ਕਰੋ। ਸਤਿਗੁਰਾਂ ਨੇ ਹੁਕਮ ਦਿੱਤਾ ਹੈ ਖਿਮਾ ਕਰਨੀ, ਬੋਲ ਸਹਿ ਜਾਣਾ ਸਭ ਦਾ, ਖਿਮਾ ਕਰਨੀ। ਖਿਮਾ ਤੇਜ ਵਾਲਿਆਂ ਦੇ ਗੁਰੂ ਅੰਗ ਸੰਗ ਹੈ। ਸਤਿਗੁਰੂ ਪ੍ਰਤਾਪ ਸਿੰਘ ਸਭਾ ਦੇ ਉਦੇਸ਼ ਰਿਕਾਰਡ ਹੋਇਆ ਕਿ ਸਤਿਗੁਰੂ ਰਾਮ ਸਿੰਘ ਨੇ ਹੁਕਮ ਦਿੱਤਾ ਹੈ ਖਿਮਾ ਤੇਜ ਵਾਲਿਆਂ ਦੇ ਗੁਰੂ ਅੰਗ ਸੰਗ ਹੈ। ਜੇ ਖਿਮਾ ਤੇਜ ਕਰੀਏ ਫਿਰ ਸਾਡੇ ਨਾਲ ਗੁਰੂ ਦੀ ਤਾਕਤ ਹੈ, ਤੇ ਜੇ ਅਸੀਂ ਆਪਣੀ ਤਾਕਤ ਖਾਈਏ ਤੇ ਫਿਰ ਗੁਰੂ ਦੀ ਤਾਕਤ ਸਾਡੇ ਨਾਲ ਹਟ ਜਾਣੀ, ਤੇ ਫਿਰ ਅਸੀਂ ਕੀ ਕਰ ਸਕਦੇ ਹਾਂ। ਉਹ ਤਾਕਤ ਹੈ ਜਾਂ ਗੁਰੂ ਹੋਏ ਵੱਲ ਤਾਂ ਹੈ ਕਿਆ ਗਾਰ ਉਦਜੈ, ਜਾਂ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਪੁੱਜੈ। ਉੱਥੇ ਇਹ ਨਹੀਂ ਹੁੰਦਾ ਵੀ ਬਾਬਾ ਬਹੁਤੀਆਂ, ਉੱਥੇ ਇਹ ਗੁਰੂ ਕਿਹੜੇ ਵੱਲ ਪਾਸੇ ਹੈ। ਤੁਸੀਂ ਇਸ ਪਾਸੇ ਤਬਲੇ ਉਦਮ ਕਰੋ। ਉਦਮ ਜਿਹੜਾ ਸਾਰਿਆਂ ਨਾਲ ਉਦਮ ਇਹੋ ਹੀ ਚੰਗਾ ਹੈ। ਉਦਮ ਕਾ ਡਰ ਜਾਪਣਾ, ਵਡ ਭਾਗੀ ਤਨਖਾਰ, ਸਤ ਸੰਗਾਰ ਸਿਮਰਨਾ, ਮਲ ਜਨਮ ਜਨਮ ਦੀ ਕਾਰ। ਮੈਂ ਇਹ ਤੁਹਾਨੂੰ ਫੇਰ ਕਰਾਂਗਾ, ਕੋਈ ਨਾਮਧਾਰੀ ਬਜ਼ੁਰਗ, ਮਾਈ, ਬੱਚਾ, ਬੱਚੀਆਂ, ਕੋਈ ਨਹੀਂ ਐਸਾ ਹੋਣਾ ਚਾਹੀਦਾ ਜਿਹਦੇ ਸਵੇਰੇ ਪਾਣੀ ਨਾ ਪਾਵੇ। ਤੇ ਸੂਰਜ ਚੜ੍ਹਨ ਤੋਂ ਘੱਟੋ ਘੱਟ 2 ਘੰਟੇ ਪਹਿਲਾਂ ਜ਼ਰੂਰ ਉੱਠਿਆ ਕਰੋ। ਭਾਵੇਂ ਤਾਪ ਚੜ੍ਹਿਆ ਹੋਵੇ, ਕੁਛ ਵੀ ਹੋਵੇ, ਇੱਥੇ ਰਿਆਜ਼ ਨਹੀਂ ਕਰਨਾ ਆਪਣੇ ਆਪ ਦਾ। ਇਹੋ ਹੀ ਸਾਡੇ ਵਾਸਤੇ ਫਾਇਦੇ ਵਾਲੀ ਗੱਲ ਜਿਹੜੇ ਸਤਿਗੁਰਾਂ ਦਾ ਹੁਕਮ ਹੈ, ਉਹਦੇ 'ਤੇ ਚੱਲਾਂਗੇ, ਸਾਡੇ ਵਾਸਤੇ ਸਾਰੇ ਸੁੱਖ ਨੇ। ਜੇ ਉਹਦੇ ਤੋਂ ਅਸੀਂ ਭੁੱਲਾਂਗੇ ਤੇ ਫਿਰ ਮੈਂ ਹੋਰਾਂ ਨੂੰ ਆਪਣਾ ਕੀ ਸਾਰੇ ਸਮਝਦੇ ਹੋ ਵੀ ਜਿਵੇਂ ਪਾਕਿਸਤਾਨ ਨੂੰ ਹੁਕਮ ਮੰਨ ਕੇ ਨਿਕਲਿਆ ਸੌਖੇ ਰਹੇ, ਜਿਹੜੇ ਨਹੀਂ ਨਿਕਲੇ ਤੁਹਾਨੂੰ ਪਤਾ ਕੀ ਹਾਲਤ ਹੋਈ ਉਹਨਾਂ ਦੀ। ਹੁਕਮ ਮੰਨੋ ਸਤਿਗੁਰਾਂ ਦਾ। ਇਹ ਵੀ ਤੁਸੀਂ ਆਖਰੀ ਵਾਰ ਰੋਜ਼ ਪੜ੍ਹਦੇ ਹੋ, ਹੁਕਮ ਮੰਨਿਆ ਵਰ ਪ੍ਰਵਾਨ। ਪਹਿਲੇ ਹੁਕਮ ਮੰਨੀ ਜਾਏ ਤੇ ਉਹ ਪ੍ਰਵਾਨ ਕਿੰਨਾ ਹੁੰਦਾ, ਫਿਰ ਉਹਦੇ ਤੇ ਗੱਲ ਹੋਣੀ। ਹੁਕਮ ਮੰਨਿਆ ਫਿਰ ਉਹਦੀ ਪ੍ਰਵਾਨ ਕੀ ਹੋਵੇ। ਹੁਕਮ ਮੰਨਿਆ ਹੋਵੇ ਪ੍ਰਵਾਨ, ਤਾਂ ਖਸਮਾਂ ਦਾ ਬਾਹਰ ਪਾਏ। ਖਸਮਾਂ ਭਾਵੈ ਸੋ ਕਰੇ। ਜਿਹੜਾ ਉਹਨੂੰ ਇਹ ਨਹੀਂ ਵੀ ਉਹਨੇ ਆਖਣਾ ਜੇ ਮੈਂ ਕਰਨਾ, ਜਿਹੜੀ ਗੱਲ ਉਹਨੂੰ ਚੰਗੀ ਲੱਗਦੀ ਉਹ ਕੀਤੀ ਜਾਵੇ। ਕਾਮ ਕ੍ਰੋਧ ਲੋਭ ਮੋਹ ਜੀਤੋ, ਐਸੀ ਖੇਲ ਹਰ ਪਿਆਰੀ। ਖਸਮਾਂ ਭਾਵੈ ਸੋ ਕਰੇ, ਉਹ ਫਿਰ ਅੱਗੇ ਜਾ ਕੇ ਮਨੋਂ ਚਿੰਦਿਆ ਸੋ ਫਲ ਪਾਏ ਸੀ, ਤਾਂ ਦਰਗਾਹ ਤੇ ਡਰਿਆ ਸੀ। ਤੇ ਤੁਸੀਂ ਇੱਥੇ ਮੈਨੂੰ ਬੜੀ ਖੁਸ਼ੀ ਹੈ ਕਿ ਕਈ ਸਰੀਰ ਨਾ ਰੇਤੇ ਨਾਲ ਹੱਥ ਮਾਂਜਦੇ ਨੇ ਜੰਗਲ ਪਾਣੀ ਜਾ ਕੇ। ਤੇ ਫਿਰ ਮੈਨੂੰ ਟੈਲੀਫੋਨ ਤੇ ਕਿਸੇ ਨੇ ਇਹ ਵੀ ਪੁੱਛਿਆ ਸੀ ਵੀ ਜਦੋਂ ਜੰਗਲ ਪਾਣੀ ਜਾਈਦਾ ਹੱਥ ਮਾਂਜੀ ਦੇ ਰੇਤੇ ਨਾਲ, ਪਰ ਜੰਗਲ ਜਾਣ ਵਾਲਾ ਥਾਂ ਮਾਂਜਣਾ। ਮੈਂ ਕਿਹਾ ਠੀਕ ਹੈ, ਬੜੀ ਵਧੀਆ ਗੱਲ। ਜਦੋਂ ਕੋਈ ਆਦਮੀ ਤੁਰਦਾ ਨਾ ਕਿਸੇ ਪਾਸੇ, ਉਹਨੂੰ ਰਾਹ ਆਪਣੇ ਆਪ ਦੱਸਦਾ ਹੁੰਦਾ ਵੀ ਆਹ ਵੀ ਕਰਨਾ, ਆਹ ਵੀ ਜਾਏਗਾ, ਆਹ ਵੀ ਕਰ ਲਵਾਂ। ਤੇ ਹੁਣ ਜੇ ਇਹ ਪੁੱਛਾਂ ਮੈਂ ਇੱਥੇ ਵੀ ਤੁਹਾਡੇ ਕੋਲ ਕੰਘੇ ਕਿਰਪਾਨਾਂ ਵਾਲੇ ਕਿੰਨਿਆਂ ਕੋਲ ਨੇ, ਤੇ ਮੈਨੂੰ ਸੰਗ ਆਏਗੀ ਕੋਈ ਮਾਲਾ ਕਿੰਨਿਆਂ ਕੋਲ ਨੇ। ਤੇ ਇਹ ਇਸ ਤੋਂ ਅੱਗੇ ਫਿਰ ਇਹ ਹੈ ਵੀ ਆਪਣੇ ਰੂਮਾਂ ਦੀ ਬੇਅਦਬੀ ਨਹੀਂ ਕਰਨੀ, ਮਨ ਤੋਂ ਨਹੀਂ ਕਰਨੀ। ਇਸ ਤਰ੍ਹਾਂ ਨਹੀਂ ਕਰਨਾ ਵੀ ਮੈਂ ਚਲੋ ਤੌਲੀਏ ਨਾਲ ਖਾਦਵਾ ਕਿਸੇ ਚੀਜ਼ ਨਾਲ ਕਰਨਾ। ਇਹ ਸਤਿਗੁਰੂ ਸਭ ਕੁਝ ਜਾਣਦਾ,
ਜਿਨ੍ਹਾਂ ਦੀ ਇਹ ਮਰਿਆਦਾ ਹੈ, ਉਹਨਾਂ ਦੇ ਹੁਕਮ ਵਿੱਚ ਚੱਲੋਗੇ ਤਾਂ ਸੌਖੇ ਰਹੋਗੇ। ਤੇ 5 ਵਿਕਾਰ ਤੁਹਾਡੇ ਸਾਰਿਆਂ ਦੇ ਪੂਰੇ ਹੋਣੇ ਚਾਹੀਦੇ ਨੇ। ਬੱਚਿਆਂ ਦੇ ਦੇਖੋ ਖਿਆਰੇ ਹੈ ਕਿ ਨਹੀਂ, ਨਹੀਂ ਖਿਆਰੀ ਲਾ ਕੇ ਪਵਾਓ, ਉਹਨਾਂ ਦੀ ਕੀਮਤ ਨਹੀਂ ਬਹੁਤੀ ਲੱਗਦੀ ਕੋਈ, ਪਰ ਸਗਲਾਂ ਦਾ ਹੁਕਮ ਮੰਨਿਆ ਜਾਂਦਾ ਇਸ ਕਰਨਾ। ਤੁਹਾਡੇ ਕੋਲ ਬੁਸ਼ੇਟਾਂ ਪੈਂਟਾਂ ਬੜੀ ਬੜੀ ਕੀਮਤ ਦੀਆਂ ਨੇ, ਪਰ ਜੇ ਖਿਆਰਾ ਲੱਗ ਦੋ ਕਿਸੇ ਕੰਮ ਨਹੀਂ। ਤਗੜੇ ਹੋ ਗਏ ਸਗਲਾਂ ਦਾ ਹੁਕਮ ਮੰਨੋ। 5 ਵਿਕਾਰ ਜਿਹੜੇ ਨੇ ਇਹ ਬਹੁਤ ਜ਼ਰੂਰੀ ਨੇ। ਜਦੋਂ ਕੋਈ ਇਸ਼ਾਰਾ ਛੱਡਣਾ, ਤੁਹਾਡੇ ਸਿਰ ਵਿੱਚ ਕਿਰਪਾਨ ਵਾਲਾ ਕੰਘਾ ਜ਼ਰੂਰ ਹੋਣਾ ਚਾਹੀਦਾ। ਜੇ ਇਹ ਤੁਸੀਂ ਕਰ ਲਓਗੇ ਤਾਂ ਤੁਹਾਨੂੰ ਫਿਰ ਉਹ ਰੱਖਣਾ ਹੀ ਪਏਗਾ ਵੀ ਮੈਂ ਰੋਟੀ ਖਾਣੀ ਹੈ, ਮੈਨੂੰ ਮੈਂ ਕੰਘਾ ਰੱਖ ਲਵਾਂ ਤਾਂ ਰੋਟੀ ਖਾਣੀ, ਮੈਂ ਨਹੀਂ ਖਾਣੀ ਰੋਟੀ। ਆਪੇ ਇਹ ਗੱਲ ਹੋ ਜਾਏਗੀ। ਤੁਸੀਂ ਤੁਹਾਡੇ ਰਿਸ਼ਤੇਦਾਰ ਦੋਸਤ ਵਿੱਚ ਕੋਈ ਖਾਂਦੇ ਪੀਂਦੇ ਨੇ, ਉਹਨਾਂ ਦੇ ਘਰ ਜਾਓ, ਤੁਹਾਨੂੰ ਖਾਣ ਪੀਣ ਵਾਸਤੇ ਆਉਂਦੇ ਨੇ, ਆਪੋ ਖਾ ਪੀ ਲਾਂਗੇ, ਪਰ ਮਾਨ ਸਾਹਿਬ ਛੱਡਦੇ ਪਏ ਉਹਨੇ ਖਾ ਪੀ ਲਾਂਗੇ। ਉਹ ਕਿਸੇ ਜਾਇਦਾਦ ਦੀ ਲੋੜ ਨਹੀਂ, ਤੁਹਾਡੀ ਆਪ ਬਹੁਤ ਜ਼ਿਆਦਾ ਹੋ ਜਾਵੇ, ਪਰ ਆਪਣਾ ਕੁਝ ਕਰਕੇ ਖਾਓ ਤਾਂ ਕਿ ਸਾਡੀ ਜੀਵਨ ਯਾਤਰਾ ਸਫਲ ਹੋਵੇ, ਦਰਬਾਰ ਵਿੱਚ ਜਾ ਕੇ ਸਫਲ ਹੋਈਏ, ਸਫਲਾਂ ਦੀ ਖੁਸ਼ੀਆਂ से ਪ੍ਰਾਪਤ ਹੋਈਏ। ਫਿਰ ਨਾਮ ਦਾ ਜਾਪ ਕਰਨਾ, ਮਨ ਤੋਂ ਕਰਨਾ। ਜ਼ੁਬਾਨੀ ਰਸਨਾ ਰਮਤ ਸੁਨਤ ਸੁਖ ਸਰਾਉਣਾ, ਚਿਤ ਚੇਤੇ ਸੁਖ ਹੋਏ। ਉਹਨੂੰ ਚਿੱਤ ਨਾਲ ਯਾਦ ਕਰਨਾ ਤੇ ਉਸ ਵੇਲੇ ਇਹ ਕੋਸ਼ਿਸ਼ ਕਰਨੀ ਕਿ ਹੋਰ ਕੋਈ ਗੱਲ ਸਾਡੇ ਦੇ ਵਿੱਚ ਨਾ ਆਵੇ। ਤੁਸੀਂ ਆਪਣਾ ਦੁਕਾਨ ਦਾ ਹਿਸਾਬ ਕਰਦੇ ਹੋ ਨਾ, ਤੇ ਜੇ ਤੁਹਾਡੇ ਕੋਲ ਕੋਈ ਬੱਚਾ ਰੌਲਾ ਪਾਉਣ ਲੱਗ ਪਏ ਤਾਂ ਉਹ ਬੜੇ ਔਖੇ ਹੁੰਦੇ ਸੀ ਵੀ ਕਿਉਂ ਰੌਲਾ ਪਾਉਂਦਾ, ਮੇਰਾ ਕੰਮ ਰਹਿ ਗਿਆ ਵਿੱਚ। ਇਸ ਗੱਲ ਨਾਲ ਔਖੇ ਅਗਰ ਮੈਂ ਇਸ ਤਰ੍ਹਾਂ ਭਗਤ ਬੇਣੀ ਹੋਏ ਨੇ, ਉਹਨਾਂ ਦਾ ਲਿਖਿਆ ਕਿ ਗੁਰੂ ਬੇਣੀ ਭਗਤ ਕਰ ਜਾਏ ਕਾਦ ਬਹਿ ਦੇ ਲਾਵਾ। ਉਹ ਜਿਹਨੂੰ ਦੁੱਖ ਆਉਂਦੀ ਹੈ, ਘਰ ਸਭ ਵਸੂ ਮੰਗੀਆਂ ਵਰਸਲ ਕਰਕੇ ਚੱਤ ਲੰਘਾਵਾ। ਵਰਸਲ ਅਸੀਂ ਵੀ ਕਰਦੇ ਹਾਂ ਪੈਸੇ ਕਮਾਉਣ ਵਾਸਤੇ, ਪਰ ਉਹ ਇਸ ਕਰਕੇ ਵਰਸਲ ਕਰਦੇ ਹੈ ਕਿ ਮੇਰੀ ਭਗਤੀ ਵਿੱਚ ਫਰਕ ਨਾ ਪਵੇ। ਤੁਸੀਂ ਵੀ ਇਹ ਕੋਸ਼ਿਸ਼ ਕਰੋ ਕਿ ਮਨ ਨੂੰ ਟਿਕਾਉਣ ਦੀ ਕੋਸ਼ਿਸ਼ ਕਰੋ। ਹੋਰ ਦੁਨੀਆ ਦੇ ਕਾੜੇ ਤੇ ਬਹੁਤ ਸਾਰੇ ਨੇ, ਇਹਦੇ ਕਰੇ ਆਦਮੀ ਕਰ ਹੀ ਨਹੀਂ ਸਕਦਾ, ਪੂਰੇ ਨਹੀਂ ਆ ਸਕਦਾ ਇਹਨਾਂ ਦੇ, ਪਰ ਜੇ ਇਸ ਪਾਸੇ ਆ ਜਾਵੇ ਇਹ ਸਾਰੀਆਂ ਚੀਜ਼ਾਂ ਵਿੱਚ ਹੀ ਆ ਜਾਂਦੀਆਂ ਸਗਲਾਂ ਦੇ ਹੁਕਮ ਅਨੁਸਾਰ। ਤਾਂ ਮੈਨੂੰ ਇੱਥੇ ਹੁੰਦੇ ਤੁਸੀਂ ਦੱਸੋ ਕਿ ਤੁਹਾਡੇ ਕਿਹੜੇ ਸ਼ਹਿਰ 'ਚ ਕਿੰਨੇ ਆਦਮੀ ਨੇ ਇਸ ਕੰਮ ਵੀ ਨਾਲ ਗਾਏ ਨੇ, ਉਹ ਨਾਮ ਸਿਮਰਨ ਦੇ ਘੰਟਾ ਕਰਿਆ ਕਰਾਂਗੇ, ਜਾਂ 1 ਘੰਟੇ ਤੋਂ ਬਾਅਦ ਸਵੇਰੇ 2-3 ਘੰਟੇ ਕਰਿਆ ਕਰਾਂਗੇ। ਜੇ ਇੱਥੇ ਹੁੰਦੇ ਆਪ ਆਪਣੇ ਪ੍ਰਬੰਧਕਾਂ ਨੂੰ ਦੱਸੋ, ਉਹ ਮੈਨੂੰ ਦੱਸਣ, ਮੈਨੂੰ ਬਹੁਤ ਖੁਸ਼ੀ ਹੋਏਗੀ। ਬਾਣੀ ਸ਼ੁੱਧ ਕਰਕੇ ਕੰਠ ਕਰਿਆ ਕਰੋ। ਜਿਹੜੇ ਬੱਚੇ ਬਾਣੀ ਸ਼ੁੱਧ ਪੜ੍ਹਨ ਉਹ ਆਪਣਾ ਕੰਠ ਕਰਕੇ ਬਾਣੀ ਪੜ੍ਹਨ, ਰੱਬਾ ਨੂੰ ਪੜ੍ਹਨ ਕਰੇ। ਮੈਂ ਇਹਦੀ ਤਰਫ ਜਿਹੜੇ ਬੱਚੇ ਨੇ ਸਿੱਧੀਆਂ ਪੱਗਾਂ ਬੰਨ੍ਹਣ ਵਾਲੇ, ਉਹ ਵੱਡਿਆਂ ਪਿੱਛੇ ਲੋਕਾਂ ਨੇ ਉਹ ਵੀ ਅਗਲੇ ਪਾਸੇ ਆ ਜਾਣ, ਪਤਾ ਲੱਗ ਜਾਏ ਛੋਟੇ ਬੱਚੇ ਕਿਹੜੇ ਨੇ। मैं जगजीत सिंह विजय सिंह जान का लड़का, ये ऐसे पग नाल जिंदा, ये स्कीइंग विचों फर्स्ट आया अमेरिका में जाके। ਤੁਹਾਨੂੰ ਪਤਾ ਹਾਕੀ ਵਾਲੇ ਸਾਡੇ ਸ਼ਹਿਰੇ ਪੱਗਾਂ ਨਾਲ ਸਾਰੇ ਕਰਦੇ ਸਨ। ਆ ਭਮਰਾ ਪਰਿਵਾਰ ਤਕਰੀਬਨ ਸਾਰਾ ਹੀ ਇਸ ਤਰ੍ਹਾਂ ਦੀਆਂ ਪੱਗਾਂ ਨਾਲ, ਹੋਰ ਵੀ ਕਈ ਸਰੀਰ ਨੇ ਜਿਹੜੇ। ਬਹੁਤ ਖੁਸ਼ੀ ਹੈ ਸਭਨਾਂ ਦੀ ਕਿਰਪਾ ਨਾਲ, ਤੁਹਾਡੀ ਸਭਨਾਂ ਦੀ ਖੁਸ਼ੀਆਂ ਨੇ। ਤੇ ਬਾਕੀ ਜੇ ਬਜ਼ੁਰਗ ਨੇ ਆਪਣੇ ਆਪਣੇ ਬੱਚਿਆਂ ਨੂੰ ਸਿੱਧੀਆਂ ਪੱਗਾਂ ਰੋਜ਼ ਬਣਾਇਆ ਕਰਨ, ਪੱਕੀਆਂ ਬਣਾਉਣ ਸਿੱਧੀਆਂ ਪੱਗਾਂ। ਜਿਹਨਾਂ ਨੇ ਸਾਰੇ ਸਿੱਧੇ ਨੇ, ਇਹ ਕੋਸ਼ਿਸ਼ ਕਰੋ ਵੀ ਸਿੱਧੇ ਵਾਲੇ ਕੱਪੜੇ ਵੀ ਹੌਲੀ ਹੌਲੀ ਇਹ ਸਿੱਧੇ ਹੋ ਜਾਣ ਸਾਰਿਆਂ ਦੇ। ਚੰਗਾ ਵੈਸੇ पानी में जला निकल के अक्सर जितने महापुरुष का शब्दा में जन्म लिखते हैं, बलहार राज गुरु जी चौथी पातशाही लिखते हैं, गंगा जमुना गोदावरी सरस्वती वे जल है सुंदर। ਰਜਿੰਦਰ ਸਿੰਘ ਕੰਵਲ, ਇਹਨਾਂ ਦੇ ਪਿਤਾ ਦਾ ਨਾਮ ਰਜਿੰਦਰ ਸਿੰਘ, ਤੇ ਇਹਨਾਂ ਨੂੰ ਵੀ ਕੰਵਲ ਆਖਿਆ ਜਾਂਦਾ। ਇਹਨਾਂ ਨੇ ਗੱਤੀ ਕੀਤੀ ਸੀ, ਵਿਆਹ ਗੱਤ ਕੀਤਾ, ਦਾੜੀ ਕੱਟੀ ਹੈ, ਤੇ ਇਹਨਾਂ ਨੇ ਆਖਿਆ ਮੈਨੂੰ ਜੋ ਹੋਵੇ ਮੈਂ ਪ੍ਰਵਾਨ ਕਰਾਂਗਾ। ਇਹਨਾਂ ਨੂੰ 1100 ਪਾਉ ਤੇ 40 ਦਿਨ ਇੱਕ ਮਾਲਾ ਬਜਦੀ ਕਬੋਤੀ ਰੋਜ਼ ਪੜ੍ਹਨ ਵਾਸਤੇ ਆਖਿਆ ਗਿਆ। ਇਹਨਾਂ ਨੇ ਪ੍ਰਵਾਨ ਕੀਤਾ। ਰਾਹ ਤੋਂ ਸਾਥ ਨੂੰ ਧਿਆਨ ਰੱਖਿਆ ਕਰੇ, ਆਪਣੇ ਰਾਹ 'ਤੇ ਚੱਲੇ ਆਪਾਂ ਚੰਗੇ ਲੱਗਦੇ ਹਾਂ।
जी देखो कि बड़ी खुशी की गल है हर त्यौहार से ਜਾਂ ਹੋਰ ਕਿਸੇ ਵੀ ਕੰਮ ਤੇ ਨਾਮਧਾਰੀ ਜਿਹੜੇ ਨੇ ਸਾਥ ਦਿੰਦੇ ਨੇ ਤੇ ਇਹ ਗੱਲ ਬੜੇ ਧਿਆਨ ਨਾਲ ਸੋਚਣ ਵਾਲੀ ਹੈ ਵੀ ਜੇ ਤੁਸੀਂ ਨਾਮਧਾਰੀ ਹੈਗੇ ਹੋ ਤਾਂ ਹੀ ਉਹ ਆਉਂਦੇ ਨੇ ਵੀ ਨਾਮਧਾਰੀ ਜਿਹੜੇ ਨੇ ਸਾਨੂੰ ਸਾਥ ਦਿੰਦੇ ਨੇ ਜੇ ਪਹਿਲਾਂ ਤੁਸੀਂ ਆਪ ਹੀ ਕੋਈ ਕਿਸੇ ਪਾਸੇ ਤੁਰ ਜਾਏ ਕੋਈ ਕਿਸੇ ਪਾਸੇ ਫਲਾਣਾ ਉਹਦਾ ਧਿਆਨ ਦਵਾਉਂਦਾ ਫਲਾਣਾ ਇਸ ਤਰ੍ਹਾਂ ਕਰਦਾ ਆਪਣੇ ਬੱਚਿਆਂ ਨੂੰ ਤਗੜੇ ਨੂੰ ਬਚਾਓ ਇਸ ਗੱਲ ਨੂੰ ਤੇ ਆਪਣੇ ਰਾਹ ਤੇ ਆਓ ਤੇ ਕੱਲ੍ਹ ਮੈਂ ਆਖਿਆ ਵੀ ਜੋ जाको ठाकुर ऊंचा हो सो जान पर कर जाग ना सोई ਤੁਸੀਂ ਬਹੁਤ ਤਗੜੇ ਹੋ ਗਏ ਬੱਚਿਆਂ ਦਾ ਧਿਆਨ ਰੱਖੋ ਕਿ ਇਸ ਪਾਸੇ ਨਾ ਜਾਣ ਦਿਓ ਆਪ ਭਜਨ ਕਰੋ ਬੱਚਿਆਂ ਨੂੰ ਭਜਨ ਕਰਾਓ ਫਿਰ ਉਠਾ ਕੇ ਉਹਨਾਂ ਨੂੰ ਆਪੋ ਸਤਿਗੁਰੂ ਰਾਮ ਸਿੰਘ ਦਾ ਧਿਆਨ ਕਰੋ ਤਾਂ ਸਤਿਗੁਰੂ ਰਾਮ ਸਿੰਘ ਦੇ ਦਰਸ਼ਨ ਹੋ ਜਾਣਗੇ ਸਭ ਕੁਝ ਮਿਲ ਜਾਏਗਾ ਤੇ ਇੱਕ ਜਿਹੜੇ ਸੂਬੇ ਸਾਹਿਬ ਨੇ ਉਹ ਪ੍ਰਧਾਨਾਂ ਤੋਂ ਸੈਕਟਰੀਆਂ ਤੋਂ ਸਭ ਤੋਂ ਉੱਤੇ ਨੇ ਇਸ ਗੱਲ ਦਾ ਸਾਰੇ ਧਿਆਨ ਰੱਖਿਆ ਕਰੋ ਬਾਬਾ ਗੁਰਦਿਆਲ ਸਿੰਘ ਹੋਰੀ ਇਹਨਾਂ ਕੋਲ ਜਿਹੜਾ ਲੀਡ ਬ੍ਰੈਡਫੋਰਡ ਸਕਾਟਲੈਂਡ ਸੂਬਾ ਤਹਿਸੀਲਦਾਰ ਕੋਲ ਈਸਟ ਲੰਡਨ ਐਸੈਕਸ ਸੂਬਾ ਦੇਸ਼ਵਰ ਸਿੰਘ ਬਰਮਿੰਗਮ ਈਸਟ ਤੇ ਵੈਸਟ ਮਿਡਲੈਂਡ ਕਵੈਂਟਰੀ ਲੈਸਟਰ ਇਹ ਆਪੋ ਆਪਣੇ ਨਾਮ ਕਰ ਲਓ ਆਪੋ ਆਪਣਾ ਦਸਾਂ ਤੇ ਇਹਨਾਂ ਦਾ ਸੂਬਿਆਂ ਨੂੰ ਆਪੋ ਆਪਣੇ ਇਲਾਕੇ 'ਚ ਤੁਸੀਂ ਪਹੁੰਚਾਓ ਚੌਥਾ ਦਾ ਇਲਾਕਾ ਇਹਨਾਂ ਸੂਬਾ ਗੁਰਦਿਆਲ ਸਿੰਘ ਦਾ ਚੌਥਾ ਦਾ ਸੂਬਾ ਗੁਰਦਿਆਲ ਸਿੰਘ ਦਾ ਕੋਲ ਤੁਹਾਨੂੰ ਬਹੁਤ ਕੁਝ ਦੱਸਿਆ ਗਿਆ ਨਾਮਧਾਰੀ ਬਣਨ ਵਾਸਤੇ ਪਤਾ ਨਹੀਂ ਕਿੰਨਾ ਸਬਰਾਂ ਨੇ ਜਿਹੜਾ ਕੱਟ ਕੇ ਸਾਡਾ ਧਰਮ ਆਪਣੇ ਇਸ ਥਾਂ ਲਿਆਂਦਾ ਹੈ ਇੱਥੋਂ ਬੈਠ ਕੇ ਪਿਛਾ ਨਾ ਖਿਸਕਾਓ ਸਬਰੇ को उद्यम करो ਅੱਗੇ ਨੂੰ ਬਹੁਤ ਕਿਰਪਾ ਸਬਰਾਂ ਦੀ ਬਹੁਤ ਸਾਰੇ ਬੱਚੇ ਸਿੱਧੀਆਂ ਪੱਗਾਂ ਬੰਨ੍ਹਦੇ ਨੇ ਉੱਥੇ ਭਜਨ ਕਰਦੇ ਨੇ ਕੀਰਤਨ ਕਰਦੇ ਨੇ ਬੱਚੀਆਂ ਕਰਦੀਆਂ ਨੇ ਇਹ ਬਹੁਤ ਵੱਡੀ ਕਿਰਪਾ ਹੈ ਪਰ ਕਿਤੇ ਕਿਤੇ ਇਹ ਸੁਣਨ ਨੂੰ ਆਉਂਦਾ ਕੋਈ ਫਲਾਣਾ ਨਾਮਧਾਰੀ ਜਿਹੜਾ ਉਹ ਕੈਨੇਡਾ ਵਿੱਚ ਜਾਂ ਹੋਰ ਕਿਸੇ ਥਾਂ ਫਲਾਣੇ ਗੋਰੇ ਦੇ ਮਗਰ ਲੱਗ ਗਿਆ ਫਲਾਣੇ ਦੇ ਲੱਗ ਗਿਆ ਇਹ ਕੰਮ ਬਿਲਕੁਲ ਝਗੜੇ ਤੋਂ ਛੱਡੋ ਤੇ ਆਪਣੇ ਜਿਹੜੇ ਬੱਚੇ ਨੇ ਆਪਣੇ ਮਾਤਾ ਪਿਤਾ ਨੂੰ ਰੋਕਣ ਤੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਇਸ ਪਾਸੇ ਤੋਂ ਰੋਕਣ ਝਗੜੇ ਹੋ ਕੇ ਇਸ ਪਾਸੇ ਸਬਰਾਂ ਦਾ ਪਾਸਾ ਜਿਹੜਾ ਉਹ ਤਿਆਰ ਕਰੋ ਸਤਿਗੁਰੂ ਰਾਮ ਸਿੰਘ ਦਾ ਇਤਿਹਾਸ ਇੰਨਾ ਉਜਲ ਹੈ ਕਿ ਹੋਰ ਕੋਈ ਮਿਲਦਾ ਨਹੀਂ ਇਸ ਦੇ ਮੁਤਾਬਕ ਜਿਹੜੇ ਸਤਸੰਗੀ ਨੇ ਸਤਿਗੁਰੂ ਪ੍ਰਤਾਪ ਸਿੰਘ ਜੀ ਬਾਜ ਇੱਕ ਨਾ ਸਭ ਗੰਜ ਕੇ ਆਖੋ ਤਾਂ ਸੀ ਸਤਿਗੁਰੂ ਪ੍ਰਤਾਪ ਸਿੰਘ ਜੀ ਬਾਜ ਦੇ ਉਦੇਸ਼ ਵਿੱਚ ਜਿਹੜਾ ਸਤਸੰਗੀ ਹੈ ਨਾ ਉਹ ਭਾਵੇਂ ਕਿਸੇ ਪਾਸੇ ਨੂੰ ਸਤਸੰਗ ਲੱਗਾ ਹੋਵੇ ਉਹ ਕਦੇ ਕਿਸੇ ਦੀ ਨਿੰਦਿਆ ਨਹੀਂ ਕਰਦਾ ਕਿਸੇ ਨੂੰ ਮਾੜਾ ਸ਼ਬਦ ਨਹੀਂ ਆਉਂਦਾ ਇਹ ਨਿਸ਼ਾਨੀ ਹੈ ਸਤਸੰਗ ਦੀ ਇਹ ਸਾਡੇ ਵਿੱਚ ਨਿਸ਼ਾਨੀ ਹੈਗੀ ਰਾਣੀ ਸਾਹਿਬ ਜਾਂ ਹੋਰ ਕਈ ਥਾਈਂ ਖਾਸ ਨੂੰ ਬੜੀ ਕਿਰਪਾ ਕਰਦੀ ਸਵੇਰੇ ਉੱਠ ਕੇ ਜੁੜ ਕੇ ਦੋ 400 ਸਰੀਰ ਨਾਮ ਸਿਮਰਨ ਕਰਦੇ ਨੇ ਤੁਹਾਡੇ ਕੋਲ ਇੰਨੀ ਵਧੀਆ ਜਗ੍ਹਾ ਹੈ ਤੁਸੀਂ ਆਪ ਬੜੇ ਵਧੀਆ ਇੱਥੇ ਇਹੋ ਜਿਹਾ ਪ੍ਰੋਗਰਾਮ ਬਣਾਓ ਕੋਈ ਤੁਸੀਂ ਵਰਨਿੰਗ ਨਿਵਾਸੀ ਜਿਹੜੇ ਤੁਹਾਡੇ ਚੋਂ ਕੋਈ ਬਾਹਰ ਨਾ ਰਹੇ ਐਤਵਾਰ ਨੂੰ ਸਾਰੇ ਇੱਥੇ ਆ ਕੇ ਸਵੇਰੇ 3 ਵਜੇ ਤੋਂ 2 ਵਜੇ ਤੋਂ ਆ ਕੇ ਦਿਨ ਕੱਢੂਗਾ ਨਾਲੇ ਸ਼ਨੀਵਾਰ ਲੱਗੇ ਇਹ ਐਤਵਾਰ ਦਾ ਬਣਾ ਲਓ ਫਿਰ ਹੌਲੀ ਹੌਲੀ ਨਾਲ ਵੀਰਵਾਰ ਲਾ ਲਓ ਹੌਲੀ ਹੌਲੀ ਕਰਦੇ ਕਰਦੇ ਸਾਰੇ ਵਾਰ ਇੱਥੇ ਸਾਰੇ ਕੰਮ ਛੱਡ ਕੇ ਭਜਨ ਕਰਿਆ ਕਰੋ ਆ ਕੇ ਤਾਂ ਕਿ ਸਤਿਗੁਰਾਂ ਦੇ ਕਵੀ ਰਾਮ ਸਿੰਘ ਜੀ ਪਾਤਸ਼ਾਹ ਨੇ ਹੁਕਮ ਦਿੱਤਾ ਕਿ ਜਿਹੜਿਆਂ ਨੇ ਤੁਹਾਡੇ ਵੱਲ ਵਕਤ ਲਾਉਣਾ ਉਹ ਸਾਡੇ ਵਾਸਤੇ ਭਜਨ ਪਾਠ ਕਰਨੀਆਂ ਕਰੋ ਜਿਹੜਾ ਸਤਿਗੁਰਾਂ ਦਾ ਹੁਕਮ ਹੈ ਉਹਨਾਂ ਦਾ ਹੀ ਫਲ ਪ੍ਰਾਪਤ ਕਰਨ ਜਿਹੜੇ ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਅਸੀਂ ਕਰਦੇ ਹਾਂ ਜਿਹੜਾ ਜਿੱਥੇ ਬਹੁਤ ਚੰਗੀਆਂ ਚੀਜ਼ਾਂ ਹੋਣ ਉੱਥੇ ਕੋਈ ਮਾੜੀ ਚੀਜ਼ ਵੀ ਹੁੰਦੀ ਰਹਿੰਦੀ ਹੈ ਪਰ ਉਹਨੂੰ ਵਿੱਚੋਂ ਚੁਣ ਕੇ ਠੀਕ ਕਰਦੇ ਰਹਿਣਾ ਚਾਹੀਦਾ ਕਾਲਪੁਰ ਦੀ ਰਿਆਇਤ ਜਿੱਥੇ ਬਹੁਤ ਮਾੜੀ ਚੀਜ਼ਾਂ ਹੋਣ ਉੱਥੇ ਵੀ ਚੰਗੀ ਚੀਜ਼ ਬੜੀ ਕੁਦਰਤੀ ਆਉਂਦੀ ਰਹਿੰਦੀ ਹੈ ਇਹਨੂੰ ਰੋਕ ਨਹੀਂ ਸਕਦਾ ਕੋਈ ਅੱਜ ਭਗਵਾਨ ਰਾਮ ਦਾ ਦਿਨ ਹੈ ਯੂਥ ਕਮੇਟੀ ਦੇ ਨੇ ਉਹਨਾਂ ਨੇ ਭਗਵਾਨ ਰਾਮ ਦਾ ਨਾਮ
ਦੱਸਿਆ। ਤੇ ਜਿਹੜੇ ਇੱਥੇ ਰਹਿੰਦੇ ਨੇ ਨਾ ਉਹ ਇਕੱਠੇ ਹੋ ਕੇ ਮੁਸਲਮਾਨਾਂ ਦੇ ਜਿਹੜੇ ਮਨਾਉਂਦੇ ਨੇ, ਹਿੰਦੂ ਮੁਸਲਮਾਨ ਸਿੱਖ ਤੇ ਉਹ ਵੀ ਆ ਕੇ ਇਕੱਠੇ ਮਿਲਦੇ ਨੇ। ਪਰ ਅਸੀਂ ਆਪਸ ਵਿੱਚ ਵੀ ਸਾਡਾ ਜਿਹੜਾ ਕੰਮ ਹੈ ਨਾ ਉਹ ਕਿੰਨਾ ਕਰਦਾ ਜਾਂਦਾ ਹੈ। ਇੱਕ ਦੂਜੇ ਨਾਲ ਤਾਲਮੇਲ ਪੈਦਾ ਕਰੋ ਤੇ ਆਪਣੇ ਬੱਚਿਆਂ ਨੂੰ ਤੜਕੇ ਉੱਠ ਕੇ ਘੱਟੋ ਘੱਟ ਅੱਧਾ ਘੰਟਾ ਪੌਣਾ ਘੰਟਾ ਆਪਣੀ ਰੰਗਤ ਦਿਓ। ਉਹਨਾਂ ਨੂੰ ਦੱਸੋ ਕਿ ਸਾਡੇ ਸਤਿਗੁਰਾਂ ਦੇ ਇਹ ਹੁਕਮ ਨੇ, ਇਹਨਾਂ ਵਿੱਚ ਚੱਲਿਆ ਸਾਡਾ ਕਾਰੋਬਾਰ ਹੋ ਸਕਦਾ। ਕਿੰਨੇ ਸਾਲ ਹੋ ਗਏ ਨੇ ਸਾਨੂੰ ਜੇ ਇਕੱਠੇ ਰਹਿੰਦਿਆਂ ਨੂੰ। ਆਪਣੇ ਸਾਰੇ ਹਰ ਸਾਲ ਦੀ ਗਿਣਤੀ ਕਰੋ ਵੀ ਇਹ ਸਾਲ ਸਾਡਾ ਕਿੰਨਾ ਨਾਮ ਸਿਮਰਨ ਹੋਇਆ, ਕਿੰਨੀ ਬਾਣੀ ਪੜ੍ਹੀ ਗਈ, ਕਿੰਨਾ ਭਜਨ ਕੀਤਾ, ਕਿੰਨਾ ਅਸਾਂ ਲੋਕ ਕਿਸੇ ਦੇ ਖਿਲਾਫ ਬੋਲਿਆ। ਇਹ ਪਤਾ ਲੱਗੇ ਕਿ ਸਾਡੀ ਆਮਦਨ ਤੇ ਖਰਚ ਕਿੰਨਾ ਕਿੰਨਾ ਸਾਡਾ ਬਗੈਰ ਮਤਲਬ ਤੋਂ ਕੋਈ ਨਾ ਕੋਈ ਗੱਲਾਂ ਬਾਤਾਂ ਕਰਦੇ ਆ, ਦਿਹਾੜੀ ਲੱਗ ਜਾਂਦੀ। ਪਰ ਨਾਮ ਸਿਮਰਨ ਕਰਨਾ, ਅਰੇ ਜਿੰਨੇ ਤੁਹਾਡੇ ਬੱਚੇ ਨੇ ਇਹਨਾਂ ਨੂੰ ਗੁਰੂ ਕੀ ਜ਼ਰੂਰ ਪੜ੍ਹਾਓ। ਰਹਿਤਨਾਮਾ ਸਤਿਗੁਰੂ ਰਾਮ ਸਿੰਘ ਦਾ ਹਰ ਬੱਚੇ ਨੂੰ ਪੜ੍ਹਨਾ ਚਾਹੀਦਾ। ਕਈ ਕੁਝ ਬੱਚੇ ਐਸੇ ਵੀ ਜਿਨ੍ਹਾਂ ਨੇ ਕੰਠ ਕਰਕੇ ਤੇ ਰਹਿਤਨਾਮਾ ਕੰਠ ਸੁਣਾਇਆ। ਛੋਟੇ ਛੋਟੇ ਬੱਚੇ 4-5 ਸਾਲ ਦੇ ਬੱਚਿਆਂ ਨੂੰ ਰਹਿਤਨਾਮਾ ਕੰਠ ਕਰਾਓ, ਉਹਨਾਂ ਕੋਲ ਸੁਣੋ, ਉਹਨਾਂ ਨੂੰ ਪੁੱਛੋ ਇਹਦਾ ਮਤਲਬ ਕੀ ਹੈ। ਆਪਾਂ ਕਿੰਨੇ ਤੁਸੀਂ ਕਿੰਨਾ ਮੰਨਦੇ ਹੋ ਇਸ ਰਹਿਤਨਾਮੇ, ਇਹਦੇ ਨਾਲ ਆਪਣੇ ਬੱਚਿਆਂ 'ਤੇ ਬਹੁਤ ਵੱਡਾ ਅਸਰ ਹੋ ਸਕਦਾ ਹੈ। ਅਤੇ ਤੁਸੀਂ ਇਸ ਪਾਸੇ ਧਿਆਨ ਦਿਓ। ਮਾਇਆ ਦੀ ਗੱਲ ਵਾਲੀ ਨੇ ਕੀਤੀ ਹੈ ਤੇ ਇਸੇ ਤਰ੍ਹਾਂ ਦੀ ਹੈ ਵੀ ਵੱਡੇ ਜਿਹੜੇ ਅਰਥ ਕਰਦੇ ਨੇ ਮਾਇਆ, ਮੇਰੇ ਕੰਨਾਂ ਦੀ ਜਾਂ ਮਾਂ ਦਾ ਮਤਲਬ ਜੋ ਕੁਛ ਵੀ ਨਹੀਂ, ਉਹ ਮਾਇਆ ਹੈ। ਇਹ ਇੰਨਾ ਭੁਲੇਖਾ ਹੈ ਇਸ ਮਾਇਆ ਦਾ ਕਿ ਇਸ ਨੂੰ ਸਮਝਣਾ ਬੜਾ ਔਖਾ ਹੈ। ਬਾਣੀ 'ਚ ਲਿਖਿਆ ਚਿੱਤਰ ਵਿਚਿੱਤਰ ਵਿਮੋਹਤ ਬਿਰਲਾ ਬੁਝਿਆ ਕੋਈ। ਕਿਸੇ ਨੂੰ ਪਤਾ ਲੱਗਦਾ ਕਿ ਇਹ ਕਿਹੜੀ ਚੀਜ਼ ਹੈ। ਸਾਡੇ ਹੱਥਾਂ ਵਿੱਚੋਂ ਚਲੀ ਜਾਂਦੀ ਹੈ, ਸਾਨੂੰ ਨਹੀਂ ਪਤਾ ਲੱਗਦਾ। ਪਰ ਜਿਹੜਾ ਨਾਮ ਸਿਮਰਨ ਹੈ ਉਹ ਜਿਹੜਾ ਕਰੇਗਾ ਉਹਦੀ ਮਾਇਆ ਵੀ ਸਫਲ ਹੁੰਦੀ ਸਤਿਗੁਰਾਂ ਦੇ ਹੁਕਮ ਅਨੁਸਾਰ। ਇਹ ਸਤਿਗੁਰੂ ਰਾਮ ਸਿੰਘ ਨੇ ਲਿਖਿਆ ਤੇ ਪੂਜਾ ਦਾ ਧਨ ਜਿਹੜਾ ਇਹ ਦਬਾ ਦਿੰਦਾ, ਇਹ ਛੱਡਦਾ ਨਹੀਂ ਬੰਦੇ ਨੂੰ। ਤੁਸੀਂ ਜਿਹੜੇ ਆ ਕੇ ਐਤਵਾਰ ਨੂੰ ਇਕੱਠੇ ਹੋ ਕੇ, ਮੈਂ ਹੁਣ ਇਹ ਨਹੀਂ ਕਰਦਾ ਮੈਂ ਆਖਾਂ ਵੀ ਤੁਸੀਂ ਨਾਲ ਖਾਓ, ਤੁਸੀਂ ਆਪ ਹੀ ਸਮਝ ਲਓ ਕਿ ਤੁਸੀਂ ਕਿੰਨੇ ਦਿਨਾਂ ਇੱਥੇ ਆਉਣਾ। ਉੱਥੇ ਪਤਾ ਲੱਗ ਜਾਏਗਾ ਕਿ ਜਿਸ ਤਰ੍ਹਾਂ ਦੇ ਨਾ ਗੱਲਾਂ ਉੱਪਰ ਤਪਾਸ ਨਾ ਹੋ ਗਈ। ਜਿਸ ਖਾਦੀ ਤਤਕਾਲ ਮਰ ਜਾਏ, ਕਾਲ ਵੀ ਆਖੇ ਵੀ ਉਹ ਖਾ ਕੇ ਮਰ ਜਾਏ, ਕਿਉਂ ਖਾ ਕੇ ਮਰ ਜਾਏ, ਉਹ ਨਹੀਂ ਕਰਦੇ ਕਦੇ ਮਰਦਾ। ਜਦ ਖਾ ਜਾਏਗਾ ਨਾ ਆਖੇ ਵੀ ਨਾ ਜਾ ਕੇ ਮਰ ਜਾਣਾ। ਤਾਂ ਇਸੇ ਤਰ੍ਹਾਂ ਹੀ ਤੁਸੀਂ ਵਿਸ਼ਾਖਾ ਜੀ ਨਾਮ ਨਹੀਂ ਲਿਖਾਉਂਦੇ ਨਾਲ ਖਾਓ, ਪਰ ਜਦੋਂ ਤੁਸੀਂ ਕਰਨ ਲੱਗ ਪਓਗੇ ਨਾ ਤੁਹਾਡੀ ਉੱਥੇ ਸੁਭਾ ਪਹੁੰਚੇਗੀ ਕਿ ਉੱਥੇ ਗਰਮੀ ਹੋ ਜਾਵੇ, ਇੰਨੇ ਸਵੇਰੇ ਉੱਠ ਕੇ ਨਾਮ ਸਿਮਰਨ ਕਰਦੇ। ਐਸਾ ਸੁਭਾਅ ਹੈ ਆਦਮੀ ਦਾ। ਗੁਰੂ ਰਾਮ ਸਿੰਘ ਦੇ ਪਾਸੇ ਨੇ ਹੁਕਮਨਾਮਾ ਵਿੱਚ ਲਿਖਿਆ, ਰਹਿਤਨਾਮਾ ਵਿੱਚ ਲਿਖਿਆ, ਤੁਸੀਂ ਹਰ ਵਕਤ ਆਪਣੀ ਭਲਾਈ ਛਪਾਉਣ ਦੀ ਕਰਨੀ। ਅਸੀਂ ਭਲਾਈ ਨਹੀਂ ਛਪਾਉਂਦੇ, ਅਸੀਂ ਬੁਰਾਈ ਛਪਾਉਂਦੇ ਹਾਂ। ਇਹ ਉਹਦੇ ਉਲਟ ਹੋ ਜਾਂਦਾ। ਸਤਿਗੁਰਾਂ ਦੇ ਸਿੱਖਾਂ ਨੇ ਕਿੰਨੇ ਕਿੰਨੇ ਕੰਮ ਕੀਤੇ। ਇੱਕ ਸਿੱਖ ਮੁਕਤਸਰ ਕੋਈ ਨਿਹੰਗ ਸਿੰਘ ਸੀ, ਉਹ ਲੜ ਪਿਆ ਉਹਦੇ ਨਾਲ ਤੇ ਉਹਨੇ ਉਹਨੂੰ ਟੋਟਾ ਮਾਰਿਆ ਤੇ ਪਾੜ ਦਿੱਤਾ। ਨਾਮਧਾਰੀ ਸਿੱਖ ਦਾ ਸਮਾਂ ਲੰਘ ਗਿਆ। ਐਸਾ ਸਮਾਂ ਆ ਗਿਆ ਵੀ ਇੱਕ ਦਿਨ ਉਹ ਨਿਹੰਗ ਸਿੰਘ ਜਿਹੜਾ ਨਾ ਉਹਨੂੰ ਦਸਤ ਲੱਗ ਗਏ ਜਾਂ ਉਲਟੀਆਂ ਲੱਗ ਗਈਆਂ ਤੇ ਉਹ ਬਾਹਰ ਗਿਆ ਸੌ ਦਿਸ਼ਾ ਤੇ ਉੱਥੇ ਡਿੱਗ ਕੇ ਬੇਹੋਸ਼ ਹੋ ਗਿਆ। ਉਹ ਨਾਮਧਾਰੀ ਸਿੰਘ ਜਿਹੜਾ ਸੀ ਜਾਂਦੇ ਉਹਨੇ ਵੇਖਿਆ ਵੀ ਇਹ ਬੇਹੋਸ਼ ਪਿਆ। ਉਹ ਚੁੱਕ ਕੇ ਆਪਣੇ ਘਰ ਲੈ ਆਇਆ। ਘਰ ਲਿਆ ਕੇ ਸੇਵਾ ਕੀਤੀ, ਉਹਨੂੰ ਹੋਸ਼ ਆਈ। ਜਿਸ ਵੇਲੇ ਉਹਨੇ ਵੇਖਿਆ ਇਹ ਉਹ ਬੰਦਾ ਜਿਹਨੂੰ ਮੈਂ ਮਾਰਿਆ ਸੀ ਉਹ ਡਰ ਗਿਆ ਬੜਾ। ਉਹਨੇ ਆਖਿਆ ਤੂੰ ਡਰ ਨਾ, ਮੈਂ ਤੈਨੂੰ ਮਾਰਨ ਵਾਸਤੇ ਨਹੀਂ, ਮੈਂ ਤੇਰੀ ਸੇਵਾ ਕਰਨ ਵਾਸਤੇ ਦਿੱਤਾ। ਉਹਨੇ ਸੇਵਾ ਕੀਤੀ, ਉਹ ਰਾਜੀ ਹੋ ਗਿਆ ਤੇ ਉਹਨੇ ਫਿਰ ਆਖਿਆ ਵੀ ਮੈਨੂੰ ਵੀ ਆਪਣੇ ਗੁਰੂ ਦਾ ਸਿੱਖ ਬਣਾਇਆ। ਇਸ ਤਰ੍ਹਾਂ ਸਿੱਖ ਬਣਦੇ ਨੇ। ਇਹ ਬਾਣੀ ਤੋਂ ਲਿਖੀਆਂ ਸਤਿਗੁਰੂ ਰਾਮ ਸਿੰਘ ਦੇ ਸਿੱਖਾਂ ਨੇ ਪੂਰੀਆਂ ਕੀਤੀਆਂ ਨੇ। ਲਿਖਿਆ ਹੈ ਸਸਤਰ ਤੀਖਣ ਕਾਠ ਡਾਰਿਓ ਮਨ ਕੀਨੋ ਰੋਸ, ਕਾਜ ਬਾਹੂ ਕੋ ਲੈ ਸਵਾਰਿਓ ਕਿਸ ਨਦੀ ਨੂੰ ਦੋਸਤ। ਇਹ ਬੜੀ ਔਖੀ ਗੱਲ ਹੈ, ਪਰ ਇਹ ਸਤਿਗੁਰੂ ਰਾਮ ਸਿੰਘ ਦੇ ਸਿੱਖਾਂ ਨੇ ਕੀਤੀ। ਗੁਰੂ ਰਾਮ ਸਿੰਘ ਦੇ ਸਿੱਖਾਂ ਨੇ ਉਹਨਾਂ ਗੁਰੂ ਰਾਮਦਾਸ ਜੀ ਤੋਂ ਸਾਨੂੰ ਸਫਲ ਕੀਤਾ। ਜਿਹੜੀਆਂ ਲਿਖੀਆਂ ਨੇ ਸਮੁੰਦ ਸਾਗਰ ਹੋਵੇ ਬਹੁ ਖਾਰਾ, ਗੁਰ ਸਿੱਖ ਲੰਘ ਗੁਰੂ ਪੈ ਜਾਈ। ਉਹ ਗੁਰੂ ਦੇ ਸਿੱਖ
ਸਮੁੰਦਰ ਤੋਂ ਕਿਹੜੇ ਲੰਘੇ ਨੇ, ਕਿਹੜੇ ਕਿਸੇ ਗੁਰੂ ਦੇ ਸਿੱਖ ਲੰਘੇ ਨੇ, ਤੁਸੀਂ ਇਤਿਹਾਸ ਵੇਖ ਲਓ। ਬਗੈਰ ਸਤਿਗੁਰੂ ਗੁਲਾਮ ਸਿੰਘ ਤੋਂ, ਉਹ ਵੀ ਸਤਿਗੁਰੂ ਗੁਲਾਮ ਸਿੰਘ ਦੇ ਸਿੱਖਾਂ ਨੇ, ਉਹ ਤੁਹਾਂ ਸਫਲ ਕੀਤੀਆਂ ਨੇ, ਜਿਵੇਂ ਇੰਨੀਆਂ ਰਹਿ ਜਾਂਦੀਆਂ ਨੇ। ਤੁਸੀਂ ਆਪਣੇ ਬੱਚਿਆਂ ਨੂੰ ਬਾਣੀ ਕੰਠ ਕਰਾਓ, ਇੱਕ ਦੋ ਤੁਹਾਂ ਕੰਠ ਕਰਾਓ। ਜਦੋਂ ਮੁੜ ਕੇ ਆਉਣ ਦਾ ਵੇਲਾ ਹੋਵੇ, ਉਸ ਵੇਲੇ ਪਤਾ ਲੱਗੇ ਕਿ ਇਹਨਾਂ ਬੱਚਿਆਂ ਨੇ ਇੰਨੀ ਬਾਣੀ ਕੰਠ ਕੀਤੀ ਹੈ। ਬੱਚੀਆਂ ਜਿਹੜੇ ਸ਼ਬਦ ਪੜ੍ਹਦੇ ਨੇ, ਉਹਨਾਂ ਨੂੰ ਕੰਠ ਕਰਨੇ ਚਾਹੀਦੇ ਨੇ। ਬਹੁਤ ਖੁਸ਼ੀ ਦੀ ਗੱਲ ਹੈ, ਸ਼ਬਦ ਪੜ੍ਹਦੇ ਨੇ, ਪਰ ਉਹ ਬਾਣੀ ਕੰਠ ਹੋਣੀ ਚਾਹੀਦੀ ਅਤੇ ਸ਼ੁੱਧ ਕੰਠ ਹੋਣੀ ਚਾਹੀਦੀ। ਗੱਲ ਤੋਂ ਅੱਖਰ ਜਿਹੜੇ ਨੇ ਉਹ ਪੂਰੇ ਲੱਗਣੇ ਚਾਹੀਦੇ। ਇੱਕ ਤੁਸੀਂ ਜਿਹੜਾ ਨਾਮ ਸਿਮਰਨ ਕਰਦੇ ਹੋ, ਉਹਦਾ ਬਹੁਤ ਧਿਆਨ ਨਾਲ ਕਰੋ, ਪੂਰੇ ਅੱਖਰ ਪੂਰੀਆਂ ਲਗਾ ਲਾਓ, ਅਤੇ ਉਹਨੇ ਉਸ ਤੋਂ ਵੱਧ ਪਿਆਰ ਨਾਲ ਆਖੋ ਜਿੰਨਾ ਤੁਸੀਂ ਆਪਣੇ ਬੱਚੇ ਨੂੰ, ਆਪਣੇ ਮਾਂ ਨੂੰ, ਆਪਣੇ ਪਿਤਾ ਨੂੰ ਪਿਆਰ ਕਰਦੇ ਹੋ ਅਤੇ ਉਹਨਾਂ ਨੂੰ ਬੁਲਾਉਂਦੇ ਹੋ ਨਾ, ਇਹਦੋਂ ਵੱਧ ਪਿਆਰ ਨਾਲ ਸਤਿਗੁਰੂ ਦਾ ਨਾਮ ਜਿਹੜਾ ਉਹ ਸਿਮਰਨ ਕਰੋ, ਉਹਦਾ ਜਾਪ ਕਰੋ। ਜਿਹੜੇ ਨਹੀਂ ਇਕੱਠੇ ਹੋ ਸਕਦੇ ਇੱਥੇ, ਅਤੇ ਉਹ ਰੋਜ਼ ਆਪੋ ਆਪਣੇ ਘਰਾਂ 'ਚ 4-4, 5-5 ਘੰਟੇ, ਤੁਹਾਡੇ ਸਾਹਮਣੇ ਪ੍ਰੀਤਮ ਸਿੰਘ ਬੈਠਾ ਹੈ ਇੱਥੇ ਠਾੜੂ, ਇਹ ਉੱਥੇ ਜਦੋਂ ਗਰੋਬੀ ਹੁੰਦਾ ਸੀ ਨਾ, ਉਹ ਕਹਿੰਦਾ ਸੀ ਮੈਂ 6 ਘੰਟੇ ਕਰਦਾ, ਮੇਰੇ ਪਰਿਵਾਰ ਨੂੰ ਆਖੋ ਪਾ ਕੇ ਵੀ ਇਹ ਨਾਲ ਕਰਿਆ ਕਰਨਗੇ। ਇੱਥੇ ਆ ਕੇ ਆਉਂਦਾ ਵੀ 8 ਘੰਟੇ ਦੀ ਦਿਹਾੜੀ ਦੀ, 6 ਘੰਟੇ ਦੀ ਦਿਹਾੜੀ ਕਿਤੇ ਵੀ ਨਹੀਂ ਹੈਗੀ, ਅਤੇ 8 ਘੰਟੇ ਹੋਣਾ ਚਾਹੀਦਾ। ਤੁਹਾਨੂੰ ਅੱਗੇ ਵੀ ਦੇਖਿਆ ਜੀ, ਬੁੱਧਰਾਮ ਅਤੇ ਵੀਰ ਚੰਦ ਦੋਵੇਂ ਭਰਾ ਉੱਥੇ ਰੂਸ਼ੇ ਰਹਿੰਦੇ ਸਨ, ਚੜ੍ਹਾਈ ਕਰ ਗਏ। ਉਹ ਦੋਵੇਂ ਭਰਾ ਬਹੁਤ ਤਗੜੇ ਬਿਹਾਰੀ ਸਨ, ਅਤੇ 8-8 ਘੰਟੇ ਰੋਜ਼ ਨਾਮ ਸੇ ਇਕੱਠੇ ਉੱਤੇ ਕਰਦੇ। ਜਿੱਥੇ ਗਏ ਨੇ ਉੱਥੇ ਉਹਨਾਂ ਨੂੰ ਪਤਾ ਵੀ ਉਹਨਾਂ ਨਾਲ ਜੁੜ ਗਿਆ ਇੰਨਾ। ਇੱਥੇ ਇਹ ਕੰਮ ਚੀਜ਼ਾਂ ਦਿੰਦੀਆਂ ਨੇ ਜਿਹੜੀਆਂ ਉੱਥੇ ਅੱਗੇ ਜਾ ਕੇ ਦਰਗਾਹ ਵਿੱਚ ਇਹਨਾਂ ਚੀਜ਼ਾਂ ਨੇ ਕੰਮ ਨਹੀਂ ਦੇਣਾ। ਤੁਸੀਂ ਆਪੋ ਆਪਣੇ ਸੂਬਿਆਂ ਨੂੰ ਇਹ ਦੱਸੋ ਵੀ ਤੁਹਾਡੇ ਘਰ 'ਚ ਬੱਚੇ ਕਿੰਨਾ ਨਾਮ ਸਿਮਰਨ ਕਰਦੇ ਨੇ। ਜਦੋਂ ਮੁੜ ਕੇ ਮੈਂ ਆਵਾਂ, ਉਹ ਤੁਹਾਨੂੰ ਪਤਾ ਲੱਗੇ, ਮੈਨੂੰ ਬਹੁਤ ਖੁਸ਼ੀ ਹੋਏਗੀ ਇਸ ਗੱਲ ਦੀ ਕਿ ਸਾਡੇ ਬੱਚੇ, ਸਾਡੇ ਸਰੀਰ ਵਿੱਚ ਜਿਹੜੇ ਰਮਾਈਆਂ ਇਹਨਾਂ ਨਾਮ ਸਿਮਰਨ ਕਰਦੇ ਨੇ। ਸੂਬੇ ਸਾਹਿਬ ਜਿਹੜੇ ਨੇ ਉਹ ਵੀ ਕਿਰਪਾ ਕਰਕੇ ਉਹਨਾਂ ਨੂੰ ਜਿਹੜੇ ਆਖੇ ਨੇ ਉਹਨਾਂ ਨੂੰ ਪ੍ਰੇਰਨਾ ਦੇ ਕੇ ਨਾਮ ਸਿਮਰਨ ਕਰਾਇਆ ਕਰਨ ਦਾ ਆਪਣੀ ਗਿਣਤੀ ਵਧਾਓ। ਇਹ ਪ੍ਰਯੋਗ ਜਿਹੜਾ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ ਸਾੜੀ ਦਿੰਦਾ ਸ਼ੁਰੂ ਕੀਤਾ ਸੀ, ਸਤਿਗੁਰਾਂ ਦੀ ਕਿਰਪਾ ਨਾਲ ਇਸ ਵੇਲੇ ਸਾਰਾ ਸਾਲ ਚੱਲਦਾ। ਅਤੇ ਭੈਣੀ ਸਾਹਿਬ 200 ਤੋਂ ਲੈ ਕੇ 600, 700 ਤੱਕ ਵੀ ਵਕਤ ਦੇ ਅਨੁਸਾਰ ਸਵੇਰੇ 2 ਵਜੇ ਤੋਂ ਗਿਣਤੀ ਹੋ ਜਾਂਦੀ ਸਤਿਗੁਰਾਂ ਦੀ। ਲੁਧਿਆਣੇ ਵਿੱਚ 200 ਦੇ ਕਰੀਬ ਕਰਦੇ, ਅਤੇ ਕੁਆੜੇ 'ਚ ਵੀ 40-50 ਕਰਦੇ ਨੇ। ਉਹ ਪਿੰਡਾਂ 'ਚ ਮੈਨੂੰ ਪੂਰਾ ਨਹੀਂ ਪਤਾ ਕਿੱਥੇ ਕਰਦੇ ਨੇ। ਸਤਿਗੁਰਾਂ ਦੀ ਕਿਰਪਾ ਨਾਲ ਇਹ ਗੱਲ ਹੋਈ, ਇਸੇ ਨਾਲ ਸਾਡਾ ਬਚਾਇਆ, ਹੋਰ ਸਾਡਾ ਕੋਈ ਚਾਰਾ ਨਹੀਂ ਹੈ ਇਸ ਵੇਲੇ। ਦੁਨੀਆ ਸਾਇੰਸ ਦੀ ਗਾੜੀ ਜਿਹੜੀ ਹੈ ਉਹਦੇ ਅੱਗੇ ਸਾਡਾ ਮੁਕਾਬਲਾ ਜਿਹੜਾ ਕੁਝ ਨਹੀਂ ਕਰ ਸਕਦੇ। ਪਰ ਇਹ ਐਸੀ ਚੀਜ਼ ਜਿਹੜੀ ਤੁਹਾਨੂੰ ਅੱਗੇ ਵੀ ਦੱਸਿਆ ਕਿ ਚੱਕੀ ਦੇ ਕਿੱਲੀ ਨਾਲ ਜਿਹੜੇ ਦਾਣੇ ਲੱਗੇ ਰਹਿ ਜਾਂਦੇ, ਉਹਨਾਂ ਦਾ ਜ਼ਰੂਰ ਬਚਾਅ ਹੋਏਗਾ। ਇਹ ਹੁਕਮ ਸਤਿਗੁਰਾਂ ਦਾ, ਜਿਨ੍ਹਾਂ ਨੇ ਨਾਮਧਾਰੀ ਪੰਥ ਨੂੰ ਜਨਮ ਦਿੱਤਾ। ਸਤਿਗੁਰੂ ਪ੍ਰਤਾਪ ਸਿੰਘ ਦਾ ਹੁਕਮ, ਜਿਨ੍ਹਾਂ ਨੇ ਪਹਿਲਾਂ ਦੱਸਿਆ ਕਿ ਪਾਕਿਸਤਾਨ ਬਣ ਜਾਣਾ ਨਿਕਲਿਆ, ਨਾ ਨਿਕਲੋਗੇ ਤਾਂ ਔਖੇ ਹੋਵੇ, ਅਤੇ ਕੱਢ ਕੇ ਵੀ ਜਾਂਦਾ, ਉਹਨਾਂ ਸਤਿਗੁਰਾਂ ਦਾ ਹੁਕਮ ਹੈ। ਜਿਨ੍ਹਾਂ ਨੇ 90 ਹੁਕਮ ਸੱਚੇ ਹੋ ਜਾਣ, 10 ਰਹਿੰਦੇ ਨਹੀਂ, ਉਹ ਪੂਰੇ ਹੁੰਦੇ ਹੀ ਨਹੀਂ। ਮੈਂ ਤੁਹਾਨੂੰ ਇਹ ਵੀ ਕਰਨੀ ਕਿ ਸਵੇਰੇ ਉਦਮ ਕਰਕੇ ਭਜਨ ਕਰੋ, ਈਰਖਾ, ਦਵੈਸ਼, ਵਕੀਲੀ ਝਗੜੇ ਹੋ ਕੇ ਛੱਡੋ। ਇਸ ਤਰ੍ਹਾਂ ਨਿਰੰਕਾਰੀ ਜਿਹੜੇ ਸੀ ਉਹਨਾਂ ਨੇ ਆਖਿਆ ਸੀ ਵੀ ਮਨੁੱਖ ਦਾ ਵੇਦ ਨਾ ਹੋਵੇ, ਅਤੇ ਇਹ ਬੜੀ ਵਧੀਆ ਗੱਲ, ਬਹੁਤ ਵਧੀਆ ਥੋੜ੍ਹੇ ਸ਼ਬਦਾਂ 'ਚ ਉਹਨਾਂ ਨੇ ਇੰਨਾ ਸੋਹਣਾ ਆਖਿਆ ਜਿਹੜਾ ਬੇਸਾਬ ਨੇ। ਤੁਸੀਂ ਉਸ ਗੱਲ ਨੂੰ ਸਰਮ ਜਾਣਦੇ ਹੋ, ਉਹਨੂੰ ਵਰਤੋਂ ਵਿੱਚ ਲਿਆਓ ਇਸ ਗੱਲ ਨੂੰ ਕਿ ਕਈ ਪ੍ਰਾਪਤ ਮਾਨਕ ਦੇ ਰਹੀ ਹੈ, ਗੋਬਿੰਦ ਵਿਨੰਤੀ ਹੈ ਤੇਰੀ ਬਰੀਆ ਬਰੀਆ ਮਤ ਪਾਪਾ ਕਹਿ ਸੰਗ, ਉਹ ਤੋਂ ਪਹਿ ਨਾਵਾ ਕਹਿ ਰੰਗ। ਨਾਮ ਜਪ ਕੇ ਸਤਿਗੁਰੂ ਵਾਲੇ ਪਾਸੇ ਬਣ ਕੇ ਅਗਲੇ ਗੁਰੂ ਕਰੋ, ਖੜਕੇ ਉਸ ਦੇ ਖਿਆਲ ਕਰਕੇ ਭਜਨ ਕਰਕੇ ਅਰਦਾਸ ਕਰਿਆ ਕਰੋ ਸਤਿਗੁਰਾਂ ਚਰਨਾਂ ਕਿ ਜਿਸ ਤਰ੍ਹਾਂ ਇਹ ਅਰਦਾਸ ਕਰਦੇ ਹਾਂ ਸਾਡੀ 2 ਦੁਕਾਨਾਂ ਹੋ ਜਾਣ, 4 ਦੁਕਾਨਾਂ ਹੋ ਜਾਣ, ਮੇਰੀ ਇੰਨੀ ਆਮਦਨ ਹੋ ਜਾਏ, ਉਸੇ ਇਹ ਅਰਦਾਸ ਕਰਿਆ ਕਰੋ ਵੀ ਸਾਡੇ ਕੋਲੋਂ ਨਾਮ ਸਿਮਰਨ ਹੋਵੇ ਤਾਂ ਕਿ ਸਤਿਗੁਰਾਂ ਦੇ ਚਰਨਾਂ ਵਿੱਚ ਜਿਸ ਵੇਲੇ ਜਾਣਾ ਸ਼ੁਰੂ ਹੋ ਕੇ ਅਸੀਂ ਹਾਜ਼ਰ ਹੋ ਸਕੀਏ। ਸਗਲ ਉਦਮ ਤੇ ਉਦਮ ਭਲਾ, ਹਰਿ ਕਾ ਨਾਮ ਜਪੋ ਜੀ ਸਦਾ ਮੇਰੀ ਹੈ।
एक ओंकार श्री वाहिगुरु जी की फतेह। श्री बिगौती जी सहाय पातशाह बामीर प्रीतम बिगौती समय के गुरु नानक लेती आए। फिर अंगद कुरदे अमरदास रामदास हुई सहाय। अर्जुन हर गोबिंद नु सुनो श्री हर राय। श्री कृष्ण जी आई है जिस जिचे सब दुख जाए। गुरुदेव बहादुर जी सुनिए करनौनी तावे ताए। दसम पातशाह साहिब श्री गुरु गोबिंद सिंह जी सुखताए सहाय। श्री को बालक सिंह जी तम तमारक दे पताए। अकाल पुरख श्री को राम सिंह जी जमाते ले छुड़ाए। जोत को जामा श्री को हरि सिंह जी टूटी लैम लाए। अटल प्रतापी वडे प्रताप वाले श्री को प्रताप सिंह जी जिन्होंने सतसोद नाम बाणी का प्रवाह दे चलाए। सर्व कला समात श्री को जगजीत सिंह सत्ताएं सहाय। पैर जमारे श्री को उदय सिंह सत्ताएं होने जी सहाय। गुरु जी के चार साहिजादे पंच प्यारे चलमुक्त ऐसी शहीद बेअंत शहीद अदी कमावा त्यांतर के आप जित पवित्र नाम चितावे सच पाशी दी सात संगत ने नाम दा सिमरन कीता है। दर प्रवान करना जी कृपा करो महामारी तो बचाओ। विश्व शांति बख्शो ते सारिया नु तंदुरुस्ती बख्शो। हे सतगुरु राम सिंह जी सतगुरु उदय सिंह जी सिक्खी भी तेरी सिदक भी तेरा ते राखा भी तुसी हो। कृपा करके सानू एह दान दो के असी आप जी नु कदी भी ना भुलिए। कुल सृष्टि आप जी पवित्र नाम जपे कोई दुखिया ना रहे। गरीबों मार दे तरके दो दीदार। श्री सतगुरु राम सिंह जी नाम चढ़ती कलाम तेरे पाने सरबता जो बले सो निहाल सत श्री अकाल। प्रभु जी ओ एक कलड़ी बनवाही बिना प्रभ वे परवाह। तन नाह बाजो रह न साथ। तन नाह बाजो तन ना बाजो रह न सके रह न सके रह न सके। तन नाह बाजो रह न सके तन नाह बाजो रह न सके। बिखम
ਬਿਖਮ ਰਹਿਣ ਕਣੇਰੀਆਂ ਬਿਖਮ ਰਹਿਣ ਕਣੇਰੀਆਂ ਨਹਨੀ ਨਾਹਨੀ ਦਇਆਵੈ ਪ੍ਰੇਮ ਭਾਵੈ ਨਾਹਨੀ ਨਹਨੀ ਦਿਆ ਨਹਨੀ ਦੇਨਾ ਨਹਨੀ ਦਿਆ ਪ੍ਰੇਮ ਪਾਵੈ ਸੁਣ ਬੇਨੰਤੀ ਮੇਰੀਆਂ ਨਹਨੀ ਦਇਆ ਸੁਣ ਬੇਨੰਤੀ ਮੇਰੀਆਂ ਸੁਣ ਬੇਨੰਤੀ ਸੁਣ ਬੇਨੰਤੀ ਬਾਜਹੁ ਪਿਆਰੇ ਜੀ ਕੋਏ ਨਾ ਸਾਰੇ ਬਾਜਹੁ ਪਿਆਰੇ ਪਿਆਰੇ ਕੋਇ ਨਾ ਸਾਰੇ ਏਕ ਲੜੀ ਕੁਰਲਾਏ ਹੋ ਬਾਜਹਾਂ
बाजो प्यारे कोई ना सारे नानक सातन मिलै नानक सातन नानक साधन मिलै जिन नानक सातन मिलै बिन प्रीतम दुख पाए बिन प्रीतम दुख पाए दुख पाए बिन प्रीतम दुख पाए हो बिन प्रीतम दुख पाए दुख पाए दुख पाए ਸਤਿਕਾਰਯੋਗ ਸਾਧ ਸੰਗਤ ਜੀ, ਸਤਿ ਸ੍ਰੀ ਅਕਾਲ। ਉਮੀਦ ਹੈ ਕਿ ਆਪ ਜੀ ਸਤਿਗੁਰੂ ਜੀ ਦੀ ਬਖਸ਼ਿਸ਼ ਦੇ ਨਾਲ ਸਭ ਠੀਕ ਹੋ। ਕੁਝ ਦਿਨ ਪਹਿਲਾਂ ਆਪਾਂ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦਾ 100ਵਾਂ ਪ੍ਰਕਾਸ਼ ਗੁਰਪੁਰਬ ਮਨਾਇਆ ਸੀ। ਸੰਗਤਾਂ ਨੇ ਰਲ ਮਿਲ ਕੇ ਸਤਿਗੁਰੂ ਜਗਜੀਤ ਸਿੰਘ ਜੀ ਦੇ ਗੁਣ ਰੱਜ ਕੇ ਗਾਏ। ਕੱਲ੍ਹ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਦਾ ਜੋਤੀ ਜੋਤ ਦਿਵਸ ਹੈ ਤੇ ਮੈਂ ਅੱਜ ਉਸ ਬਾਰੇ ਇੱਕ ਸਪੀਚ ਦੇਵਾਂਗੀ। Whether he was referred to as Beyantji, the Messiah, the Rain God, the Master Musician, or even Garib Nawaz, what we know with surety and conviction is that Satguru Jagjit Singh Ji had a special place in everyone's heart. And on 13th of December 2012, our bodies went numb, with the hair on our skin raised, due to the shock when we received a message from Satguru Uday Singh Ji that Satguru Ji ਸਾਡੇ ਨਾਲ ਦੇਹ ਕਰਕੇ ਨਹੀਂ ਹੈਗੇ। ਕੁਝ ਹਫ਼ਤੇ ਪਹਿਲਾਂ ਸਤਿਗੁਰੂ ਜੀ ਨੂੰ ਹਸਪੀਟਲ ਐਡਮਿਟ ਕੀਤਾ ਗਿਆ ਸੀ ਤੇ ਹਰ ਰੋਜ਼ ਮੈਸੇਜ ਰਾਹੀਂ UK ਕਮੇਟੀ ਮੈਂਬਰਸ ਨੂੰ ਸਤਿਗੁਰੂ ਜੀ ਦੀ ਸਿਹਤ ਬਾਰੇ ਅਪਡੇਟ ਦਿੱਤੀ ਜਾਂਦੀ ਸੀ। ਉਹ ਉਸ ਮੈਸੇਜ ਲੋਕਲ ਸਾਧ ਸੰਗਤ ਨਾਲ ਸਾਂਝੇ ਕਰਦੇ ਸਨ। There were ups and downs over the last 3 weeks, ਪਰ ਜਦੋਂ ਪਤਾ ਲੱਗਦਾ ਸੀ ਸਤਿਗੁਰੂ ਜੀ ਦੀ ਹੈਲਥ ਨੂੰ ਥੋੜੀ ਪੋਜ਼ਿਟਿਵ ਇੰਪਰੂਵਮੈਂਟ ਹੁੰਦੀ ਸੀ, it would make me smile and give hope to all that Satguru Ji is getting better. ਇਹ 3 ਹਫ਼ਤਿਆਂ ਦੇ ਵਿੱਚ ਸੰਗਤ ਸਿਰਫ ਨਾਮ ਸਿਮਰਨ ਕਰ ਸਕਦੀ ਸੀ ਕਿਉਂਕਿ ਸਾਰਾ ਕੁਝ ਸਤਿਗੁਰੂ ਜੀ ਦੇ ਹੱਥ ਦੇ ਵਿੱਚ ਸੀ। ਜਦੋਂ ਸਤਿਗੁਰੂ ਜੀ ਨੇ ਸਰੀਰ ਛੱਡਿਆ 6:28 PM ਇੰਡੀਅਨ ਟਾਈਮ ਸੀ ਤੇ ਇੱਥੇ 12:58 PM। ਇੰਡੀਆ ਵਿੱਚ ਬਹੁਤ ਮੀਂਹ ਪੈਂਦਾ ਸੀ ਪਰ ਰਾਤ ਤੋਂ ਰਾਤ ਸਤਿਗੁਰੂ ਜੀ ਨੂੰ ਸ੍ਰੀ ਭੈਣੀ ਸਾਹਿਬ ਲਿਆਂਦਾ। ਉਸ ਰਾਤ ਮੀਂਹ ਦੇ ਵਿੱਚ ਦੂਰੋਂ ਨੇੜਿਓਂ ਸਾਧ ਸੰਗਤ ਆਈ ਸਤਿਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ। Lines developed to pay respect to the Great One.
ਸ਼ਾਮ ਤੱਕ ਪਤਾ ਲੱਗ ਗਿਆ ਸੀ ਕਿ ਵੀ ਸਤਿਗੁਰੂ ਜੀ ਦਾ ਸੰਸਕਾਰ ਅਗਲੇ ਦਿਨ ਹੋਵੇਗਾ, 14th of December। ਅਰਜ਼ ਕੀਤੀ ਗਈ ਸੀ ਕਿ ਵੀ ਸੰਸਕਾਰ ਇੱਕ ਦਿਨ ਹੋਰ ਪਿੱਛੇ ਹੋ ਜਾਵੇ, ਪਰ ਆਗਿਆ ਨਹੀਂ ਮਿਲੀ। ਕਈ ਸੱਜਣ ਯੂਕੇ ਤੋਂ ਰਾਤ ਸਾਧ ਸੰਗਤ ਜੀ ਗਏ ਸੰਸਕਾਰ ਤੇ ਉਹਨਾਂ ਦੀ ਹਾਜ਼ਰੀ ਲੱਗ ਗਈ। ਸਾਧ ਸੰਗਤ ਜੀ, it was a very difficult few days for everyone. I remember not being able to go and watching Satguru Ji's sanskar live on my computer. I felt able to connect despite being thousands of miles away. I recall ringing my friends and family and talking to them about Satguru Ji and receiving warmth from their conversation. Satguru Ji's passing impacted everyone in different ways. A lot of people I spoke to used to have water streaming from their eyes when they remembered Satguru Ji. Like everyone else, I also found it difficult and congregated at the Gurdwara that evening with the Sangat. With Satguru Ji's blessings, I was able to attend Satguru Ji's Antam Bhog with my family, and for that I am truly grateful. The scene was amazing. The whole of Siri Pani Sahib was lit up with rows of Satguru Ji's photos wherever you walked. It was so serene, such a beautiful experience, and you could most definitely feel Satguru Ji's presence. Hajur Pacha Satguru Uday Singh ji nu arj ਕੀਤੀ ਗਈ ਸੀ for them to share their experience of the moment they found out when Satguru Ji left us. Satguru Uday Singh ji mentioned that being in the hospital, the doctors had prepared them and they knew that Satguru Ji's body had to go. It was a sad occasion, but Mataji took care of everyone and led the way. Satguru Jagjit Singh Ji was at that position where, irrespective that his body had left us, he would always be with us. Like the Gurbani states, Satguru mera sada sada, na aave na jaye. Meaning Satguru Ji is eternal and immortal. He comes not, nor goes he. Oh abinasi purkh hai, sab meh reha samaye. He himself is the imperishable Lord, who is contained amongst all. Satguru Uday Singh Ji went on to mention that if they ask Satguru Ji for help today, Satguru Ji comes and helps them. As humans, we always want to relate to a physical form, but our mind should be reminded of the ultimate truth, that we should reflect on the Gurbani. Man tu jyot saroop hai, apne mool pehchan. Meaning, oh my mind, you are the embodiment of the divine light. Recognize your own origin. Satguru Uday Singh Ji's words are very inspiring for us, as they remind us to focus on Satguru Ji and that Satguru Ji is eternal. He is a Kalpurk, so will always be with us. I also asked a few members of our community to share their memories of that period, which they graciously did. To that, I am grateful. One Sangat member noted that 9 days before Satguru Ji left us, I had Satguru Jagjit Singh Ji's Pratak Darshan. I immediately sat up and folded my hands. I asked Satguru Ji, "Man nu yakeen nahi aunda, ki ho reha hai Sacha Pasha?" Satguru Ji ne bachan kita, "Mainu ki ho sakda?" Satguru Ji was showing me I am the light, the divine. My body is made from light and nothing will happen to me. I will always be here. "Eh paana hai," Satguru Ji said. "Jiddaan Guru Tegh Bahadur Ji nu sarir chhadna pya te kashт ਚੱਲਿਆ, ਇਸੇ ਤਰ੍ਹਾਂ ਮੈਨੂੰ ਵੀ ਕਰਨਾ ਪੈਣਾ." I said, "Satguru Ji, I won't be able to cope." And Satguru Ji gave their bakshish and again said, "Paana manna hai." 9 days later, when Satguru Ji left us, ਮੇਰਾ ਮਨ ਨਹੀਂ ਡੋਲਿਆ। ਸ਼ਾਮ ਨੂੰ ਜਦੋਂ ਮੈਂ ਗੁਰਦੁਆਰੇ ਆਇਆ, Satguru Ji ਦੀ ਬਖਸ਼ਿਸ਼ ਨਾਲ I felt fine, as Satguru Ji had prepared me and shown me that I am still with you. Another member noted, I was eating a sandwich with a friend when I received a message saying that Satguru Ji is no longer with us. My sandwich came out of my mouth and I broke down. I rang 6 to 7 people and was very emotional. When I reached home, a family member was over and we started talking about Satguru Ji. That night we congregated at the Gurdwara. Satguru Ji was just benevolent. I felt at peace that they were there as they resolved all of our issues. Just doing their divine darshan was incredible. 6 weeks prior, I went to do Satguru Ji's darshan at the Apollo Hospital in India.
Satguru's aura was just so amazing and uplifting. His finger was moving like he was doing Simran, but with no mala. It was surreal. That moment that touched me, when I was fortunate to be standing next to the bed where Satguruji was lying down. Satguruji lifted their hand and placed their hand on top of mine and left it there for a while. It is a memory that will stay with me forever. Another member, Bibi Babli, Subhamanjit Singh Ji's wife, she remembers that ਉਸ ਦਿਨ ਮੈਂ ਗੁਰਦੁਆਰੇ ਸੀਗੀ, ਬੀਬੀਆਂ ਦਾ satsang ਹੋ ਰਿਹਾ ਸੀਗਾ ਜਦੋਂ ਸੁਬਾ ਜੀ ਨੇ ਮੈਨੂੰ ਆਣ ਕੇ ਦੱਸਿਆ. I was shocked ਕਿਉਂਕਿ ਸਤਿਗੁਰੂ ਜੀ ਨੇ ਮੈਨੂੰ ਵਾਅਦਾ ਕੀਤਾ ਸੀ ਕਿ ਮੈਂ ਤੁਹਾਨੂੰ ਸਤਿਗੁਰੂ ਰਾਮ ਸਿੰਘ ਜੀ ਦੇ ਦਰਸ਼ਨ ਕਰਾਵਾਂਗਾ. ਥੋੜੇ ਸਮੇਂ ਦੇ ਵਿੱਚ ਮਨ ਮਨਾ ਲਿਆ ਕਿ ਸਾਡੇ ਵਿੱਚੋਂ ਇੱਕ ਜਾਣੇ ਨੇ ਇੰਡੀਆ ਜ਼ਰੂਰ ਜਾਣਾ ਸੰਸਕਾਰ ਤੇ. ਅਸੀਂ ਫਿਰ ਉਸੇ ਦਿਨ 6 ਵਜੇ 에어ਪੋਰਟ ਪਹੁੰਚ ਗਏ, ਟਿਕਟ ਲੈ ਕੇ ਤੇ ਫਲਾਈਟ ਫੜ ਲਈ. UK ਦੇ ਹੋਰ ਵੀ ਥੋੜੇ ਮੈਂਬਰ ਸੀ ਉਸ ਫਲਾਈਟ ਦੇ. ਫਲਾਈਟ ਜਦੋਂ ਇੰਡੀਆ ਪਹੁੰਚੀ, ਉੱਥੋਂ ਕਨੈਕਟਿੰਗ ਫਲਾਈਟ ਨਾ ਮਿਲੇ. ਮੇਰੀ ਫਰੈਂਡ ਨੇ ਫਿਰ ਮਦਦ ਕੀਤੀ ਤੇ ਫਲਾਈਟ ਮਿਲ ਗਈ ਦਿੱਲੀ ਤੋਂ ਚੰਡੀਗੜ੍ਹ ਤੱਕ. ਉੱਥੋਂ ਗਏ, ਫਿਰ ਟੈਕਸੀ ਰਾਹੀਂ ਸ੍ਰੀ ਭੈਣੀ ਸਾਹਿਬ ਪਹੁੰਚੇ 8 ਵਜੇ ਸ਼ਾਮ ਨੂੰ 14 ਦਸੰਬਰ. ਸਾਧ ਸੰਗਤ ਜੀ, ਉਸ ਵੇਲੇ ਅਗਨੀ ਭੇਟ ਹੋ ਰਹੀ ਸੀ ਤੇ ਮੈਂ ਉੱਥੇ ਬੈਠੀ ਰਹੀ ਅਗਲੇ ਦਿਨ 4:30 ਵਜੇ ਤੱਕ ਸਵੇਰ ਨੂੰ. ਮੈਨੂੰ ਯਕੀਨ ਨਹੀਂ ਹੋ ਰਿਹਾ ਸੀ, ਪਰ ਅੱਖਾਂ ਦੇ ਸਾਹਮਣੇ ਸਾਰਾ ਕੁਝ ਹੋਇਆ. 4:30 ਉੱਠ ਕੇ ਫਿਰ ਜਦੋਂ ਮੈਂ ਮੇਰੇ ਕਮਰੇ ਵੱਲ ਗਈ, ਆਵਾਜ਼ ਆਈ ਬਾਹਰੋਂ. ਮੈਂ ਦੇਖਿਆ ਕਿ ਵੀ ਸੇਵਕ ਸਤਿਗੁਰੂ ਜੀ ਦੇ ਫੁੱਲ ਚੱਕ ਰਹੇ ਸੀ ਕਿਉਂਕਿ ਉਹਨਾਂ ਨੇ ਜਾਣਾ ਸੀਗਾ ਜਲ ਪ੍ਰਵਾਹ ਕਰਨ ਵਾਸਤੇ. ਮੈਂ ਫਿਰ ਨਾਲ ਨੀਲੂ ਨਹਿਰ ਗਈ. ਉਸ ਸਮੇਂ ਦੁਪਹਿਰ ਦੇ ਦੀਵਾਨ ਦੇ ਵਿੱਚ ਫਿਰ ਮੈਂ ਪਹੁੰਚੀ. ਸਾਧ ਸੰਗਤ ਜੀ, it was very quiet in the ਸੰਗਤ, ਪਰ ਸੰਗਤ was showing their emotions. It was a very sad and somber experience. Sadhguruji's loss was felt by many outside of the Sangat too, and this was heavily reported in the media, something which you may have read. Sadh Sangat Ji, Sadhguruji has left behind an enormous legacy. He celebrated 53 years, 3 months and 22 days on the Gurgaddi. In addition to reciting Nam Simran and reading 16 Banis daily, he contributed to the betterment of humanity through his principles, through his examples set in Maryada, Sangeet, Gurbani, as well as on the social, political and environmental front. During his time, the Sawa Lakh part of the Sri Guru Granth Sahib took place 3 times, which is an enormous achievement. He attracted the attention and affection of his followers and admirers wherever he went. His smile, his walk, his gestures, all resonated in the hearts of those that knew him. The spiritual qualities that Sadhguruji had were amazing. The qualities he had turned him into a spiritual lighthouse of energy and bliss for everyone who came into contact with him. He led us by example, instilling the values of honesty, compassion and hard work. He was a person of highly valued principles, and this was highlighted in 1991 when Sadhguruji underwent a heart bypass with the strict conditions of number 1, no shaving of the hair on any part of the body. Number 2, no alcohol or antiseptic to be used before, during or after the operation. Number 3, no female nurse to attend him. And number 4, no blood transfusion. The surgery took 3 hours, and by the 3rd day, Sadhguruji was walking on the advice of the doctors. The doctors were so astonished to see how fast the recovery was and that the Maryada was strictly maintained. Sadhguruji was very generous while dealing with people. After having his darshan, one felt just elated and all their wishes were fulfilled. On one of Sadhguruji's visits to UK, there was a program at the church in Southall. Mata Harjinder Kaur Chana went up to do Matha Tek while Sadhguruji was sitting on the asan. She moved away Sadhguruji's lohi and took Sadhguruji's charan out and then did Matha Tek. It was a great pleasure to see this, and this memory lives with me as Sadhguruji did not do anything. Sadhguruji allowed her to take the charan out. On another occasion in East London, when Sadhguruji was sitting in the hall on the ground floor after the program, Mata Gyankaur Flora did Matha Tek and went closer to Sadhguruji. She said, "मैं जफी पानी आ,
With a great affection again, Mataji indeed hugged Sadhguruji to everyone's delight. This was such a pleasure to see. Also Mata Karam Kaur Ji, our grandmother, used to tell me that when Sadhguruji visited Nairobi, she would always knit a jumper for Sadhguruji. On one occasion, she went to the dera to do darshan of Sadhguruji. Sadhguruji was standing in the staircase, and upon seeing Manji, he said, "Bibi, sweater leke aayi hai mere vaste?" Manji was really overwhelmed and answered that she had indeed brought a jumper and gave to Sadhguruji to wear. Bibi Tajinder Kaur Ji ਦੱਸਦੇ ਹਾਂ ਕਿ in 2001 ਪ੍ਰਯੋਗਾਂ ਦੇ ਦੌਰਾਨ ਸਤਿਗੁਰੂ ਜੀ ਕੋਠੀ ਨੰਬਰ 1 ਦੇ ਵਿੱਚ ਹੁੰਦੇ ਸੀ, ਪਰ ਪ੍ਰਯੋਗਾਂ ਤੋਂ ਬਾਅਦ ਉਹ ਮਾਤਾ ਜੀ ਦੀ ਕੋਠੀ ਵੱਲ ਆ ਜਾਂਦੇ ਸੀ। ਤੇ ਇੱਕ ਸਮੇਂ ਪ੍ਰਯੋਗਾਂ ਤੋਂ ਬਾਅਦ ਸਤਿਗੁਰੂ ਜੀ ਮਾਤਾ ਜੀ ਦੀ ਕੋਠੀ ਵੱਲ ਨਹੀਂ ਆਏ ਤੇ ਜਿਹੜੀ ਸੰਗਤ ਉੱਥੇ ਸੀਗੀ ਉਹ ਬਹੁਤ ਅਪਸੈਟ ਹੋਣ ਕਿ ਵੀ ਸਤਿਗੁਰੂ ਜੀ ਇਸ ਪਾਸੇ ਕਿਉਂ ਨਹੀਂ ਆਏ। ਦੂਰੋਂ ਨੇੜਿਓਂ ਬਾਹਰੋਂ ਆਈ ਸੰਗਤ ਬਹੁਤ ਸੀ ਤੇ ਕਈਆਂ ਨੇ ਜ਼ੋਰ ਲਾਇਆ ਪਰ ਸਤਿਗੁਰੂ ਜੀ ਨਹੀਂ ਆਏ। ਜਦੋਂ ਬੀਬੀ ਤਜਿੰਦਰ ਕੌਰ ਮਾਤਾ ਜੀ ਦੀ ਕੋਠੀ ਵਿੱਚ ਆਈ, ਸੰਤ ਜਗਤਾਰ ਸਿੰਘ ਜੀ ਨੇ ਚੈਲੰਜ ਕੀਤਾ ਕਿ ਮੈਂ 2 ਕਰੋੜ ਦੇਵਾਂਗਾ ਜੇ ਤੂੰ ਸਤਿਗੁਰੂ ਜੀ ਨੂੰ ਇਸ ਕੋਠੀ ਵਿੱਚ ਲੈ ਕੇ ਆਉਂਗੀ। ਸਾਰਿਆਂ ਨੂੰ ਪਤਾ ਸੀ ਕਿ ਵੀ ਸਤਿਗੁਰੂ ਜੀ ਨੇ ਨਹੀਂ ਆਉਣਾ, ਪਰ ਫਿਰ ਵੀ ਸੰਤ ਜੀ ਮਖੌਲ ਕਰਦੇ ਸੀ ਤੇ ਉਹਨਾਂ ਨੇ ਬੀਬੀ ਜੀ ਨੂੰ ਚੈਲੰਜ ਦੇ ਦਿੱਤਾ। ਬੀਬੀ ਤੇਜੀ ਮਾਤਾ ਗੁਰਸ਼ਰਨ ਕੌਰ ਨੂੰ ਨਾਲ ਲੈ ਕੇ ਸਤਿਗੁਰੂ ਜੀ ਦੀ ਕੋਠੀ ਚਲੇ ਗਏ। ਜਦੋਂ ਉੱਥੇ ਪਹੁੰਚੇ ਸਤਿਗੁਰੂ ਜੀ ਆਰਾਮ ਕਰਨ ਲੱਗੇ ਸੀ। ਤਕਰੀਬਨ 9 ਵਜੇ ਦਾ ਸਮਾਂ ਸੀ ਸ਼ਾਮ ਦਾ, ਤੇ ਬੀਬੀ ਜੀ ਸਤਿਗੁਰਾਂ ਦੇ ਚਰਨਾਂ ਦੇ ਕੋਲ ਬੈਠ ਗਏ ਤੇ ਸਤਿਗੁਰੂ ਜੀ ਆਲੇ ਦੇ ਵੱਲ ਦੇਖਣ ਤੇ ਉਹਨੇ ਫਿਰ ਸਤਿਗੁਰੂ ਜੀ ਨੂੰ ਅਰਜ਼ ਕੀਤੀ ਕਿ ਵੀ ਮੈਂ ਇੱਕ ਸ਼ਰਤ ਲਾਈ ਹੈ 2 ਕਰੋੜ ਦੀ ਕਿ ਮੈਂ ਤੁਹਾਨੂੰ ਮਾਤਾ ਜੀ ਦੀ ਕੋਠੀ ਦੇ ਵਿੱਚ ਲੈ ਕੇ ਜਾਊਂਗੀ। ਮੈਂ ਉੱਠਣਾ ਨਹੀਂ ਜਦ ਤੱਕ ਤੁਸੀਂ ਨਾਲ ਮੇਰੇ ਨਹੀਂ ਜਾਂਦੇ। ਸਾਧ ਸੰਗਤ ਜੀ ਸਤਿਗੁਰੂ ਜੀ ਨੇ ਹੁਕਮ ਕੀਤਾ ਕਿ ਵੀ ਮੈਂ ਨਹੀਂ ਜਾਣਾ। ਮੈਂ ਫਿਰ ਕਿਹਾ ਕਿ ਵੀ ਮੈਂ ਨਹੀਂ ਜਾਣਾ ਜਦ ਤੱਕ ਤੁਸੀਂ ਮੇਰੇ ਨਾਲ ਨਹੀਂ ਆਉਂਦੇ। ਬੀਬੀ ਜੀ ਤਕਰੀਬਨ 2 ਘੰਟੇ ਉੱਥੇ ਬੈਠੇ ਰਹੇ ਸਤਿਗੁਰੂ ਜੀ ਨੂੰ ਕਨਵਿੰਸ ਕਰਨ ਵਾਸਤੇ। ਇਸ ਟਾਈਮ ਦੇ ਵਿੱਚ ਜੈ ਸਿੰਘ ਜੀ ਵੀ ਆ ਕੇ ਦੇਖਣ ਵਾਸਤੇ ਕੀ ਹੋ ਰਿਹਾ, ਮੈਂ ਵਾਪਸ ਸਾਰਿਆਂ ਨੂੰ ਜਾ ਕੇ ਦੱਸਾਂ। ਕੁਝ ਟਾਈਮ ਬਾਅਦ ਸਤਿਗੁਰੂ ਜੀ ਨੇ ਕੁੜਤਾ ਪਾਇਆ ਤੇ ਚਾਦਰ ਦੀ ਬੁੱਕਲ ਮਾਰ ਲਈ ਤੇ ਕਮਰੇ ਚੋਂ ਬਾਹਰ ਆ ਕੇ ਗੋਲਫ ਕੈਡੀ ਦੇ ਵਿੱਚ ਬੈਠ ਗਏ। ਬੀਬੀ ਜੀ ਦੂਸਰੇ ਦਰਵਾਜ਼ੇ ਤੋਂ ਨਿਕਲ ਕੇ ਦੌੜ ਕੇ ਗੋਲਫ ਕੈਡੀ ਦੇ ਪਿੱਛੇ ਬੈਠ ਕੇ ਮਾਤਾ ਗੁਰਸ਼ਰਨ ਕੌਰ ਜੀ ਦੇ ਨਾਲ। ਤਾਂ ਉਸ ਵੇਲੇ ਫਿਰ ਰਿਸ਼ਪਾਲ ਸੇਵਕ ਕੋਠੀ ਦੇ ਗੇੜੇ ਕੱਢੀ ਗਏ 30 ਮਿੰਟ ਵਾਸਤੇ, ਜਿੱਦਾਂ ਸਤਿਗੁਰੂ ਜੀ ਟੀਜ਼ ਨਹੀਂ ਕਰਦੇ ਹੁੰਦੇ। They kept going round the ਕੋਠੀ, not saying where they're going. ਫਿਰ ਸਤਿਗੁਰੂ ਜੀ ਨੇ ਹੁਕਮ ਕੀਤਾ ਕਿ ਵੀ ਮਾਤਾ ਜੀ ਦੀ ਕੋਠੀ ਵੱਲ ਚਲੀਏ। ਸੰਗਤ ਉੱਥੇ ਇਕੱਠੀ ਹੋ ਗਈ ਉੱਥੇ ਕੋਠੀ ਦੇ ਵਿੱਚ ਤੇ ਜਗਾਰੇ ਛੱਡਣ, ਸ਼ਬਦ ਪੜ੍ਹਨ ਕਿ ਵੀ ਸਤਿਗੁਰੂ ਜੀ ਆਉਣ ਲੱਗੇ ਆ, ਸਤਿਗੁਰੂ ਜੀ ਆਉਣ ਲੱਗੇ ਆ। ਸਤਿਗੁਰੂ ਜੀ ਫਿਰ ਗੋਲਫ ਦੀ ਕੈਡੀ ਤੋਂ ਉਤਰੇ, ਅੰਦਰ ਚਲ ਗਏ, ਪਰ ਸਤਿਗੁਰੂ ਜੀ ਦੂਸਰੀ ਡੋਰ ਤੋਂ ਵਰਤ ਕੇ ਬਾਹਰ ਚਲ ਗਏ। ਸੰਗਤ ਵੀ ਨਾਲ ਕਮਰੇ ਦੇ ਵਿੱਚ ਆਉਣ ਲੱਗ ਪਈ, ਪਰ ਉਹ ਲੱਭਣ ਸਤਿਗੁਰੂ ਜੀ ਕਿੱਥੇ ਚਲ ਗਏ, ਕਿਹੜੇ ਦਰਵਾਜ਼ੇ ਤੋਂ ਨਿਕਲ ਗਏ, ਸਾਰੇ ਲੱਭਣ ਲੱਗ ਗਏ ਸਤਿਗੁਰੂ ਜੀ ਨੂੰ। ਸਾਧ ਸੰਗਤ ਜੀ ਕੁਝ 30 ਮਿੰਟ ਲੱਗ ਗਏ। ਫਿਰ ਸਤਿਗੁਰੂ ਜੀ ਕਮਰੇ ਵਿੱਚ ਅੱਗੇ ਆ ਗਏ ਤੇ ਆਖਿਆ ਮੈਂ ਤਾਂ ਸਾਰਿਆਂ ਨੂੰ ਦੇਖਿਆ ਪਰ ਤੁਸੀਂ ਮੈਨੂੰ ਨਹੀਂ ਦੇਖਿਆ। ਸਤਿਗੁਰੂ ਜੀ ਲੁਕ ਕੇ ਖੜੇ ਸੀਗੇ ਤੇ ਸਤਿਗੁਰੂ ਜੀ ਨੇ ਸੰਗਤ ਨੂੰ ਬਹੁਤ ਹੀ ਹਸਾਇਆ ਕਿ ਵੀ ਸਤਿਗੁਰੂ ਜੀ ਵੀ ਮਖੌਲ ਕਰਦੇ ਸੀ ਸਾਧ ਸੰਗਤ ਨਾਲ। ਸਾਧ ਸੰਗਤ ਜੀ ਉਸ ਤੋਂ ਬਾਅਦ ਫਿਰ ਸਤਿਗੁਰੂ ਜੀ ਮਾਤਾ ਜੀ ਦੀ ਕੋਠੀ ਵਿੱਚ ਆ ਗਏ ਸਨ। Another of Satguruji's passion was music. Now Satguruji was very keen for every household to embrace Sangeet. On many occasions we would hear Satguruji say कि भी हर एक घर तो संगीत दी खुशबू आनी चाहिए। Satguruji would sit for hours captivated in this passion. He was renowned for the spitting of beats into quarters and composing bandishes. I'm sure everyone remembers Mathura Mandalake. Now many musicians in the UK learned this to seek Satguruji's khushiyan. Saad Sangat ji, one can go all day reminiscing about Satguruji, as it fills us with joy to listen about their journey. Satguru ji ne Saad Sangat te bahut kirpa ਕੀਤੀ ਹੈ। To conclude, I want you to remind everyone of Sri Satguru Uday Singh ji's bachan of how to think of Satguru ji. Satguru mera sada sada na aave na jaye, meaning Satguru ji is eternal and immortal. He comes not, nor goes he. Oho abinasi purkh hai, sab meh reya samaye. He himself is the imperishable Lord, who is contained amongst all. Saad Sangat ji, ek kavita ਦੀਆਂ 2 ਲਾਈਨਾਂ ਯਾਦ ਆਉਂਦੀਆਂ।
सदियाँ तक गुरु जग जीत जियो तेरा प्यार पुलाया पुलता नहीं सदियाँ तक गुरु जग जीत जियो तेरा प्यार पुलाया पुलदा नहीं ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ। Sat Sangat Ji, Sat Sri Akal. Over the years, Sri Satguru Jagjit Singh Ji visited the UK many times. The first time they blessed the UK Sangat with their presence was on the 27th of August 1967. Though each and every dora they made are equally memorable, and I'm sure many members of the Sad Sangat hold dear memories of these precious times, today we will be talking about the Rainmaker Kothak that happened in Mangat Hall, Southall in 1976. It was extremely hot then, with no sign of rain or water. The people were in great agony from the drought. During this Dora, Pandit Gopal Singh Ji accompanied Sri Satguru Jagjit Singh Ji, and they tell the story as follows. The London-based Namdhari Sikhs called and requested, Sache Paatshah Ji, give us your darshan in England and bless your people. Pandit Gopal Singh Ji explains that Sache Paatshah Ji was bound to go anyway because of the people of that land were praying at their feet. The first Guru of Kal Yuga, Sri Satguru Nanak Dev Ji, also did the same when Wali Gandhari did not share the water he had with the people. So Guru Nanak Dev Ji themselves went to the foot of the hill upon which Wali Gandhari lived. Quenching the thirst of Mardana was just an excuse. Who knows how many people's thirst Satguru Ji quenched then. Hence, the Guru went there to quench the thirst of the suffering people. Similarly, hearing the prayers of the people of England, Garib Nawaz Ji was bound to go, as they are the heir of Sri Satguru Nanak Dev Ji's throne. Acknowledging the request, Garib Nawaz Ji heard the prayers of the suffering people of England. Many highly acclaimed saints had prayed and held divans at Mangat Hall in the hope of bringing rain, but nothing happened. Before the arrival of Sri Satguru Jagjit Singh Ji in the UK officials immediately put the photo of Sri Satguru Ji on the television and announced that the Guru of the Namdharis was arriving from India and they would bring the rain. Those people who did the announcements were slightly skeptical. They thought that Garib Nawaz Ji was like the rest of the saints and sages. They said he, Sri Satguru Jagjit Singh Ji, would also leave after being unsuccessful. The Namdharis who call them Guru will all be disgraced. Pandit Gopal Singh Ji explains, but what do those poor people know of the avatar of Akal, who has come to remove sorrow and suffering for all living beings? Sarvat Tapala. Sri Satguru Jagjit Singh Ji gave darshan at Mangat Hall. A divan was held, and at the end of the divan, some people, including Britons, approached Sri Satguru Jagjit Singh Ji and requested, O supporter of the poor people, whatever it takes, please bless us with the rain. At first, Sri Satguru Jagjit Singh Ji said, Main kaun hunna mi paun wala? Who am I to make the rain fall? After being requested a second time, Sri Satguru Jagjit Singh Ji said, ਅੱਛਾ ਸਵੇਰੇ ਅਰਦਾਸ ਕਰਾਂਗੇ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦੇ ਚਰਨਾਂ ਦੇ ਵਿੱਚ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ ਤਾਂ ਮੀਂਹ ਪਈ ਜਾਏਗਾ In the morning we will do ardas in the lotus feet of Sri Satguru Ram Singh Ji. If Sache Paatshah Ji wishes, rain will fall. The morning came and the Asa Diwar da Bhog was done. Pandit Gopal Singh Ji was given the hukum to perform the ardas. Pandit Ji did the ardas. O Akal Purukh, Sri Satguru Sache Paatshah Ji, at your feet it is requested that the rain may fall. Shower your blessings. Forgive these beings of their sins
and be kind to them, men and animals, trees and plants. All are suffering without water. The ardas was performed at about 7 o'clock in the morning. Garib Nawaz Ji showered their blessings in such a way that it started drizzling within 15 minutes, and later it rained so much that there seemed to be no end. It was as if the rain god, Indra Devta, was standing before Satguru Jagjit Singh Ji with their hands tied. The Britons were dancing in the rain. Sri Satguru Jagjit Singh Ji was addressed as the rain god, the rainmaker, by them all. On every television channel, every newspaper was the headline that the Guru of the Namdharis, Sri Satguru Jagjit Singh Ji, who had travelled from India, was responsible for bringing the rain. Wherever the Britons saw Namdharis walking by, they'd say, they are the ones who brought the rain. Great indeed is Sri Satguru Jagjit Singh Ji Maharaj. It rained so much that there was no ending. For over 20 days, the rain poured and poured. Garib Nawaz Ji was approached a second time because it had rained so much in England that the flooding had started to become a problem. From there, Sri Satguru Jagjit Singh Ji went to Africa. Some journalists there approached them and asked, "We have heard that you have brought rain to England." Sache Paatshah Ji replied very humbly, "Main kaun hunna meeh paun wala?" There was absolutely no sign of pride in their words. Even after showering such great blessings, they did not want to make themselves known. It is indeed the way of Akal Purakh, how Satguru Ji answered the prayers and with their will also stopped the rain. Indra Devta, Agni Devta, Pawan Devta are all at the command of Sri Satguru Jagjit Singh Ji. Hukme andar sab ko, baar hukum na koe. Sare jane ਪਿਆਰ ਨਾਲ ਆਖੋ, ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਮਹਾਰਾਜ, ਧੰਨ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਸੱਚੇ ਪਾਤਸ਼ਾਹ ਜੀ। ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਤੇ ਨਵਾਜੀ ਸਾਧ ਸੰਗਤ ਜੀ, ਸਭ ਗੱਜ ਕੇ ਆਖੀਏ ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ। ਇੱਕ ਵਾਰੀ ਫੇਰ ਕਿਰਪਾ ਕਰੀਏ, ਉਸ ਪਹਿਰੇ ਦੇ ਮਾਲਕ ਨੂੰ ਯਾਦ ਕਰੀਏ, ਸਭ ਗੱਜ ਕੇ ਆਖੀਏ ਧੰਨ ਸ੍ਰੀ ਸਤਿਗੁਰੂ ਉਦੈ ਸਿੰਘ ਸੱਚੇ ਪਾਤਸ਼ਾਹ ਜੀ। ਸੋ ਸਾਧ ਸੰਗਤ ਜੀ, ਅੱਜ ਆਪਾਂ ਉਸ ਮਾਹੀ ਦੀ ਯਾਦ ਵਿੱਚ ਇਕੱਤਰ ਹੋਏ ਹਾਂ। ਸੋ ਆਪਾਂ ਉਸ ਮਹਾਨ ਸਤਿਗੁਰੂ ਜੀ ਦੀ ਗੋਦ ਦਾ ਨਿੱਘ ਮਾਣਿਆ। ਸੋ ਅੱਜ ਉਹਨਾਂ ਦੀਆਂ ਜੋ ਯਾਦਾਂ ਸਾਡੇ ਸੀਨੇ ਅੰਦਰ, ਸਾਡੇ ਦਿਲਾਂ ਦੇ ਅੰਦਰ ਵਸੀਆਂ ਹਨ, ਸੋ ਅੱਜ ਉਹਨਾਂ ਨੂੰ ਯਾਦ ਕਰਦੇ ਹਾਂ। ਭਾਵੇਂ ਸਾਡੇ ਕੋਲੋਂ ਉਹ ਦੇਹ ਦਾ ਓਹਲਾ ਕਰ ਗਏ, ਪਰ ਸਾਡੇ ਦਿਲਾਂ ਦੇ ਅੰਦਰ ਉਹ ਸਮਾਏ ਹੋਏ ਹਨ। ਸੋ ਉਹਨਾਂ ਦੀ ਯਾਦ ਵਿੱਚ ਇੱਕ ਕਵਿਤਾ ਹੈ। ਦਿਲ ਦੇ ਸਾਗਰ ਚੋਂ ਤੇਰੀ ਯਾਦ ਅੰਦਰ, ਤੇਰਾ ਪਿਆਰੇ ਅਥਰੂ ਬਾਣੇ ਬਣ ਬਈ ਜਾਂਦਾ। ਸੁਣਿਆ ਜਦੋਂ ਤੁਸੀਂ ਦੇ ਦਾ ਓਲਾ ਕੀਤਾ, ਜੀੜਾ ਕਰਕੇ ਕਲੇ ਜੜੇ ਸਹੀ ਜਾਂਦਾ। ਕਾ ਤੋ ਸਾਨੂੰ ਯਤੀਮ ਬਣਾ ਤੁਰਿਓ, ਸਾਡਾ ਹੌਸਲਾ ਪਲ ਪਲ ਢਈ ਜਾਂਦਾ। ਹੋ ਕੇ ਬਣ ਗਿਆ ਏ ਦਰਦੀਆ ਦਰਦ ਤੇਰਾ, ਹੋ ਕੇ ਬਣ ਗਿਆ ਏ ਦਰਦੀਆ ਦਰਦ ਤੇਰਾ। ਹਾਲਤ ਦਿਲ ਦੀ ਆਪ ਹੀ ਕਹੀ ਜਾਂਦਾ, ਸਮਾਂ ਟੁਰਿਆ ਜਾਂਦਾ ਕਦੇ ਨਹੀਂ ਰੁਕਦਾ, ਨਾ ਹੀ ਸਮੇਂ ਨੇ ਕੀਤਾ ਲਿਹਾਜ਼ ਆਪੀ।
ਕਿਸੇ ਨੂੰ ਨਹੀਂ ਪਤਾ ਕੀ ਹੋਣ ਵਾਲਾ, ਖੋਲਿਆ ਤੁਸਾਂ ਨਹੀਂ ਕਿਸੇ ਨਾਲ ਰਾਜ ਆਪੀ, ਖੋਲਿਆ ਤੁਸਾਂ ਨਹੀਂ ਕਿਸੇ ਨਾਲ ਰਾਜ ਆਪੀ। ਕੁਝ ਦਿਨਾਂ ਤੱਕ ਅਪੋਲੋ ਹਸਪਤਾਲ ਰਹਿ ਕੇ, ਚੰਗੇ ਮਾੜਿਆਂ ਤਾਈ ਆਪੀ ਤਾਰਿਆ ਏ। ਦੁਨਿਆਵੀ ਤੌਰ ਤੇ ਆਪ ਬਿਮਾਰੀ ਲੈ ਕੇ, ਰੂਪ ਆਪ ਬਿਮਾਰ ਦਾ ਧਾਰਿਆ ਏ। ਸਿੱਖ ਸੇਵਕ ਸਨ ਜਾਂ ਹੋਰ ਕੋਈ ਹੋਰ ਜਿਹੜੇ, ਸਿੱਖ ਸੇਵਕ ਸਨ ਜਾਂ ਕੋਈ ਹੋਰ ਜਿਹੜੇ, ਉਹ ਤੇ ਪੁੱਜ ਕੇ ਉਹਨਾਂ ਤਾਈਂ ਠਾਰਿਆ ਏ। ਆਪਣੀ ਰਜਾ ਨਾਲ ਦੇ ਦਾ ਓਲਾ ਕੀਤਾ, ਤੇਰੇ ਕੌਤਕ ਅੱਗੇ ਹਰ ਕੋਈ ਹਾਰਿਆ ਏ। ਏ ਸੀ ਗੁਰੂ ਜਗਜੀਤ ਬਿਆਨ ਤੇ ਆਪੀ, ਜੋ ਉਹਦੇ ਦਿਲ ਆਇਆ ਕਰ ਵਿਖਾ ਲਿਆ ਏ। ਵੱਡ ਪ੍ਰਤਾਪੀ ਜੀ ਕੋਲ ਸੱਚਖੰਡ ਜਾਣੇ, ਆਪਣੀ ਗੱਲ ਨੂੰ ਆਪੇ ਸਿਰੇ ਚੜਾ ਲਿਆ ਏ। ਕਈ ਚਿਰਾਂ ਤੋਂ ਆਪਸੀ ਚੁੱਪ ਬੱਟੀ, ਕਈ ਡੂੰਘੀਆਂ ਸੋਚਾਂ ਵਿਚਾਰਦੇ ਰਹੇ। ਅੱਖਾਂ ਮੀਟ ਕੇ ਸਭ ਕੁਝ ਵੇਖਦੇ ਰਹੇ, ਤਾਈਓ ਹਰ ਪਾਸੇ ਝਾਤੀ ਮਾਰਦੇ ਰਹੇ। ਚੀਨੀ ਵਾਲੇ ਦੇ ਦਰ ਚਰਨ ਨਾ, ਚੀਨੀ ਵਾਲੇ ਦੇ ਚਰਨਾਂ ਨਾਲ ਜੁੜ ਕੇ, ਹੱਥ ਜੋੜ ਕੇ ਅਰਜ਼ ਗੁਜ਼ਾਰਦੇ ਰਹੇ। ਸੇਵਕ ਬੰਗ ਹੀ ਆਪਣੇ ਗੁਰਾਂ ਕੋਲੋਂ ਆਗਿਆ ਲੈ ਕੇ, ਪੈਂਡਾ ਸਵਾਰਦੇ ਰਹੇ। ਇਹ ਵੀ ਕੌਤਕ ਤੁਹਾਡਾ ਕੋਈ ਜਾਪਦਾ ਏ, ਆਪੀ ਕਿਹਾ ਜਿਹੜਾ ਨਹੀਂ ਪਾਲਿਆ ਏ। ਜਿੱਦਾਂ ਹੋਇਆ ਹੁਕਮ ਸ੍ਰੀ ਸਤਿਗੁਰੂ ਰਾਮ ਸਿੰਘ ਜੀ ਦਾ, ਉਸੇ ਤਰ੍ਹਾਂ ਹੀ ਸਮਾਂ ਸੰਭਾਲਿਆ ਏ। ਆਪਣੇ ਮਨ ਦੀਆਂ ਤੁਸਾਂ ਕਰ ਲਈਆਂ, ਹਸਪਤਾਲ ਵਿੱਚ ਦੇਣੇ ਦੀਦਾਰ ਚੱਲ ਪਏ। ਪਤ ਝੜਨ ਵਾਲੇ ਵੀਰਾਨੀਆਂ ਰਹਿ ਗਈਆਂ, ਤੁਸੀਂ ਭੈਣੀ ਸਾਹਿਬ ਦੀ ਲੈ ਕੇ ਬਹਾਰ ਚੱਲ ਪਏ। ਤੁਹਾਨੂੰ ਖਿੱਚ ਲੈਂਦੀ ਖਿੱਚ ਪਿਆਰ ਬਾੜੀ, ਆਪੀ ਬਣ ਕੇ ਤੁਸਾਂ ਬਿਮਾਰ ਚੱਲ ਪਏ। ਮੂੰਹ ਤੇਰੇ ਹਾਸੇ ਅਲੋਪ ਜਦੋਂ, ਮੂੰਹ ਤੇਰੇ ਹਾਸੇ ਅਲੋਪ ਹੋਏ ਜਦੋਂ, ਸੋਹਣਿਆ ਛੱਡ ਸਾਨੂੰ ਬਖਸ਼ਣਹਾਰ ਚੱਲ ਪਏ। ਵਾਧੂ ਪਿਆਰ ਕਰਦੇ ਸੀ ਬੇਅੰਤ ਪਾਤਸ਼ਾਹ ਜੀ, ਖਬਰੇ ਕਿੰਨੇ ਬਿਮਾਰਾਂ ਨੂੰ ਪਿਆਰ ਦੇ ਸਨ। ਉਹ ਕਿੱਦਾਂ ਮੈਂ ਗਿਣਾਵਾਂ ਇਹ ਨਾਮ ਸਾਰੇ, ਇਹ ਤਾਂ ਲੱਖਾਂ ਕਰੋੜਾਂ ਨੂੰ ਤਾਰਦੇ ਸਨ। ਪੈ ਗਈ ਜਿਸ ਤੇ ਨਜ਼ਰ ਮੇਰ ਦੀ ਤੇਰੀ, ਸੁੱਕੇ ਸੜੇ ਵੀ ਹੋਏ ਹਰੇ ਵੇਖੇ। ਭਾਵੇਂ ਭਰੀ ਗਨਾਹਾਂ ਦੀ ਝੋਲ ਸਿਰ ਤੇ, ਤੇਰੇ ਕੋਲੋਂ ਆ ਕੇ ਉਹਨਾਂ ਵੀ ਤਰੇ ਵੇਖੇ। ਤੇਰੇ ਕੋਲ ਆ ਕੇ ਉਹ ਵੀ ਤਰੇ ਵੇਖੇ। ਦਾਣੇ ਦਾਣੇ ਤੋਂ ਸਨ ਮਹਿਤਾਜ ਜਿਹੜੇ, ਕੋਠੇ ਉਹਨਾਂ ਦੇ ਦਾਣਿਆਂ ਨਾਲ ਭਰੇ ਵੇਖੇ। ਤੇਰੀ ਪਾਰਖੂ ਨਜ਼ਰ ਦੀ ਗੱਲ ਕੀ ਸੀ, ਤੇਰੀ ਪਾਰਖੂ ਨਜ਼ਰ ਦੀ ਗੱਲ ਕੀ ਸੀ।
ਹੈਂਕੜਬਾਜ਼ ਵੀ ਤੇਰੇ ਅੱਗੇ ਡਰੇ ਵੇਖੇ। ਇਹ ਹੈ ਗੁਰੂ ਜਗਜੀਤ ਦਾ ਦਰ ਐਸਾ, ਜੋ ਵੀ ਮੰਗਿਆ ਏ ਸੋਈ ਪਾ ਲਿਆ ਏ। ਜਿਹਨੂੰ ਵੇਖਿਆ ਚਰਦਾ ਪ੍ਰਤੀਤ ਬਾਣਾ, ਹਰ ਇੱਕ ਨੂੰ ਚੁੱਕ ਕੇ ਸੀਨੇ ਨਾਲ ਲਾ ਲਿਆ ਏ। ਜਿਹਨੂੰ ਵੇਖਿਆ ਸ਼ਰਦਾ ਪ੍ਰਤੀਤ ਬਾਣਾ, ਹਰ ਇੱਕ ਨੂੰ ਚੁੱਕ ਕੇ ਸੀਨੇ ਲਾ ਲਿਆ ਏ। ਸੋ ਸਭ ਗੱਜ ਕੇ ਆਖੇ ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਸੱਚੇ ਪਾਤਸ਼ਾਹ। When visiting the Gurudwara, many of us may see this as a process to go and matha tek, sit down to do our Nitnem and listen to Kirtan. Some go beyond that and actually understand what is being recited in the Shabads. There are even those who research around the Shabads to understand their true depth and meaning and apply those teachings in their everyday life. But a Satguru is beyond that. Bhai Veer Singh describes the term Guru as a combination of two entities, Gu meaning darkness and Ru meaning light. Hence, a Guru is the one who takes us away from darkness towards light. The Guru will work tirelessly and selflessly for the benefit of others. This characteristic was possessed by Sri Satguru Jagjit Singh Ji, and the resurrection of Dhunis is another tribute to that. Rag Naad Sab Sach Hai, कीमत कहीं न जाए. Sri Satguru Jagjit Singh Ji always emphasized Rag and Sangeet and stressed the importance of Sangeet in Sikhi. They often explained highlighting the importance of Sangeet in Gurbani, which brings one closer to God. It is invaluable. With music, one can fathom the will of God. When furthering Sri Satguru Pratap Singh Ji's vision of reviving and restoring Gurmat Sangeet to its traditional glory, as per our previous Guru Sahibans and their darbars, Sri Satguru Jagjit Singh Ji realized that something was missing from our Panth. Sri Satguru Ji put the missing pieces back in the jigsaw in a variety of ways, culminating our Panth to reach world recognition in the realm of Indian classical music. One of those missing pieces is presented to us in the form of Dhuni. Sri Satguru Ji from the tender age of 4 were under the tutelage of Bhai Tappa Ji, and learnt one of the remaining Dhunis known to the Sikh Panth. As a keen scholar of Gurmat Kirtan, Sri Satguru Ji went further to compose, recreating the lost Dhunis and then teaching these to the students of Sri Beni Sahib. Following the same format, retaining the poetry and adding the Gurbani war associated with each Dhuni, these beautiful renditions have now been shared for us to enjoy. Appreciating this huge contribution, we are blessed to have Hazur Sri Satguru Uday Singh Ji, who have driven archiving as much of Sri Satguru Jagjit Singh Ji's contributions. We pray for their blessings, and with their kirpa, we continue to learn about the true depths of this beautiful Sikh Panth. Dhan Sri Satguru Jagjit Singh Ji, Dhan Sri Satguru Uday Singh Ji. ਇਹ ਰੀਤਾਂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਹਜ਼ੂਰੀ ਰਾਗੀ ਢਾਡੀ ਇਹਨਾਂ ਦਾ ਗਾਇਨ ਕਰਿਆ ਕਰਦੇ ਸਨ, ਜਿਨ੍ਹਾਂ ਨੂੰ ਕਿ ਧੁਨੀਆਂ ਕਿਹਾ ਜਾਂਦਾ ਹੈ। ਭਾਈ ਕਾਨ ਸਿੰਘ ਨਾਭਾ ਨੇ ਇਹਨਾਂ ਧੁਨੀਆਂ ਦਾ ਜ਼ਿਕਰ ਮਹਾਨ ਕੋਸ਼ ਦੇ ਵਿੱਚ ਕੀਤਾ ਹੈ। ਉਸ ਸਮੇਂ 9 ਧੁਨੀਆਂ ਦਾ ਗਾਇਨ ਅਲੱਗ-ਅਲੱਗ ਰਾਗਾਂ ਤੇ ਅਲੱਗ-ਅਲੱਗ ਤਾਲਾਂ ਵਿੱਚ ਹੁੰਦਾ ਸੀ, ਤੇ ਇਹਨਾਂ ਧੁਨੀਆਂ ਦਾ ਜ਼ਿਕਰ ਆਜ ਸ੍ਰੀ ਗ੍ਰੰਥ ਸਾਹਿਬ ਵਿੱਚ ਵੀ ਆਉਂਦਾ ਹੈ। ਜੋ ਆਸਾ ਰਾਗ ਦੀ ਧੁਨੀ ਹੈ, ਉਸ ਨੂੰ ਗੁਰੂ ਸਾਹਿਬ ਨੇ ਟੁੰਡੇ ਅਸਰਾਜੇ ਕੀ ਧੁਨੀ ਕਰਕੇ ਲਿਖਿਆ ਹੈ। ਇਹ ਜੋ ਧੁਨੀਆਂ ਸਨ, ਜੋ ਪੁਰਾਣੇ ਰਾਜੇ ਹੋਏ
ਉਹਨਾਂ ਵਿੱਚ ਜੋ ਯੁੱਧ ਹੋਏ ਸਨ, ਉਹਨਾਂ ਯੁੱਧ ਦੀਆਂ ਕਥਾਵਾਂ ਹਨ। ਰਾਗੀ ਢਾਡੀ ਜਥੇ ਸਨ, ਉਸ ਸਮੇਂ ਸਤਿਗੁਰੂ ਜੀ ਦੇ ਦਰਬਾਰ ਵਿੱਚ ਗਾਇਆ ਕਰਦੇ ਸਨ। ਅਤੇ ਉਸ ਤੋਂ ਬਾਅਦ ਜੋ ਮਰਿਆਦਾ ਸੀ, ਗੁਰਬਾਣੀ ਦੀ ਇੱਕ ਪੌੜੀ ਉਸੇ ਰੀਤ ਉੱਤੇ ਉਸ ਦਾ ਗਾਇਨ ਕੀਤਾ ਜਾਂਦਾ ਸੀ। ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਧੁਨੀਆਂ ਵਿੱਚੋਂ ਰਾਗ ਗੌੜੀ ਦੀ ਜੋ ਧੁਨੀ ਹੈ, ਆਪਣੇ ਉਸਤਾਦ ਅੰਮ੍ਰਿਤਸਰ ਦੇ ਰਬਾਬੀ ਭਾਈ ਤਾਬਾ ਜੀ ਪਾਸੋਂ ਸਿੱਖੀ। ਉਸੇ ਨੂੰ ਆਧਾਰ ਬਣਾ ਕੇ, ਜਿਸ ਤਰ੍ਹਾਂ ਦੀ ਉਸ ਦੀ ਚਾਲ ਹੈ, ਉਸ ਨੂੰ ਧਿਆਨ 'ਚ ਰੱਖ ਕੇ ਹੀ 2000 ਸਨ ਵਿੱਚ ਸਤਿਗੁਰੂ ਜੀ ਨੇ ਬਾਕੀ ਧੁਨੀਆਂ ਦੀ ਰਚਨਾ ਕੀਤੀ। ਕੁੱਲ ਮਿਲਾ ਕੇ 9 ਧੁਨੀਆਂ ਹਨ। ਸ਼ੁਰੂਆਤ ਕਰਾਂਗੇ ਉਹ ਪੁਰਾਤਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹੀ ਦੇ ਸਮੇਂ ਦੀ ਬਣਾਈ ਹੋਈ ਰਾਗ ਗੌੜੀ ਦੀ ਧੁਨੀ ਤੋਂ, ਜਿਸ ਨੂੰ ਕਿ ਰਾਏ ਕਮਾਲ ਦੀ ਮੌਜ ਦੀ ਕੀ ਵਾਰ ਕੀ ਧੁਨੀ ਕਹਿ ਕੇ ਆਦਿ ਸ੍ਰੀ ਗ੍ਰੰਥ ਸਾਹਿਬ 'ਚ ਉਸ ਦਾ ਜ਼ਿਕਰ ਦਰਜ ਹੈ। ਪਹਿਲਾਂ ਆਪ ਸਾਹਿਬ ਨਾਲ ਉਸ ਦੀ ਕਥਾ ਸਾਂਝੀ ਕਰਾਂਗਾ। ਵਾਰ ਦੇਸ਼ ਦੇ ਮਾਲਕ ਕਮਾਲੂਦੀਨ ਨੇ ਆਪਣੇ ਭਾਈ ਨੂੰ ਫਲਾਂ ਨਾਲ ਜ਼ਹਿਰ ਦੇ ਕੇ ਮਾਰ ਦਿੱਤਾ। ਉਸ ਦੇ ਭਰਾ ਦੀ ਪਤਨੀ ਆਪਣੇ ਨਾਬਾਲਿਗ ਬੇਟੇ ਮੌਜੂਦੀਨ ਨੂੰ ਲੈ ਕੇ ਉੱਥੋਂ ਚਲੀ ਗਈ। ਜਦੋਂ ਮੌਜੂਦੀਨ ਵੱਡਾ ਹੋਇਆ ਤਾਂ ਆਪਣੇ ਨਾਨਕਿਆਂ ਦੀ ਮਦਦ ਲੈ ਕੇ, ਭਾਰੀ ਸੈਨਾ ਲੈ ਕੇ ਉਸਨੇ ਆਪਣੇ ਚਾਚੇ ਨੂੰ ਵੰਗਾਰਿਆ ਔਰ ਅਜਿਹੀ ਬਹਾਦਰੀ ਨਾਲ ਲੜਿਆ ਕਿ ਕਮਾਲੂਦੀਨ ਨੂੰ ਸੰਸਾਰ ਹੀ ਤਿਆਗਣਾ ਪਿਆ। ਇਸ ਨੂੰ ਢਾਡੀਆਂ ਨੇ ਰਾਗ ਗੌੜੀ ਵਿੱਚ ਪੰਚਮ ਸਵਾਰੀ ਵਿੱਚ ਨਿਬੱਧ ਕੀਤਾ। ਉਸੇ ਤਰ੍ਹਾਂ ਹੀ ਜੋ ਰੀਤ ਪੁਰਾਤਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਤੋਂ ਚੱਲੀ ਆ ਰਹੀ ਹੈ, ਉਸ ਤਰ੍ਹਾਂ ਹੀ ਜੋ ਭਾਈ ਤਾਬਾ ਨੇ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਨੂੰ ਸਿਖਾਈ ਅਤੇ ਸਤਿਗੁਰੂ ਜੀ ਨੇ ਸਾਡੇ 'ਤੇ ਬਖਸ਼ਿਸ਼ ਕੀਤੀ, ਇਸ ਦਾ ਗਾਇਨ ਕਰਨ ਦੀ ਕੋਸ਼ਿਸ਼ ਕਰਾਂਗੇ। ਰਾਣਾ ਰਾਏ ਕਮਾਲ ਦੀ ਹੈ ਹਾਂ ਦੀ ਰੇ ਹੇ ਰਾਮ ਰਾਣੇ ਮਾਰਾ ਬਾਹੀ ਮੌਜ ਦੀਨ ਤਲਵੰਡੀਓ ਹੇ ਸਾਬਾਹੀ ਤਾਲੀ ਅੰਬਰ ਛਾਇਆ ਹੇ ਵੀਰੇ ਹੇ ਰਾਮ ਫੂਲੇ ਆਕ ਕਾਹੀ ਜੁੱਟੇ ਆਮੋ ਸਾਹਮਣੇ ਹੇ ਚੱਲ ਕਾਹੀ ਮੌਜੇ ਕਰਵਾ ਧਾਇਆ ਹੇ ਵੀਰੇ ਹੇ ਰਾਮ ਕਰ ਚਾਚੇ ਤਾਹੀ ਹੇ ਇਸ ਵਾਰ ਦੇ ਉੱਤੇ ਗੁਰਬਾਣੀ ਦੀ ਜੋ ਪੌੜੀ ਦਾ ਗਾਇਨ ਹੁੰਦਾ ਸੀ, ਉਹ ਪੌੜੀ ਹੁਣ ਅਸੀਂ ਗਾਇਨ ਕਰਾਂਗੇ। ਹਰ ਹਰ ਨਾਮ ਜੋ ਜਨ ਜਪੈ ਸੋ ਆਇਆ ਪਰਵਾਨ, ਤਿਸ ਜਨ ਕੈ ਬਲਿਹਾਰਣੈ ਜਿਨ ਭਜਿਆ ਪ੍ਰਭ ਨਿਰਵਾਣ। ਜਨਮ ਮਰਨ ਦੁੱਖ ਕੱਟਿਆ ਹਰਿ ਭੇਟਿਆ ਪੁਰਖ ਸੁਜਾਨ, ਸੰਤ ਸੰਗ ਸਾਗਰ ਤਰੇ ਜਨ ਨਾਨਕ ਸੱਚਾ ਤਾਣ। ਗੁਰਬਾਣੀ ਦੀ ਇਸ ਪੌੜੀ ਦਾ
ਇਹਨਾਂ ਸੁਰਾਂ ਤੇ ਹੀ ਇਸੇ ਤਾਲ ਵਿੱਚ ਉਸ ਦਾ ਗਾਇਨ ਕਰਕੇ ਤੇ ਸਮਾਪਤੀ ਕੀਤੀ ਜਾਂਦੀ ਸੀ। ਹਰ ਹਰ ਨਾਮ ਜੋ ਜਨ ਜਪੈ ਹੈ ਹਾਂ ਧੀਰੇ ਹੇ ਰਾਮ ਸੋ ਆਇਆ ਪਰਵਾਣ ਤਿਸ ਜਨ ਕੈ ਬਲਿਹਾਰਣ ਹੇ ਭਜਿਆ ਪ੍ਰਭ ਨਿਰਵਾਣ ਜਨਮ ਮਰਨ ਦੁਖ ਕੱਟਿਆ ਹੇ ਧੀਰੇ ਹੇ ਰਾਮ ਹਰ ਭੇਟਿਆ ਪੁਰਖ ਸੁਜਾਨ ਸੰਤ ਸੰਗ ਸਾਗਰ ਤਰੇ ਹੇ ਰਾਮ ਜਨ ਨਾਨਕ ਸੱਚਾ ਧਾਨ ਨਾਨਕ ਸੱਚਾ ਧਾਨ ਹੇ ਰਾਮ। ਸਾਸੰਗ ਜੀ ਸਤਿ ਸ੍ਰੀ ਅਕਾਲ। ਸਾਰੇ ਗੱਜ ਕੇ ਆਖੋ ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ। ਇੱਕ ਵਾਰੀ ਫਿਰ ਸਾਰੇ ਗੱਜ ਕੇ ਆਖੋ ਧੰਨ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਸੱਚੇ ਪਾਤਸ਼ਾਹ। Satsang ji, I'll be talking about the vaccine. My name's Grisev. I'm a GP in Surrey. I think the vaccine is really good news, and I think it's coming at a really important time, especially as we venture closer to the holiday season. I'm really looking forward to it. What I'm probably not looking forward to is Hernam coming back from the supermarket with her produce and having to decontaminate absolutely everything. One can only hope and keep their fingers crossed that that will change in future. So far, what do we know? We know that there's 4 vaccines: Sputnik, Oxford AstraZeneca, Moderna and Pfizer BioNTech. The Sputnik and Oxford AstraZeneca are your traditional vaccines, so they're adeno-based. So these are similar to the ones that you might have heard of, like polio, nasal flu, in terms of shingles. The Moderna and Pfizer BioNTech are newly engineered and they're mRNA based. So there has been a lot of theoretical experimental evidence on these previously, but only recently have they been approved by the MHRA, which is the Medical Health Regulatory Agency of the UK. So the Pfizer BioNTech did a trial of 44,000 people and it was found to be 90% effective. What that basically means is that you had 2 groups, one that was a placebo group that received a placebo and one that received the vaccine. They found out that after 44,000 people, I think around about 170 developed COVID, and only 8 of that 170 was from the vaccine. So you can see there's a massive split already. So that's hugely effective. So we go into lockdowns to protect the vulnerable and reduce the R number, as well as obviously protecting our NHS. So the importance of which we are doing these lockdowns to protect those that are most vulnerable. So it's only right that the government has released these vaccines to protect them. The MHRA have approved Pfizer vaccine, the very same regulatory body that regulates the majority of medicines, vaccines the British people use.
Vaccines have been around since the 18th century, and it's a huge leap in the 20th century that you may have seen. It's no secret vaccines have revolutionized global health, arguably the single most life-saving innovation in the history of modern medicine. It eradicated smallpox, a huge reduction in child mortality rates, prevented lifelong disabilities. Anti-vaccine movements and skeptics is not a new phenomenon. We have similar views at the time the first vaccine was ever engineered and pioneered by Edward Jenner in 1796 for smallpox. If you are a skeptic, why immerse yourself into a rabbit hole of information you may not understand? If you have concerns and are worried, why not discuss that with your GP? Like me, we have a full account of your medical history, and we'll be able to provide you with the autonomy you seek to be able to make informative decisions about you or your loved ones. I think it's always a good idea to see or seek help from your GP, as they'll have all your history. So what I will do is go through sort of the frequently asked questions, okay? So very few people cannot receive these vaccinations. Those with a history of significant allergic reactions to another vaccine or drug or foods may not be offered and should avoid as per the MHRA guidance stipulated from the 9th of December. It's not recommended in pregnant women or while breastfeeding. If you're acutely unwell, it's probably a good idea to postpone. Do they contain animal product as per the government UK? No. Pfizer mRNA vaccine is a synthetic vaccine. Traditional vaccines, adeno-based, such as the ones you may have heard of, like I mentioned before, polio, nasal, flu vaccines, they may contain residuals, egg or gelatin. The ingredients list for the Oxford and AstraZeneca, I'm highly likely that will be released onto the government websites for public information. Can I choose which one I get? No, as only the Pfizer-BioNTech has been approved in the UK. Should I have the vaccine if I've already had COVID? Yes, there's no safety issues reported by those receiving the vaccine who have had COVID. Will the vaccine make me feel in any way unwell? You may experience mild side effects from the vaccine, such as soreness at the injection site. Usually this is the muscle of your sort of upper arm, like with any flu vaccination. Sometimes you may develop a headache, fatigue and mild fever, but these happen in around half to 3/4 of people from the information that I've read, and usually resolve in around 2 days. Around 1 in 25 people with the Pfizer vaccine have had side effects, such as fatigue or headaches, that's unpleasant enough to interfere with their sort of daily activities. So, if you're on steroids, or the question might be, is it safe to have a vaccine? There are very few people who cannot have the vaccines, and it's safe in people who may be immunosuppressed, as it is not a truly live vaccine. National guidance specifically identifies immunosuppressed people as a clinical risk group who should receive the immunization, so including those on high-dose steroids, disease-modifying and biological therapies such as methotrexate, or anyone with sort of a hematological malignancy, or anyone undergoing chemo or radiotherapy. It is possible the vaccine may not make as strong of an antibody response as for people who do not have immunosuppression, but it's very likely to be better than having no vaccine. It obviously remains really important to follow current advice to avoid exposure to SARS-CoV-2 even after your vaccine. So what if you have heart troubles? I have heart issues, you may say. Can I take the vaccine? Yes.
Chronic heart disease, including ischemic heart disease, which requires regular medication, is an indication you're in a slightly higher risk group and you should receive the vaccine. These include people with severe chronic respiratory diseases, including people with asthma requiring continuous or frequent use of oral steroids to control their symptoms, or those who have a history of asthma attacks requiring hospital treatment. What if you're taking warfarin, the so-called blood thinner? Yes, people with bleeding disorders or those taking anticoagulation medication can still have the vaccine if the clinician, so your GP, feels it can be given safely, knowing your individual bleeding risk. Where possible, this will be discussed with you. Can my child be vaccinated? Well, currently, the vaccines have not been tested in children under 12 years. These trials are underway, as I've read, and so have not been licensed for use in this group. Given the very low risk of COVID-19 infection to children, they're not currently part of the national vaccination programme. However, it may be that children with specific underlying medical conditions may be considered after the initial rollout phase. So that's all I have so far for frequently asked questions. Now, many of you probably were hoping for me to go over data, statistics, pharmacokinetics, and sort of the design and how the vaccine really works in terms of the humoral immunity or cellular immunity. What I would say is that's quite an extensive talk, and I'll be happy to do that. So if any one of the Sangat members wants to set up a Zoom meeting, and if anyone wants to be educated on kind of how it works and my interpretation of the public information that's been given to us, I'm happy to go through it all for you and tell it you in a sort of digestible way. I think the important thing to remember is that we are in a good period. We're coming up to the holiday season, and I think that vaccines are a new step forward for all of us. We want to protect those most vulnerable. And if you have concerns, I urge you that if you are a skeptic or you're worried about it, that you can speak to your own GP who has your medical record on file. And at the very least, we have a living guru with us, and we can speak to Satguruji if we are worried about that. Amog Darsan Beyant Apara. Forever fruitful is the blessed vision of his darshan. He is infinite and incomparable. Pyare Saad Sangat Ji, Gaj ke Aakho, Dhan Sri Satguru Jagjit Singh Sache Paatshah. Saad Sangat Ji, Sat Sri Akal. ਆਪਾਂ ਅੱਜ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਜੀ ਨਿਮਿਤ ਇੱਕ ਦੀਵਾਨ ਦਾ ਪ੍ਰੋਗਰਾਮ ਰੱਖਿਆ ਸੀ। ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਦੇਖ ਲਓ ਕਿ ਆਪਣੇ ਉਹਨਾਂ ਦੇ ਬਚਨਾਂ ਵਿੱਚ ਆਉਂਦਾ ਕਿ ਦੁੱਖ ਸੁੱਖ ਜਿਹੜੇ ਦੋ ਖੰਭ ਆ ਹਮੇਸ਼ਾ ਸਾਡੇ ਨਾਲ ਹੁੰਦੇ ਆ ਤੇ in life we've got to have almost like an equilibrium, a balance. Similarly, like when we are riding a cycle, otherwise we're not going to be able to move forward. ਤੇ ਇਸ ਦੇ ਨਾਲ as last week we are celebrating Sri Satguru Jagjit Singh Ji's 100th Prakash. Today we are remembering Satguru Ji, and tomorrow we will be remembering Satguru Ji for their Jyoti Jyot Divas. ਉਸ ਬੇਅੰਤ ਪਾਤਸ਼ਾਹ ਨੂੰ ਯਾਦ ਕਰਦੇ ਹੋਏ ਅੱਜ ਦਾ ਜਿਹੜਾ ਪ੍ਰੋਗਰਾਮ ਕੀਤਾ ਆ, I would like to thank ਸਾਰੇ ਸੱਜਣ ਜਿਨ੍ਹਾਂ ਨੇ ਵੀ ਸੇਵਾ ਕੀਤੀ ਹਿੱਸਾ ਪਾਇਆ ਵਿੱਚ in the Kirtan, the Katha, the Kavita. Thank you to everybody for presenting such a lovely program in honor and memory of Sri Satguru Jagjit Singh Sache Paatshah Ji. Saad Sangat Ji, we've had two sad losses within our Sangat as well. Sade Sant Mela Singh Ji from Sri Pani Sahib. ਇਹ ਹੈਗੇ ਆ ਸਾਡੇ ਉਸਤਾਦ ਹਰਜਿੰਦਰਪਾਲ ਸਿੰਘ ਜੀ, ਉਹਨਾਂ ਦੇ ਪਿਤਾ ਜੀ. ਤੇ we want to just share our condolences with all the Pullar Parvar, Matharu Parvar, and wherever we can do seva, please let us know. ਤੇ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ ਤੇ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਇਸ ਦੇ ਨਾਲ ਸਾਡੇ ਗਿਆਨੀ ਜਸਵੰਤ ਸਿੰਘ ਜੀ, ਇਹ ਸੀਗੇ ਸਾਡੇ ਮਾਨਯੋਗ ਬੀਬੀ ਕੁਲਵੰਤ ਕੌਰ ਵਿਰਦੀ ਜੀ ਅਤੇ ਬੀਬੀ ਗੁਣਵੰਤ ਕੌਰ ਜੀ ਡਡਿਆਲਾ, ਇਹਨਾਂ ਦੇ ਪਿਤਾ ਜੀ।
So again, we share our condolences with them as well. ਤੇ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਉਹਨਾਂ ਨੂੰ ਵੀ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ। ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਸੀਗਾ ਕਿ ਸੱਚੇ ਪਾਤਸ਼ਾਹ ਬਚਣਾ ਚਾਹੁੰਦਾ ਕਿ ਦੁੱਖ ਸੁੱਖ ਦੋ ਖੰਭ ਹੁੰਦੇ ਨੇ ਤੇ I want to thank all of the ਸੰਗਤ, all of the local ਸੇਵਾਦਾਰਸ। ਅਸੀਂ ਪਿਛਲੇ ਵੀਕ ਜਦੋਂ ਜਿਹੜੇ ਸੱਚੇ ਪਾਤਸ਼ਾਹ ਦੇ ਨਿਮਿਤ 100 ਸਾਲ ਦਾ ਪ੍ਰਕਾਸ਼ ਦੇ ਨਿਮਿਤ ਕਾਰਡ ਵਰਤਾਏ ਸੀਗੇ ਨਾਲ some sweets or jalebis or pede laddu। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ for all the ਸੇਵਾਦਾਰਸ who helped make this happen। ਦਿਲੋਂ ਅਸੀਂ ਚਾਹੁੰਦੇ ਹਾਂ ਕਿ ਸਾਧ ਸੰਗਤ ਜੀ ਅਸੀਂ ਇੱਕ ਦੂਜੇ ਨੂੰ ਮਿਲ ਤਾਂ ਸਕਦੇ ਨਹੀਂ ਪਰ we're hoping that we are still connecting with you all। we're hoping that you're all well and for whatever seva we can try and do, we're trying to do our best। It's such a huge momentous occasion having Sadhguruji's Prakash, and we all feel a little bit tired that we can't do as much as we want to। So for now, please accept this humble gift from all of the UK Sevadars। Sath Sangat ji, we want to thank Southwell Sangat, the Sevadar team। ਹਰ ਇੱਕ Thursday ਸ਼ਾਮ ਨੂੰ ਉਹ ਇੱਕ ਟੌਪਿਕ ਰੱਖਦੇ ਹੁੰਦੇ ਆ ਤੇ ਡਿਸਕਸ਼ਨ ਹੁੰਦੀ ਆ on a Zoom call। ਤੇ what we would like to do is every Thursday evening, if you have any discussions or topics that you would like shared, please get in touch with Jagdish, Sarah or the Southwell Seva team। Please also join the Thursday evening calls। Last week we had somebody, a guest speaker, who is very knowledgeable and actually does presentations and guidance on bullying। So if every week we can have something that we can discuss, and I'm hoping also that all Gurdwara centers and all Sanghas from each region will participate in this discussion and join the Thursday evening calls। ਸਾਧ ਸੰਗਤ ਜੀ ਕੱਲ੍ਹ ਨੂੰ ਸਵੇਰੇ ਜਿਹੜਾ 4 ਤੋਂ 6 ਵਜੇ ਤੱਕ ਨਾਮ ਸਿਮਰਨ ਹੁੰਦਾ ਆ। It's going to be a special program dedicated to Satguru Jagjit Singh Sache Pasha ji। We've asked ਸਾਡੇ ਸੰਤ ਸੁਖਵਿੰਦਰ ਸਿੰਘ ਜੀ ਲਾਇਲ ਤੇ ਨਾਲੇ ਸਾਡੇ ਸੂਬਾ ਸੁਲੱਖਣ ਸਿੰਘ ਜੀ। They're going to be sharing what actually happened with the ਸਾਧ ਸੰਗਤ ਜਦੋਂ ਸੱਚੇ ਪਾਤਸ਼ਾਹ ਨੇ ਆਪਣੀ ਦੇਹ ਦਾ ਓਲਾ ਕੀਤਾ। ਉਸ ਸਮੇਂ ਕੀ ਕੁਛ ਹੋਇਆ, ਕੀ ਕੁਛ ਬੀਤਿਆ ਸਾਧ ਸੰਗਤ ਦੇ ਨਾਲ। ਤੇ ਇਹ ਜਿਹੜਾ ਸਪੈਸ਼ਲ ਪ੍ਰੋਗਰਾਮ ਹੈ ਸਾਧ ਸੰਗਤ ਜੀ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਜੁਆਇਨ and be part of this। And let's remember Sri Satguru Jagjit Singh Sache Pasha ji together। ਤੇ ਦੁਪਹਿਰ ਨੂੰ ਸਾਧ ਸੰਗਤ ਜੀ ਇੰਟਰਨੈਸ਼ਨਲ ਨਾਮ ਸਿਮਰਨ ਡੇ Sri Satguru Jagjit Singh Sache Pasha ਦੇ ਨਿਮਿਤ at 12:58 UK time, Naam Simran is normally held। We're looking at starting the program at 12:55 and there will be a program for 1 hour Naam Simran। There will again be Kautaks and Katha and Kavita shared afterwards। So Hath Jod Ke Benti, Sath Sangat ji, please join this whole day of remembering Sri Satguru Jagjit Singh Sache Pasha ji। From Monday morning onwards, during the weekdays, ਜਿਹੜੀ morning ਦੀ Zoom call ਹੁੰਦੀ ਆ, and also coming forward, ਸਾਧ ਸੰਗਤ ਜੀ ਜਿਸ ਤਰ੍ਹਾਂ ਆਪ ਜੀ ਨੂੰ ਪਤਾ ਆ ਕਿ ਇੱਕ ਪਾਸੇ ਸਾਡੀ ਕ੍ਰਿਸਮਸ ਹੁੰਦੀ ਆ living in the UK and Western world, ਪਰ ਜਿਹੜੇ ਦੂਸਰੇ ਪਾਸੇ ਆ ਸਾਡੇ ਸਿੱਖ ਧਰਮ ਵੱਲੋਂ ਅਸੀਂ ਯਾਦ ਕਰਦੇ ਹਾਂ ਸ੍ਰੀ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ, ਉਹਨਾਂ ਦੇ ਪਰਿਵਾਰ ਨੂੰ ਤੇ ਅਤੇ 4 ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ। ਸੋ ਇਸ ਪੁਰਬਾਂ ਨੂੰ ਅਤੇ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹੋਏ, ਉਹਨਾਂ ਨੂੰ ਮੁੱਖ ਰੱਖਦੇ ਹੋਏ we have asked ਸੰਤ ਅਮਰੀਕ ਸਿੰਘ ਜੀ, ਤੇ ਉਹਨਾਂ ਨੇ ਸਵੇਰੇ ਕਥਾ ਕਰਨੀ ਆ ਸੱਚੇ ਪਾਤਸ਼ਾਹ ਜੀ ਦੀ ਜਿਹੜੇ ਅਖੀਰਲੇ ਜਿੱਦਾਂ ਜੀਵਨ ਦੇ ਸਮੇਂ ਪਰਿਵਾਰ ਦੇ ਨਾਲ ਕੀ ਕੁਛ ਹੋਇਆ, ਕਿੱਦਾਂ ਹੋਇਆ। So every morning from 5:30 till 6 ਜਿਹੜਾ ਲਾਸਟਲਾ ਅੱਧਾ ਘੰਟਾ ਆ ਤੇ ਸੰਤ ਜੀ ਉਹ ਕਥਾ ਕਰਨਗੇ। So Monday till Friday, please ਇੱਕ ਬੇਨਤੀ ਆ, this is going to continue ਸਾਧ ਸੰਗਤ ਜੀ for the rest of the month, until ਜਿਹੜੇ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਆ। I think it's on the 27th or 28th of December ਤੱਕ ਇਹ ਕਥਾ is going to be an ongoing katha। So please join the katha in the morning ਤੇ ਅਸੀਂ ਵੀ ਕੁਛ ਲਾਭ ਲਈਏ ਤੇ ਸਿੱਖੀਏ ਤੇ ਸੱਚੇ ਪਾਤਸ਼ਾਹ ਜੀ ਦੇ ਜੀਵਨ ਬਾਰੇ ਤੇ ਕਿਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਉਹ ਜਿਹੜਾ ਅਖੀਰਲਾ ਸਮਾਂ ਸੀਗਾ ਪਰਿਵਾਰ ਦੇ ਸਮੇਤ ਬੜਾ ਔਖਾ ਸਮਾਂ ਸੀਗਾ ਸਾਧ ਸੰਗਤ ਜੀ। I know we have a festive season ਤੇ ਕਈ ਪਾਸੇ we want to get together, but ਅਸੀਂ ਇਹ ਚੀਜ਼ ਨਾ ਭੁੱਲ ਜਾਈਏ ਕਿ ਉਦੋਂ ਸੱਚੇ ਪਾਤਸ਼ਾਹ ਜੀ ਕਿੰਨਾ ਔਖਾ ਸਮਾਂ ਬੀਤਿਆ। One last announcement, Sath Sangat ji, again in honor of Sri Satguru Jagjit Singh Sache Pasha ji and their 100th Prakash. ਜਿਹੜੇ ਨੌਜਵਾਨ artists, the upcoming young artists that we have here in the UK,
ਇਹਨਾਂ ਨੇ ਇੱਕ ਬੜਾ ਹੀ ਇੱਕ ਵਧੀਆ ਉਪਰਾਲਾ ਕੀਤਾ ਆ ਸਾਧ ਸੰਗਤ ਜੀ. So in the evenings we're going to be showcasing concerts from the 15th to the 18th of December every evening from 7:30 onwards, 7:30 p.m. onwards. This will be shared on Facebook or YouTube. We will share the poster details with you. Please keep these dates in mind, 15th to the 18th. In the evenings, we're going to be having our youth artists performing. So please all join, share the posters on social media so we can also give them some support and get our friends to join and watch their performances. This then our Sangaji Akid. I want to thank everybody who's helped to make this evening's program. And Sade wala je koi galti hogi, aap ji maaf kar dena. Sangaji, please have a pleasant week ahead. ਕੋਈ ਵੀ ਸਾਡੇ ਕੋਲੋਂ ਹੋਰ ਸੇਵਾ ਹੋਵੇ ਸਾਨੂੰ ਜ਼ਰੂਰ ਆ ਕੇ ਦੱਸ ਦੇਣਾ ਜੀ. ਸਾਡੇ ਸਾਰਿਆਂ ਵੱਲੋਂ ਸਤਿ ਸ੍ਰੀ ਅਕਾਲ. एक ओंकार वाहिगुरु जी की फतेह. श्री भगवती जी सहाय पातशाही वार में प्रथम भगवती सिमर गुरु नानक लेते आए फिरंगत गुरु थे अमरदास रामदास को सहाय अर्जुन हर गोबिंद नमो सिमरो श्री हर राय श्री हर कृष्ण त्याये जिस टिरे सब दुख जाए. तेग बहादुर सिमरकार नौ नित आवे ताए दसम पातशाह श्री गुरु गोबिंद सिंह जी साहब तवे सहाय. सतगुरु बालक सिंह जी सिमरन में मारते बताया अकाल पुरख श्री सतगुरु राम सिंह चंद ले छड़ाए. जोत का जमाल श्री सतगुरु हरि सिंह जी सिमरन चुट्टी ले मिलाए. वडे प्रताप ले अटल प्रतापी श्री सतगुरु प्रताप सिंह जी सिमरन निकाल जी पीठ सुट सोध नाम वाने आप दत्ता चलाए. तान तान श्री सतगुरु जगजीत सिंह जी जन्म मरण दुख जाए. हाजरा हजूर श्री सतगुरु उदय सिंह जी साहब ताए हो जी सहाय. गुरु जी के चार साल जाते पांच पारे शाले मुक्ते असी शहीद बयान शहीद अली कमाए घर ध्यान फिर गया औषध पवित्र नाम चितावे. सतगुरु सठ पातशाही अशता पर नारियां दूसरे सब बख्शिंद हो दर करो से किसे तक बख्शो. बेमुख हो के नाम अरिए तरते थे तरमता महा मिस्त नाश करो संत खास प्रकाश करो. गौ गृह कष्ट दूर करो कुल से श्री आप पवित्र नाम पर कोई दुख रहे ही ना. सतगुरु राम सिंह सठ पातशाह जी साडे प्रार्थना है आप ये चरना विच सारा धर्म बनया रहे. दीना बंधु सतगुरु सठ पातशाह जी आप जी प्यारे साध संगत ने इकहत्तर के नाम से किया है. पिछले पैर के दीवान सजे हैं हर जस कथा कीर्तन होया है. गुरबानी पढ़द्या कोई गलती हो तो माफ़ करना जी. अगों वास्ते शुद्ध और स्पष्ट बानी पढ़न का बाल बख्शो. न विसरो न सारो रख लो बच लो दे करके देव दीदार. श्री सतगुरु राम सिंह चढ़ती कला तेरे पाने सरबत दा भला. जो बले सो निहाल सत श्री अकाल.